ਸ੍ਰੀ ਵਾਹਿਗੁਰੂ ਸਾਹਿਬ ਜੀਓ ਦੰਡੋਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ ਸਾਰੀ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ ਜੀ ਵਡਭਾਗੇ ਹਾਂ। ਸਤ ਸੰਗਤ ਦੇ ਮਹਾਨ ਤੀਰਥ 'ਤੇ ਪਹੁੰਚੇ ਹਾਂ। ਆਪਣੀਆਂ ਸੁਰਤੀਆਂ ਨੂੰ ਇਕਾਗਰ ਰੱਖਦੇ ਹੋਏ ਆਪਸ ਵਿੱਚ ਪਾਈਏ ਫਤਿਹ ਦੀ ਸਾਂਝ। ਪ੍ਰੇਮ ਅਤੇ ਸਤਿਕਾਰ ਨਾਲ ਸਾਰੀ ਸੰਗਤ ਬੋਲਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਸਾਧ ਸੰਗਤ, ਸਤ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ, ਇੱਕ ਇੱਕ ਵਚਨ ਪੂਰੇ ਪੂਰੇ ਧਿਆਨ ਦੇ ਨਾਲ ਸਰਵਣ ਕਰਨਾ ਹੈ। ਭਾਵੇਂ ਕਿ ਅੱਠਵੇਂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਮਾਗਮ ਸ਼ੁਰੂ ਹੋ ਚੁੱਕੇ ਹੈ, ਪਰ ਇਤਿਹਾਸ ਬਾਰੇ ਗੱਲ ਆਪਾਂ 12 ਤਰੀਕ ਨੂੰ ਜਿਸ ਦਿਨ ਸਮਾਪਤੀ ਹੈ ਉਸ ਦਿਨ ਹੀ ਕਰਾਂਗੇ। ਉਸ ਤੋਂ ਪਹਿਲਾਂ ਜੋ ਸ਼ਬਦ ਦੀ ਜਾਂ ਹੋਰ ਵੱਖ ਵੱਖ ਵਿਸ਼ਿਆਂ ਦੇ ਉੱਤੇ ਗੱਲਬਾਤ ਚੱਲਦੀ ਰਹੇਗੀ। ਆਓ ਅੱਜ ਦਾ ਦੀਵਾਨ ਇੱਕ ਸ਼ਬਦ ਦੀ ਵਿਚਾਰ। ਆਸਾ ਮਹਲਾ ਪੰਜਵਾਂ, ਹਰ ਰਸ ਛੋੜ ਹੋਸ਼ੈ ਰਸ ਮਾਤਾ, ਘਰ ਮੈਂ ਵਸਤ ਬਾਹਰ ਉੱਠ ਜਾਤਾ। ਸੁਣੀ ਨਾ ਜਾਈ ਸੱਚ ਅੰਮ੍ਰਿਤ ਗਾਥਾ, ਰਾਰ ਕਰਤ ਝੂਠੀ ਲਦ ਗਾਥਾ। ਰਹਾਓ ਬਜ ਹੋ ਸਾਹਿਬ ਕਾ, ਸੇਵ ਬਿਰਾਨੀ ਐਸੇ ਗੁਨਾਹ ਪਾਸ਼ਾ ਦਿਓ ਪ੍ਰਾਨੀ। ਤਿਸ ਸਿਓ ਲੋਕ ਜੋ ਸਦ ਹੀ ਸੰਗੀ, ਕਾਮਨਾ ਆਵੈ ਸੋ ਫਿਰ ਫਿਰ ਮੰਗੀ। ਕਾਹੋ ਨਾਨਕ ਪ੍ਰਭ ਦੀਨ ਦਇਆਲਾ, ਜਿਉਂ ਭਾਵੈ ਤਿਉਂ ਕਰ ਪ੍ਰਤਿਪਾਲਾ। ਪੰਜਵੇਂ ਪਾਤਸ਼ਾਹ ਜੀ ਦਾ ਆਸਾ ਰਾਗ ਵਿੱਚ ਉਚਾਰਨ ਕੀਤਾ ਸ਼ਬਦ ਆਪਾਂ ਨੇ ਪੜ੍ਹਿਆ ਹੈ। ਆਓ ਇਸ ਸ਼ਬਦ ਦੀ ਵਿਚਾਰ। ਆਸਾ ਮਹੱਲਾ ਪੰਜਵਾਂ, ਹਰ ਰਸ ਛੋੜ ਹੋਸ਼ੈ ਰਸ ਮਾਤਾ, ਘਰ ਮੈਂ ਵਸਤ ਬਾਹਰ ਉੱਠ ਜਾਤਾ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਮਨੁੱਖ ਪਰਮਾਤਮਾ ਦੇ ਰਸ ਨੂੰ ਛੱਡ ਕੇ, ਮਨੁੱਖ ਦਾ ਅਰਥ ਹੁੰਦਾ ਮਾਨਸ ਦੇਹ, ਚਾਹੇ ਦੇਹੀ ਮੇਲ ਹੈ ਚਾਹੇ ਫੀਮੇਲ ਹੈ, ਭਾਵੇਂ ਇਸਤਰੀ ਹੈ ਭਾਵੇਂ ਪੁਰਸ਼ ਹੈ, ਮਨੁੱਖ ਦਾ ਅਰਥ ਹੁੰਦਾ ਮਾਨਸ ਦੇਹ। ਗੁਰੂ ਜੀ ਕਹਿੰਦੇ ਜੋ ਮਨੁੱਖ ਹੋਸ਼ੇ ਰਸਾਂ ਦੇ ਵਿੱਚ ਮਸਤ ਹੋ ਜਾਂਦਾ ਹੈ ਪਰਮਾਤਮਾ ਦੇ ਨਾਮ ਰਸ ਨੂੰ ਛੱਡ ਕੇ, ਹਰ ਰਸ ਛੋੜ ਹੋਸ਼ੈ ਰਸ ਮਾਤਾ। ਹੋਸ਼ੇ ਰਸ ਕਿਹੜੇ ਹੈ? ਜਿਸ ਤਰ੍ਹਾਂ ਕਿ ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹ ਪੰਜੇ ਕੱਚੇ ਰਸ ਹੈ। ਸ਼ਬਦ ਕੰਨਾਂ ਦਾ ਵਿਸ਼ਾ, ਕੰਨ ਰਸ। ਸਪਰਸ਼ ਚਮੜੀ ਦਾ ਵਿਸ਼ਾ, ਟੱਚ ਕਾਮ ਦਾ ਵਿਸ਼ਾ ਬਣਦਾ ਇੱਥੋਂ। ਸ਼ਬਦ, ਸਪਰਸ਼, ਰੂਪ ਅੱਖਾਂ ਦਾ ਵਿਸ਼ਾ, ਰਸ ਜੀਵ ਦਾ ਵਿਸ਼ਾ, ਜੀਵ ਦੇ ਸਵਾਦਾਂ ਦੇ ਚਸਕਿਆਂ 'ਚ, ਗੰਧ ਨੱਕ ਦਾ ਵਿਸ਼ਾ, ਵਾਸ਼ਨਾ ਦੀ ਭੁੱਖ। ਇਹ ਕੱਚੇ ਰਸਾਂ ਦੇ ਵਿੱਚ ਬਹੁਤੀ ਮਨੁੱਖਤਾ ਮਸਤਾ ਹੈ, ਬਹੁਤੀ ਕਿਹਾ ਸਾਰੀ ਨਹੀਂ ਕਿਹਾ, ਕੁਝ ਸੱਚੇ ਰਸ ਨੂੰ ਮੰਨਣ ਵਾਲੇ ਵੀ ਬੈਠੇ ਹੋ ਸੰਗਤ ਦੇ ਵਿੱਚ, ਮਾਈਆਂ ਭੈਣਾਂ ਵੀਰ ਬਜ਼ੁਰਗ।
ਪਰ ਗੁਰੂ ਜੀ ਕਹਿੰਦੇ ਬਹੁਤੀ ਜੋ ਦੁਨੀਆ ਹੈ ਇਹ ਕੱਚੇ ਰਸਾਂ ਦੇ ਵਿੱਚ ਹੋਸ਼ੇ ਰਸਾਂ ਦੇ ਵਿੱਚ ਮਸਤ ਹੈ। ਇਹ ਹੋਸ਼ੇ ਰਸਾਂ ਦੇ ਵਿੱਚ ਕੀ ਹੁੰਦਾ ਹੈ, ਭਗਤ ਰਵਿਦਾਸ ਜੀ ਮਹਾਰਾਜ ਉਦਾਹਰਣ ਦੇ ਕੇ ਸਮਝਾਉਂਦੇ ਹੈ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੁਖ ਵਿਨਾਸ਼ ਪੰਚ ਦੁਖ ਅਸਾਧ ਜਾਮੈ ਤਾਕੀ ਖੇਤ ਆਸ। ਕਹਿੰਦੇ ਦੇਖੋ ਭਾਈ ਜੋ ਮ੍ਰਿਗ ਹੈ ਨਾ ਇਹਦੇ ਵਿੱਚ ਇੱਕੋ ਹੀ ਇਹ ਰਸ ਦੇ ਵਿੱਚ ਵਧਿਆ ਹੋਇਆ ਕੰਨ ਰਸ ਸ਼ਬਦ ਦਾ ਵਿਸ਼ਾ ਕੀ ਕਰਦਾ ਸ਼ਿਕਾਰੀ ਘੰਡੇ ਜਿਹੜੇ ਦਾ ਸ਼ਬਦ ਵਜਾਉਂਦਾ ਅਤੇ ਮ੍ਰਿਗ ਕੰਨ ਰਸ ਦੇ ਵਿੱਚ ਜਾ ਕੇ ਜਾਲ ਦੇ ਵਿੱਚ ਫਸ ਜਾਂਦਾ। ਇੱਕੋ ਕੱਚੇ ਰਸ ਨੇ ਮ੍ਰਿਗ ਦੀ ਜਾਨ ਲੈ ਲਈ। ਮ੍ਰਿਗ ਮੀਨ, ਮੀਨ ਕਹਿੰਦੇ ਆ ਮੱਛੀ ਨੂੰ, ਕੀ ਕਰਦਾ ਮਛੇਰਾ ਕੁੰਡੀ ਦੇ ਉੱਤੇ ਆਟਾ ਲਾ ਕੇ ਪਾਣੀ ਵਿੱਚ ਸੁੱਟਦਾ ਹੈ, ਮੱਛੀ ਜੀਵ ਦੇ ਰਸ ਦੇ ਵਿੱਚ ਕੁੰਡੀ ਦੇ ਵਿੱਚ ਫਸ ਜਾਂਦੀ ਹੈ। ਭਗਤ ਰਵਿਦਾਸ ਜੀ ਕਹਿੰਦੇ ਦੇਖੋ ਭਾਈ ਮੱਛੀ ਦੀ ਇੱਕ ਜੀਵ ਦੇ ਰਸ ਨੇ ਜਾਨ ਲੈ ਲਈ। ਫਿਰ ਕਹਿੰਦੇ ਮ੍ਰਿਗ ਮੀਨ ਭ੍ਰਿੰਗ, ਭ੍ਰਿੰਗ ਕਹਿੰਦੇ ਆ ਭੌਰੇ ਨੂੰ, ਇਹਦੇ ਵਿੱਚੋਂ ਇੱਕੋ ਹੀ ਰਸ ਹੈ, ਰਸ ਦਾ ਭੁੱਖਾ ਹੈ ਇਹ, ਕਿਹੜਾ ਗੰਧ ਰਸ ਫੁੱਲ 'ਤੇ ਜਾ ਕੇ ਵਹਿੰਦਾ ਇੰਨਾ ਮਸਤ ਹੋ ਜਾਂਦਾ ਹੈ, ਸ਼ਾਮਾਂ ਨੂੰ ਫੁੱਲ ਬੰਦ ਹੋ ਜਾਂਦਾ ਹੈ ਅਤੇ ਭੌਰਾ ਵਿੱਚ ਹੀ ਸਾਹ ਘੁੱਟ ਕੇ ਮਰ ਜਾਂਦਾ ਹੈ। ਪਤੰਗ ਕਹਿੰਦੇ ਨੇ ਪਤੰਗੇ ਨੂੰ, ਪਤੰਗਾ ਵਹਿਲੋ ਭਾਂਮਟ, ਇਹ ਲਾਟ ਵੇਖਦਾ ਰੂਪ ਵੇਖਦਾ ਜਾ ਕੇ ਮੱਚ ਜਾਂਦਾ, ਰੂਪ ਵੇਖਣ ਦੀ ਭੁੱਖ ਦੇ ਵਿੱਚ ਮੱਚ ਜਾਂਦਾ। ਕੁੰਚਰ ਕਹਿੰਦੇ ਹਾਥੀ ਨੂੰ, ਇਹਦੇ ਵਿੱਚ ਇੱਕ ਵਿਸ਼ਾ ਕਿਹੜਾ ਜੋ ਚਮੜੀ ਨਾਲ ਸੰਬੰਧਿਤ ਹੈ, ਤੰਤਰੀ ਕਾਮ ਦਾ ਵਿਸ਼ਾ ਕੀ ਹੁੰਦਾ, ਟੋਏ ਵਿੱਚ ਜਾ ਕੇ ਡਿੱਗ ਪੈਂਦਾ। ਗੁਰਬਾਣੀ ਵਿੱਚ ਲਿਖਿਆ ਹੈ ਕਾਲ ਭੂਤ ਕੇ ਹਸਤਮੀ ਮਨ ਬੌਰਾਰੇ ਚਲਤ ਰਚਿਓ ਜਗਦੀਸ਼ ਕਾਮ ਸੁਆਏ ਗਜ ਵਸ ਪਰੇ ਮਨ ਬੌਰਾਰੇ ਅੰਕਸ਼ ਸਹਿਓ ਸੀਸ। ਕਹਿੰਦੇ ਹਾਥੀ ਨੂੰ ਫੜਨ ਵਾਲੇ ਕੀ ਕਰਦੇ ਹੈ, ਇੱਕ ਟੋਆ ਪੁੱਟ ਲੈਂਦੇ ਆ ਵੱਡਾ ਜਿਹਦੇ ਵਿੱਚ ਹਾਥੀ ਡਿੱਗ ਸਕੇ, ਉੱਤੇ ਕੱਖਾਂ ਕੰਨਿਆਂ ਦੀ ਛੱਤ ਪਾ ਦਿੰਦੇ ਆ, ਨਕਲੀ ਛੱਤ ਕਹਿ ਲਓ, ਉਹਦੇ ਉੱਪਰ ਹਥਨੀ ਦਾ ਕਲਬੂਤ ਬਣਾ ਕੇ ਖੜਾ ਦਿੰਦੇ ਆ, ਘਾਹ ਫੂਸ ਵਗੈਰਾ ਭਰ ਕੇ ਹਥਨੀ ਦਾ ਮਾਡਲ ਬਣਾ ਕੇ ਕਲਬੂਤ ਬਣਾ ਕੇ ਖੜਾ ਦਿੰਦੇ ਆ। ਹਾਥੀ ਫਿਰ ਉਸ ਹਥਨੀ ਦੇ ਕਲਬੂਤ 'ਤੇ ਆ ਕੇ ਡਿੱਗ ਪੈਂਦਾ ਟੋਏ ਦੇ ਵਿੱਚ, ਕਈ ਦਿਨ ਭੁੱਖਾ ਰੱਖ ਕੇ ਉਸਨੂੰ ਕਾਬੂ ਕਰ ਲਿਆ ਜਾਂਦਾ, ਫਿਰ ਸਾਰੀ ਉਮਰ ਉਹ ਲੋਹੇ ਦੇ ਕੁੰਡੇ ਦਾ ਦੁੱਖ ਸਹਿੰਦਾ, ਅੰਕਸ਼ ਉਹਦੇ ਸੀਸ 'ਤੇ ਲੱਗ ਜਾਂਦਾ। ਇੱਦਾਂ ਇਹ ਪੰਜ ਉਦਾਹਰਨਾਂ ਭਗਤ ਰਵਿਦਾਸ ਜੀ ਨੇ ਦਿੱਤੀਆਂ, ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੁਖ ਵਿਨਾਸ਼, ਦੇਖ ਇੱਕ ਇੱਕ ਦੋਸ਼ ਹੈ ਇਹਨਾਂ ਦੇ ਵਿੱਚ। ਪੰਚ ਦੁੱਖ ਅਸਾਧ ਜਾਮੈ ਤਾਂ ਕੀ ਕੇ ਤਕਾਸ, ਇਹ ਮਨੁੱਖ ਦੇ ਵਿੱਚ ਪੰਜੇ ਹੈ ਅਤੇ ਫਿਰ ਮਨੁੱਖ ਦੀ ਕਿੰਨੀ ਕੁ ਦੇਰ ਤੱਕ ਆਸ ਕੀਤੀ ਜਾ ਸਕਦੀ ਬਚਾਅ ਹੋ ਜਾਵੇਗਾ, ਭਾਵ ਕਿ ਬੰਦਿਆ ਤੇਰੇ 'ਚ ਪੰਜੇ ਹੈ, ਇਹਨਾਂ ਦੀ ਇੱਕ ਇੱਕ ਰਸ ਨੇ ਜਾਣ ਲੈ ਲਈ, ਤੇਰੇ ਵਿੱਚ ਪੰਜੇ ਹੈ ਤੇਰੀ ਕੀ ਹਾਲਤ ਹੋਵੇਗੀ। ਸੋ ਜੇ ਇਹ ਹੋਸ਼ੇ ਰਸਾਂ ਦੇ ਵਿੱਚ ਮਸਤ ਹੋ ਕੇ ਜੀਵਨ ਬਰਬਾਦ ਨਹੀਂ ਕਰਨਾ ਤਾਂ ਪਰਮਾਤਮਾ ਦੇ ਨਾਮ ਰਸ ਦੇ ਨਾਲ ਜੁੜਨਾ ਹੈ। ਇਹ ਪਰਮਾਤਮਾ ਦਾ ਨਾਮ ਰਸ ਹੈ ਕਿੱਥੇ, ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹਟ ਸਮਾਏ, ਲੱਖ ਕਰੋੜੀ ਮਿਲੈ ਨਾ ਕੇ
ਜਿਸ ਹੀ ਪ੍ਰਾਪਤ ਤਿਸ ਹੀ ਦੇ। ਕਹਿੰਦੇ ਜੋ ਇਹ ਹਰ ਰਸ ਹੈ ਨਾ, ਇਹਦੀ ਕੀਮਤ ਕਹੀ ਨਹੀਂ ਜਾ ਸਕਦੀ। ਹਰ ਰਸ ਕੀ ਕੀਮਤ ਕਹੀ ਨਾ ਜਾਏ, ਹਰ ਰਸ ਸਾਧੂ ਹੱਟ ਸਮਾਏ। ਕਹਿੰਦੇ ਉਹ ਹਰ ਰਸ ਹੈ ਨਾ ਜੋ ਸਾਧੂ ਦੀ ਹੱਟ ਵਿੱਚ ਹੈ, ਭਾਵ ਗੁਰਬਾਣੀ ਦੇ ਵਿੱਚ ਹੈ। ਗੁਰਬਾਣੀ ਕੀ ਹੈ? ਸਾਧੂ ਸਤਿਗੁਰ ਦੀ ਹੱਟ ਹੈ। ਹਰ ਰਸ ਸਾਧੂ ਹੱਟ ਸਮਾਏ, ਲੱਖ ਕਰੋੜ ਨਹੀਂ ਮਿਲਿਆ ਨਾ ਕਿ ਇਸ ਹੱਟ ਤੋਂ ਲੱਖਾਂ ਕਰੋੜਾਂ ਨੂੰ ਮੁੱਲ ਨਹੀਂ ਮਿਲਦਾ। ਕਿ ਤੁਸੀਂ ਸੋਚੋ ਵੀ ਹੱਟ ਪਤਾ ਲੱਗ ਗਈ ਆਪਾਂ ਨੂੰ ਪਰਮਾਤਮਾ ਦੇ ਰਾਮ ਰਸ ਦੀ, ਆਪਾਂ ਇੱਥੋਂ ਲੈ ਲਵਾਂਗੇ ਵੀ ਲਓ ਜੀ ਇੰਨੇ ਦਾ ਦੇ ਦਿਓ, ਨਾ ਐਂ ਨਹੀਂ ਮਿਲਦਾ। ਗੁਰੂ ਜੀ ਕਹਿੰਦੇ ਲੱਖਾਂ ਕਰੋੜਾਂ ਨੂੰ ਵੀ ਨਹੀਂ ਮਿਲਦਾ, ਲੱਖ ਕਰੋੜ ਹੀ ਮਿਲਿਆ ਨਾ ਕਿ ਇਹ ਮਿਲਦਾ ਕਿਵੇਂ ਹੈ? ਜਿਸ ਇਹ ਪ੍ਰਾਪਤ ਤਿਸ ਹੀ ਦੇ। ਜਿਨ੍ਹਾਂ ਨੂੰ ਗੁਰੂ ਦੀ ਹਜ਼ੂਰੀ ਵਿੱਚ ਸੰਗਤ ਪ੍ਰਾਪਤ ਹੋ ਗਈ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ ਗੁਰੂ ਸਤਨਾਮ। ਜਿਨ੍ਹਾਂ ਨੂੰ ਗੁਰੂ ਦੀ ਹਜ਼ੂਰੀ ਵਿੱਚ ਸੰਗਤ ਦੀ ਪ੍ਰਾਪਤੀ ਹੈ ਉਹਨਾਂ ਨੂੰ ਇਹ ਮਿਲ ਜਾਂਦਾ। ਉਹ ਫਿਰ ਕੱਚੇ ਰਸਾਂ ਤੋਂ ਬਚ ਜਾਂਦੇ ਹੈ। ਜਿਨ੍ਹਾਂ ਨੂੰ ਗੁਰੂ ਦੀ ਹਜ਼ੂਰੀ 'ਚ ਆ ਕੇ ਗੁਰਬਾਣੀ ਦੇ ਸੱਚੇ ਗਿਆਨ ਦਾ ਰਸ ਪੈ ਜਾਂਦਾ ਨਾ, ਫਿਰ ਸੁਰਤ ਹੋਸ਼ੇ ਰਸਾਂ ਤੋਂ ਉੱਪਰ ਉੱਠ ਜਾਂਦੀ ਹੈ। ਇਹ ਰਸ ਛਾਟੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਆਵਾ। ਅਤੇ ਨਹੀਂ ਤਾਂ ਬਹੁਤੀ ਮਨੁੱਖਤਾ ਹੈ ਜੋ ਇਹ ਕੱਚੇ ਰਸਾਂ ਦੇ ਵਿੱਚ ਹੀ ਮਰ ਜਾਂਦੀ ਹੈ, ਕਿਉਂਕਿ ਸੱਚੇ ਰਸ ਦਾ ਪਤਾ ਨਹੀਂ ਲੱਗਿਆ, ਕੱਚੇ ਰਸਾਂ ਦੇ ਵਿੱਚ ਮਰ ਗਏ। ਸੋ ਭਾਈ, ਹੋਸ਼ੇ ਰਸਾਂ ਦੇ ਵਿੱਚ ਮਸਤ ਹੋ ਕੇ ਇਹ ਜੀਵਨ ਬਰਬਾਦ ਨਾ ਕਰੀਏ, ਪਰਮਾਤਮਾ ਦੇ ਨਾਮ ਰਸ ਨਾਲ ਜੁੜੀਏ ਗੁਰ ਸ਼ਬਦ ਰਾਹੀਂ। ਹਰ ਰਸ ਛੋੜ ਹੋਸ਼ੈ ਰਸ ਮਾਤਾ, ਘਰ ਮੈਂ ਵਸਤ ਬਾਹਰ ਉੱਠ ਜਾਤਾ। ਉਹ ਜੋ ਨਾਮ ਰੂਪੀ ਵਸਤੂ ਹੈ ਉਹ ਸਰੀਰ ਦੇ ਵਿੱਚ ਹੈ, ਪਰ ਇਹ ਬਾਹਰੋਂ ਭਾਲਦਾ ਰਹਿੰਦਾ। ਬਾਹਰ ਉੱਠ ਜਾਤਾ, ਨੌਨਿਤ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਤਾਰ। ਪਰ ਜਿਵੇਂ ਮਿਰਗ ਹੈ ਨਾ, ਕਸਤੂਰੀ ਨੂੰ ਬਾਹਰ ਲੱਭਦਾ, ਬਿਰਲੇ ਬਿਰਲੇ ਮਿਰਗਾਂ ਦੀ ਨਾਭੀ ਵਿੱਚ ਕਸਤੂਰੀ ਹੁੰਦੀ ਹੈ ਪਰ ਉਹ ਬਾਹਰ ਲੱਭਦਾ, ਇਵੇਂ ਜਿਵੇਂ ਮਨੁੱਖ ਵੀ ਬਾਹਰ ਲੱਭਦਾ। ਸਰੀਰ ਦੀਆਂ ਲੋੜਾਂ ਤਾਂ ਬਾਹਰੋਂ ਹੀ ਪੂਰੀਆਂ ਹੁੰਦੀਆਂ, ਕੋਈ ਸ਼ੱਕ ਨਹੀਂ। ਬਾਹਰ ਆਪਾਂ ਕਿਰਤ ਕਰਦੇ ਹਾਂ, ਕੰਮ ਕਾਰ ਕੋਈ ਕਰਦੇ ਹਾਂ ਤਾਂ ਕਿ ਸਾਡੀਆਂ ਸਰੀਰਕ ਅਤੇ ਪਰਿਵਾਰਕ ਲੋੜਾਂ ਪੂਰੀਆਂ ਹੁੰਦੀਆਂ ਰਹਿਣ, ਪਰ ਜੋ ਮਨ ਦੀਆਂ ਲੋੜਾਂ ਨੇ ਇਹ ਅੰਦਰੋਂ ਪੂਰੀਆਂ ਹੁੰਦੀਆਂ ਨੇ। ਮਨ ਦੀ ਸ਼ਾਂਤੀ, ਮਨ ਦਾ ਸੁੱਖ ਹੈ ਜੋ ਇਹ ਆਪਣੇ ਆਪ ਦੇ ਅੰਦਰੋਂ ਮਿਲਦਾ। ਮਨ ਦੀ ਸ਼ਾਂਤੀ, ਪੀਸ ਆਫ ਮਾਇੰਡ, ਜਿਹੜਾ ਮਨ ਦੀ ਸ਼ਾਂਤੀ ਮਨ ਦਾ ਸੁੱਖ ਬਾਹਰੋਂ ਲੱਭਦਾ ਹੈ, ਸਮਝ ਲਓ ਉਹ ਭਟਕ ਗਿਆ। ਜਿਹੜਾ ਮਨ ਦੀ ਸ਼ਾਂਤੀ ਬਾਹਰੋਂ ਲੱਭਦਾ ਹੈ ਉਹ ਭਟਕ ਚੁੱਕਿਆ, ਕਿਉਂ? ਸੁੱਖ ਨਾ ਹੀ ਬਹੁਤਾ ਧਨ ਖਾਟੇ, ਸੁੱਖ ਨਾ ਹੀ ਦੇਖੇ ਨਿਰਥ ਨਾਟੇ, ਸੁੱਖ ਨਾ ਹੀ ਬਹੁਤ ਦੇਸ਼ ਕਮਾਏ, ਸਭ ਸੁੱਖਾਂ ਹਰ ਨਿਰਤ ਵੇਖ ਲਏ, ਨਾਚ ਵੇਖ ਲਏ, ਨਾਟਕ ਵੇਖ ਲਏ ਨਾ। ਸੋ ਬਾਹਰੀ ਜਗਤ ਵਿੱਚ ਆਪਣੀਆਂ ਲੋੜਾਂ ਪੂਰੀਆਂ ਹੁੰਦੀਆਂ, ਜ਼ਰੂਰਤਾਂ ਨੇ ਨਾ ਸਰੀਰ ਦੀਆਂ, ਨੈਸੈਸਿਟੀਜ ਨੇ, ਪਰਿਵਾਰ ਦੀਆਂ ਜ਼ਰੂਰਤਾਂ ਨੇ, ਕੋਈ ਸ਼ੱਕ ਨਹੀਂ ਉਹ ਬਾਹਰਲੇ ਪਦਾਰਥ ਨਾਲ ਪੂਰੀਆਂ ਹੁੰਦੀਆਂ। ਪਰ ਜਿਹੜੀਆਂ ਮਨ ਦੀਆਂ ਲੋੜਾਂ ਹੈ ਇਹ ਅੰਦਰੋਂ ਪੂਰੀਆਂ ਹੁੰਦੀਆਂ, ਅਤੇ ਅਸੀਂ ਕਈ ਵਾਰ ਮਨ ਦੀ ਸ਼ਾਂਤੀ ਮਨ ਦਾ ਸੁੱਖ ਵੀ ਬਾਹਰ ਭਾਲਦੇ ਹਾਂ, ਜਿੱਥੋਂ ਸਾਰੀ ਗੜਬੜ ਹੋ ਜਾਂਦੀ ਹੈ। ਇਸ ਕਰਕੇ ਗੁਰੂ ਜੀ ਕਹਿੰਦੇ ਉਹ ਤੇਰੇ ਸਰੀਰ ਉੱਤੇ ਘਰ ਦੇ ਵਿੱਚ ਹੈ ਉਹ ਵਸਤੂ। ਜੋ ਤੂੰ ਚਾਹੁੰਦਾ ਹੈ ਨਾ ਮੈਨੂੰ ਸਦੀਵੀ ਸੁੱਖ ਮਿਲੇ, ਸਦੀਵੀ ਸ਼ਾਂਤੀ ਮਿਲੇ, ਕਿ ਤੇਰੇ ਸਰੀਰ ਰੂਪੀ ਘਰ ਵਿੱਚ ਹੀ ਹੈ। ਗੁਰ ਸ਼ਬਦ ਨਾਲ ਜੁੜ ਕੇ ਆਪਣੇ ਅੰਦਰ ਟਿਕਣਾ ਸਿੱਖ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ,
ਬਾਹਰ ਢੂੰਡਤ ਬਹੁਤ ਦੁੱਖ ਪਾਵਹਿ, ਘਰ ਅੰਮ੍ਰਿਤ ਘੱਟ ਮਾਹੀ ਜੀਓ। ਮਨ ਰੇ ਸਿਰ ਰਹੋ ਐ ਮੇਰੇ ਮਨ ਟਿਕਿਆ ਰਹੋ, ਮਤ ਕਤ ਜਾਹੀ ਜੀਓ, ਮਤਾਂ ਕਿਤੇ ਨਾ ਜਾਈ। ਬਾਹਰ ਢੂੰਡਤ ਬਹੁਤ ਦੁੱਖ ਪਾਵਹਿ, ਮਨਾ ਜਦੋਂ ਤੂੰ ਸੁੱਖ ਸ਼ਾਂਤੀ ਬਾਹਰ ਭਾਲਦਾ ਤੇ ਬਹੁਤ ਦੁਖੀ ਹੁੰਦਾ, ਬਾਹਰ ਤਾਂ ਸਰੀਰ ਦੀਆਂ ਲੋੜਾਂ ਪੂਰੀਆਂ ਹੋ ਰਹੀਆਂ, ਤੇਰੀਆਂ ਨਹੀਂ ਹੋਣੀਆਂ। ਬਾਹਰ ਢੂੰਡਤ ਬਹੁਤ ਦੁੱਖ ਪਾਵਹਿ, ਘਰ ਅੰਮ੍ਰਿਤ ਘੱਟ ਮਾਹੀ ਜੀਓ। ਤੇਰੇ ਵਾਸਤੇ ਸਰੀਰ ਰੂਪੀ ਘਰ ਵਿੱਚ ਹਿਰਦੇ ਦੇ ਘੱਟ ਤੇ ਅੰਮ੍ਰਿਤ ਹੈ। ਇਸ ਕਰਕੇ ਕੋਸ਼ਿਸ਼ ਕਰੀਏ ਕਿ ਆਪਣੇ ਅੰਦਰ ਇਕਾਗਰਤਾ ਦੇ ਵਿੱਚ ਟਿਕਣਾ ਸਿੱਖੀਏ। ਹਰ ਰਸ ਛੋੜ ਹੋਸ਼ੈ ਰਸ ਮਾਤਾ, ਧਰਮੈ ਵਸਤ ਬਾਹਰ ਉੱਠ ਜਾਤਾ। ਸੁਣੀ ਨਾ ਜਾਇ ਸੱਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲੱਗ ਗਾਥਾ ਰਹਾਓ। ਕਹਿੰਦੇ ਸੱਚੀ ਅੰਮ੍ਰਿਤ ਕਥਾ ਸੁਣੀ ਵੀ ਨਹੀਂ ਜਾਂਦੀ ਤੇ ਇੱਥੋਂ ਮਾਫ ਕਰ ਦੇਣਾ। ਐਸੇ ਵੀ ਹੁੰਦੇ ਆ ਕੁਝ, ਫਿਰ ਬੇਨਤੀ ਕਰਦੇ ਆ, ਸਾਰੇ ਨਹੀਂ, ਕੁਝ ਐਸੇ ਵੀ ਹੁੰਦੇ ਆ ਜਿਹਨਾਂ ਤੋਂ ਸੱਚੀ ਅੰਮ੍ਰਿਤ ਕਥਾ ਸੁਣੀ ਨਹੀਂ ਜਾਂਦੀ। ਕਿਹਨਾਂ ਤੋਂ? ਜਿਹੜੇ ਝੂਠੀਆਂ ਕਹਾਣੀਆਂ ਦੇ ਪਿੱਛੇ ਲੱਗ ਚੁੱਕੇ ਆ ਉਹਨਾਂ ਦੀ ਗੱਲ ਹੈ। ਉਹ ਕੀ ਕਰਦੇ ਆ? ਰਾਰ ਕਰਤ, ਉਹ ਝਗੜਾ ਕਰਦੇ ਆ। ਜੇ ਕੋਈ ਬਾਣੀ ਦੀ ਅੰਮ੍ਰਿਤ ਕਥਾ ਕਰੇ ਨਾ, ਬਾਣੀ ਤੱਕ ਸੱਚੀ ਗੱਲ ਕਹੇ, ਜਿਹੜੇ ਝੂਠੀਆਂ ਕਹਾਣੀਆਂ ਨਾਲ ਜੁੜੇ ਹੋਏ ਹੁੰਦੇ ਆ ਉਹ ਬਾਣੀ ਦੀ ਸੱਚੀ ਅੰਮ੍ਰਿਤ ਕਥਾ ਕਰਨ ਵਾਲੇ ਨਾਲ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਆ। ਕਥਾ ਸੁਣਨੀ ਤਾਂ ਕੀ ਹੈ, ਉਹ ਸੱਚੀ ਗੱਲ ਸੁਣ ਕੇ ਝਗੜਾਲੂ ਬਣ ਜਾਂਦੇ ਆ। ਬੋਲੋ ਸਤਨਾਮ, ਕਿਉਂਕਿ ਝੂਠੀਆਂ ਕਹਾਣੀਆਂ ਦੇ ਪਿੱਛੇ ਲੱਗ ਗਏ, ਝੂਠੀਆਂ ਕਹਾਣੀਆਂ ਪਿੱਛੇ ਲੱਗ ਗਏ। ਕਿਵੇਂ ਭਲਾ ਇੱਕ ਦੋ ਰਾਮਜਾਂ ਦੇ ਇੱਥੇ ਥੋੜ੍ਹੀ ਕਰੋਖ ਕੇ ਵਿਚਾਰ ਕਰਨਾ ਚਾਹੁੰਦਾ ਮੈਂ। ਆਪਣੀ ਪੰਕਤੀ ਤਾਂ ਜ਼ਿਆਦਾ ਗਈ ਨਾ ਸਾਰਿਆਂ ਨੇ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ। ਕਹਿੰਦੇ ਬਹੁਤਿਆਂ ਤੋਂ ਨਾ ਸੱਚੀ ਅੰਮ੍ਰਿਤ ਕਥਾ ਸੁਣੀ ਨਹੀਂ ਜਾਂਦੀ, ਵਿਰਲੇ ਵਿਰਲੇ ਸੁਣਦੇ ਆ ਪਿਆਰ ਵਾਲੇ ਬੈਠੇ। ਰਾਰ ਕਰਤ ਝੂਠੀ ਲੱਗ ਗਾਥਾ, ਝੂਠੀਆਂ ਕਹਾਣੀਆਂ ਦੇ ਪਿੱਛੇ ਲੱਗ ਕੇ ਨਾ ਝੜਾ ਕਰਦਾ। ਅਤੇ ਜਿਹੜੇ ਪੁਜਾਰੀ ਲੋਕ ਨੇ ਨਾ, ਇਹ ਝੂਠੀਆਂ ਕਹਾਣੀਆਂ ਬੜੀਆਂ ਫੈਲਾਉਂਦੇ ਆ। ਸਾਡੇ ਵਿੱਚ ਬਾਬਿਆਂ ਨੇ ਬੜੀਆਂ ਫੈਲਾਈਆਂ, ਗੱਪ ਬਹੁਤ ਫੈਲਾਏ ਆ, ਅਤੇ ਉਹ ਗੱਪਾਂ ਦੇ ਮਗਰ ਸਾਡੇ ਵੀ ਬਹੁਤ ਸਿੱਖ ਲੱਗੇ ਹੋਏ ਆ ਬਹੁਤ ਸਾਰੇ। ਉਹ ਜਿਹੜੇ ਝੂਠੀਆਂ ਕਹਾਣੀਆਂ ਪਿੱਛੇ ਲੱਗ ਗਏ, ਫਿਰ ਉਹਨਾਂ ਨੂੰ ਸੱਚੀ ਅੰਮ੍ਰਿਤ ਕਥਾ ਨਹੀਂ ਚੰਗੀ ਲੱਗਦੀ। ਕਹਿੰਦੇ ਨੇ ਜੀ ਸਾਡੇ ਬਾਬਾ ਜੀ ਤਾਂ ਇਹ ਕਹਿੰਦੇ ਆ, ਸਾਡੇ ਮਹਾਂਪੁਰਖਾਂ ਇਹ ਕਹਿੰਦੇ ਆ ਵੀ ਭਲਿਆ ਮਹਾਂਪੁਰਖ ਤਾਂ ਗੁਰੂ ਹੈ। ਪਹਿਲੀ ਗੱਲ ਤਾਂ ਤੈਨੂੰ ਇੱਥੋਂ ਭੁਲੇਖਾ ਪੈ ਗਿਆ, ਜਿਹੜਾ ਤੂੰ ਗੁਰੂ ਤੋਂ ਬਿਨਾਂ ਕਿਸੇ ਹੋਰ ਨੂੰ ਮਹਾਂਪੁਰਖ ਮੰਨ ਲਿਆ। ਦੇਖਿਆ ਨਾ ਜੀ, ਦੁਆਰੇ ਪੜ੍ਹਦੇ ਹਾਂ ਪਿਛਲੇ ਦੁਕਾਨਾਂ 'ਚ ਹੋ ਗਈ ਸੀ ਗੱਲ, ਹਰ ਹਰ ਮਹਾਂਪੁਰਖ ਗੁਰ ਮੇਲੋ, ਗੁਰ ਨਾਨਕ ਨਾਮ ਸੁੱਖ ਹੋਈ ਰਾਮ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ, ਸਤਿਗੁਰ ਮਹਾਂਪੁਰਖ ਹੈ ਪਾਰਸ। ਪ੍ਰਮਾਣ ਹੋ ਗਏ ਨਾ ਸਾਰੇ। ਸੋ ਪਹਿਲੀ ਗੱਲ ਤਾਂ ਗੁਰਬਾਣੀ ਨਾਲ ਜੁੜਨਾ ਹੀ ਮਹਾਂਪੁਰਖਾਂ ਨਾਲ ਜੁੜਨਾ, ਗੁਰਬਾਣੀ ਦੀ ਗੱਲ ਮੰਨਣੀ ਮਹਾਂਪੁਰਖਾਂ ਦੀ ਗੱਲ ਮੰਨਣੀ ਹੈ। ਇੱਕ ਤਾਂ ਆਪੂ ਬਣੇ ਮਹਾਂਪੁਰਖ ਦੀ ਗੱਲ ਨਹੀਂ ਮੰਨਣੀ ਕੋਈ ਹੋਵੇ, ਅਤੇ ਗੁਰਬਾਣੀ ਦਾ ਵਚਨ ਮੰਨਣਾ ਹੀ ਮਹਾਂਪੁਰਖਾਂ ਦਾ ਵਚਨ ਮੰਨਣਾ। ਅਤੇ ਝੂਠੀਆਂ ਕਹਾਣੀਆਂ ਬੜੀਆਂ ਫੈਲਾ ਦਿੱਤੀਆਂ ਜਾਂਦੀਆਂ। ਹੁਣ ਆਪਣੇ 'ਚ ਜੋ ਫੈਲੀਆਂ ਪਹਿਲਾਂ ਤਾਂ ਉਹ ਕਹਿ ਦਿਆਂ, ਬਹੁਤੀ ਗੱਲ ਤਾਂ ਆਪਾਂ ਉਹੀ ਕਰੀਏ ਜੇ ਆਪਾਂ ਝੂਠੀਆਂ ਕਹਾਣੀਆਂ ਵਿੱਚੋਂ ਨਿਕਲਣਾ। ਚਲੋ ਪਹਿਲਾਂ ਇੱਕ ਪ੍ਰਮਾਣ ਦੇ ਦਿਆਂ। ਗੁਰੂ ਅਰਜਨ ਸਾਹਿਬ ਦਾ ਵਚਨ ਹੈ ਭੈਰੋ ਰਾਗ ਦੇ ਵਿੱਚ, ਕਹਿੰਦੇ ਪਤਾ ਪੁਜਾਰੀ ਕੀ ਕਰਦਾ, ਕਰ ਪੰਜੀਰ ਖਵਾਇਓ ਚੋਰ। ਕਹਿੰਦੇ ਪਤਾ ਕੀ ਕਹਿੰਦਾ ਲੋਕਾਂ ਨੂੰ,
ਕਹਿੰਦਾ ਮੈਂ ਕ੍ਰਿਸ਼ਨ ਜੀ ਨੂੰ ਨਾ ਪੰਜੀਰੀ ਚੋਰੀਓਂ ਖਵਾਉਣੇ, ਮੈਥੋਂ ਛੱਕਦਾ ਲੋਕਾਂ ਕੋਲ ਚੋਰੀ ਪਰਦੇ ਵਿੱਚ ਸਾਰਿਆਂ ਦੇ ਸਾਹਮਣੇ ਨਹੀਂ ਛੱਕਦਾ। ਫਿਰ ਉਹ ਕੀ ਕਰਦਾ ਜੀ, ਕ੍ਰਿਸ਼ਨ ਦੀ ਮੂਰਤੀ ਨੂੰ ਪੰਜੀਰੀ ਖਵਾਉਣ ਦਾ ਢੌਂਗ ਰਚਦਾ। ਝੂਠੀ ਕਹਾਣੀ ਕੀ ਫੈਲਾਈ, ਕਹਿੰਦੇ ਮੇਰੇ ਕੋਲੋਂ ਨਾ ਕ੍ਰਿਸ਼ਨ ਜੀ ਚੋਰੀਓਂ ਪੰਜੀਰੀ ਛੱਕਦੇ ਆ, ਛੱਕਣੀਆਂ ਆ ਸਕਦਾ ਤਾਂ ਵੀ ਸੀ, ਝੂਠੀ ਕਹਾਣੀ ਫੈਲਾ ਦਿੱਤੀ। ਆਪਣੀ ਬਾਣੀ 'ਚ ਦਰਜ ਹੈ ਨਾ, ਦੇਖੋ ਸੋਚੋ। ਹੁਣ ਇਹਦੇ ਆਧਾਰ 'ਤੇ ਆਪਣੇ ਵਿੱਚ ਵੀ ਕਹਾਣੀ ਫੈਲ ਗਈ, ਕਿਉਂਕਿ ਬਹੁਤੇ ਕੀ ਹੈ ਜਦੋਂ ਗੱਲ ਆਪਣਿਆਂ ਦੀ ਹੋਵੇ ਉਦੋਂ ਬਹੁਤੇ ਕਰਦੇ ਨਹੀਂ, ਬਸ ਬੋਲ ਬੋਲ ਜੀ ਗੱਲ ਕਰਕੇ ਬਾਈਪਾਸ ਹੀ ਲੰਘ ਜਾਂਦੇ ਵਿੱਚ, ਆਪਦੀਆਂ ਨਹੀਂ ਛੱਡੋ ਦੂਜੀ ਗੱਲ ਕਰਕੇ। ਹੁਣ ਇੱਥੇ ਆਪਣਿਆਂ ਵਿੱਚ ਕਹਾਣੀ ਕਿ ਆਪਣਿਆਂ ਨੇ ਕੀ ਫੈਲਾਤੀ, ਕਹਿੰਦੇ ਗੁਰੂ ਨਾਨਕ ਸਾਹਿਬ ਜੀ ਪੰਜੀਰੀ ਖਾਂਦੇ ਆ, ਸਾਥੋਂ ਸੋਥੋਂ ਨਹੀਂ ਖਾਂਦੇ, ਪਰਦੇ 'ਚ ਖਾਂਦੇ ਆ, ਚੋਰੀ ਛੱਡਦੇ ਆ, ਗੁਰੂ ਸਤਨਾਮ ਕਦੇ ਸਾਹਮਣੇ ਥੋੜ੍ਹਾ ਛੱਡਦੇ ਆ ਚੋਰੀਆਂ। ਇਹ ਝੂਠੀ ਕਹਾਣੀ ਦੇ ਪਿੱਛੇ ਬਹੁਤ ਲੱਗ ਗਈ ਕਿ ਨਾ ਲੱਗੇ ਦੱਸ ਦਿਓ ਮੈਨੂੰ। ਇਹ ਝੂਠੀ ਕਹਾਣੀ ਦੇ ਆਧਾਰ 'ਤੇ ਹੀ ਕਈ ਡੇਰੇ ਵੀ ਬਣ ਗਏ ਗੁਰੂ ਸਤਨਾਮ ਡੇਰਾਵਾਦ ਹੈ ਜਿਹੜਾ ਝੂਠੀਆਂ ਕਹਾਣੀਆਂ ਗੱਪਾਂ ਦੇ ਆਧਾਰ 'ਤੇ ਖੜ੍ਹਾ, ਬਾਣੀ ਦੇ ਸੱਚ ਦੇ ਆਧਾਰ 'ਤੇ ਨਹੀਂ। ਮੈਂ ਕਹਿ ਦੇਵਾਂ ਕਿਤੇ ਕੋਈ ਰੱਬ ਦਾ ਪਿਆਰਾ ਹੋਵੇ, ਬਾਣੀ ਦੀ ਸਹੀ ਸੰਥਿਆ ਦਿੰਦਾ ਹੋਵੇ, ਗੁਰਬਾਣੀ ਦਾ ਕੀਰਤਨ ਸਿਖਾਇਆ ਜਾਂਦਾ ਹੋਵੇ, ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਹੋਣ ਕੋਈ ਲੋੜਵੰਦ ਦੀ, ਉਹ ਤਾਂ ਕੀ ਹੁੰਦਾ, ਉਹ ਸਤਿਗੁਰ ਦੀ ਪਾਠਸ਼ਾਲਾ ਕੋਈ ਐਸੀ ਸੰਸਥਾ ਜਿੱਥੇ ਕਿ ਠੀਕ ਢੰਗ ਨਾਲ ਸਿੱਖੀ ਦਾ ਪ੍ਰਚਾਰ, ਬਾਣੀ ਦੀ ਸੰਥਿਆ, ਗੁਰਬਾਣੀ ਦੀ ਵਿਚਾਰ ਸਤਿਕਾਰ ਕਰਦਾ ਹੈ। ਕੋਈ ਐਸੀ ਕਿਤੇ ਗੁਰਮੁਖ ਰੂਹ ਹੋਵੇ ਬਿਰਤੀ ਗੱਲ, ਚਲੋ। ਨਹੀਂ ਤਾਂ ਬਹੁਤਾ ਕੀ ਹੈ ਕਿ ਝੂਠੀਆਂ ਕਹਾਣੀਆਂ ਫੈਲਾਓ, ਬਸ ਝੂਠੀਆਂ ਕਹਾਣੀਆਂ ਦੇ ਆਧਾਰ 'ਤੇ ਲੋਕ ਝੂਠੀ ਕਹਾਣੀ ਬੜਾ ਛੇਤੀ ਮੰਨਦੇ ਆ। ਇੱਦਾਂ ਝੂਠੀ ਕਹਾਣੀ ਸਾਡੇ ਵਿੱਚ ਫੈਲਾ ਦਿੱਤੀ ਗਈ, ਕਿਉਂਕਿ ਜਿਹੜੀ ਪੰਜੀਰੀ ਹੈ ਸਥੂਲ ਸਰੀਰ ਦੀ ਖੁਰਾਕ ਹੈ, ਨਾ ਕਿ ਆਤਮਕ ਸਰੂਪ ਦੀ। ਇਹ ਝੂਠੀ ਕਹਾਣੀ ਫੈਲਾ ਦਿੱਤੀ ਸਾਡੇ 'ਚ, ਬੜੇ ਵੱਡੇ ਪੱਧਰ 'ਤੇ ਫੈਲੀ। ਪੁਜਾਰੀ ਨੇ ਵੀ ਯਾਨੀ ਕਿ ਪਿਛਲੇ ਦਿਵਾਨਾਂ 'ਚ ਵੀ ਗੱਲ ਹੋਈ ਸੀ ਕਿ ਇੱਕ ਨਾ ਐਸਾ ਯਾਨੀ ਕਿ ਉਹਨੇ ਇੱਕ ਨੁਕਤਾ ਕੱਢਿਆ ਜਿਹੜਾ ਭੋਗ ਲਵਾਉਣ ਦਾ, ਇਹ ਭੋਗ ਲਵਾਉਣ ਦੇ ਢੌਂਗ ਨੇ ਯਾਨੀ ਕਿ ਬੜਾ ਪਖੰਡ ਫੈਲਾਇਆ ਧਰਮ ਜਗਤ 'ਚ ਸਾਡੇ 'ਚ ਵੀ ਫੈਲੇ। ਬੱਚੇ ਅਸੀਂ ਵੀ ਨਹੀਂ ਬ੍ਰਾਹਮਣੇ ਜੀਵਨ ਤੋਂ, ਜਿਵੇਂ ਪਹਿਲਾਂ ਕਦੋਂ ਉਦਾਹਰਨਾਂ ਦੇਵਾਂ ਵੀ ਇੱਥੋਂ ਤੱਕ ਇਹ ਭੋਗ ਲਗਾਉਣ ਦੇ ਢੌਂਗ ਦੇ ਵਿੱਚ ਨਸ਼ਿਆਂ ਦਾ ਵੀ ਫਲਾ ਹੋਇਆ। ਫਰਜ਼ਪੁਰ ਹੁਣ ਕੋਈ ਮੰਦਰ ਦਾ ਪੁਜਾਰੀ, ਉਹਨੂੰ ਸ਼ਰਾਬ ਪੀਣ ਦੀ ਆਦਤ ਪੈ ਗਈ, ਮੰਨ ਲਓ ਉਹਨੇ ਪਤਾ ਕੀ ਢੌਂਗ ਰਚਿਆ, ਦੁਨੀਆਂ ਨੇ ਮੰਨ ਲਈ ਗੱਲ, ਉਹਨੇ ਝੂਠੀ ਕਹਾਣੀ ਪਤਾ ਕੀ ਬਣਾਈ, ਕਹਿੰਦਾ ਕਾਲੀ ਦੇਵੀ ਦਾ ਦਰਸ਼ਨ ਹੋਇਆ ਸੀ, ਮੈਨੂੰ ਕਹੇਗੀ ਵੀ ਸ਼ਰਾਬ ਦਾ ਭੋਗ ਵੀ ਲਵਾਇਆ ਕਰ, ਚਲੋ ਸਤਨਾਮ। ਕਹਿੰਦਾ ਦੁਨੀਆਂ ਨੇ ਮੰਨ ਲਈ ਗੱਲ, ਕਹਿੰਦੇ ਲੈ ਕੇ ਆਇਓ ਆਪਾਂ ਭੋਗ ਲਵਾਵਾਂਗੇ, ਮੈਨੂੰ ਦਰਸ਼ਨ ਹੋਇਆ ਕਾਲੀ ਦਾ। ਕਹਿੰਦਾ ਅਤੇ ਦੁਨੀਆਂ ਨੇ ਝੂਠੀ ਗੱਲ ਮੰਨ ਲਈ, ਕੀ ਕੀਤਾ ਚੱਕੀਆਂ ਬੋਤਲਾਂ ਤੁਰ ਕੇ ਪਟਿਆਲੇ ਕਾ ਜੇ ਉਸ ਇਲਾਕੇ ਦੇ ਹੋ ਤਾਂ ਕਾਲੀ ਦੇਵੀ ਦੇ ਮੰਦਰ ਚੜ੍ਹ ਵੀ ਦੇਖ ਸਕਦੇ, ਪੰਜਾਲੀ ਦਾ ਢੌਂਗ ਗੱਲ ਚੱਲੀ ਹੈ, ਝੂਠੀ ਕਹਾਣੀ ਫੈਲਾਤੀ ਅਤੇ ਚੱਲ ਪਈ ਦੁਨੀਆਂ। ਕਿਉਂ ਪੀਣੀ ਪੰਜਾਲੀ ਬ੍ਰਾਹਮਣ ਨੇ ਆਪਸ ਹੀ, ਉਹ ਕਹਿੰਦਾ ਵੀ ਭੋਗ ਲੱਗਦਾ, ਉਹਨੇ ਕੀ ਹੈ ਕਾਢ ਕੱਢ ਲਈ, ਭਾਵ ਕੇ ਲੋਕ ਲਿਆਈ ਜਾਣਗੇ, ਬਸ ਆਪਾਂ ਪੀਣ ਦੀ ਮੌਜ ਬਣ ਜੂਗੀ, ਇਹ ਕਾਢ ਕੱਢ ਲਈ। ਇੱਥੋਂ ਤੱਕ ਇੱਕ ਕਰਮ ਜੋੜ ਦੇਵਾਂ, ਮਾਫ ਕਰਨਾ ਗੱਲ ਮੈਨੂੰ ਕਹਿੰਦੇ ਕਿ ਦੇਵਦਾਸੀ ਪ੍ਰਥਾ ਦੀ ਆੜ ਦੇ ਵਿੱਚ ਬੀਬੀਆਂ ਦਾ ਸ਼ੋਸ਼ਣ ਕਰਦਾ ਰਿਹਾ। ਕਹਿੰਦਾ ਤੁਸੀਂ ਇਉਂ ਕਰੋ, ਦੇਵਤੇ ਨੂੰ ਆਪਣੀ ਇੱਕ ਲੜਕੀ ਭੇਟ ਕਰ ਦਿਓ, ਤੁਹਾਡੀਆਂ ਪੁਲਾਂ ਤਰ ਜਾਣਗੀਆਂ। ਬਣਾਤੀ ਨਾ ਗੱਲ,
ਫਿਰ ਕੀ ਕਰਦੇ ਜਿਹਨਾਂ ਦੁਨੀਆਂ ਨੂੰ ਗਿਆਨ ਨਹੀਂ, ਗਿਆਨ ਤੋਂ ਬਿਨਾਂ ਦੁਨੀਆਂ ਵੀ ਅੰਨੀ ਹੁੰਦੀ ਹੈ। ਗੁਰੂ ਨਾਨਕ ਬਾਬਾ ਜੀ ਨੇ ਦੁਨੀਆਂ ਨੂੰ ਲਾਂਭਾ ਵੀ ਦਿੱਤਾ ਹੈ, ਅੰਧੀ ਰਈਅਤ ਗਿਆਨ ਵੀ ਹੋਣੀ ਭਾਹੇ ਭਰੇ ਮੁਰਦਾਰ, ਗਿਆਨ ਤੋਂ ਬਿਨਾਂ ਦੁਨੀਆਂ ਵੀ ਅੰਨੀ ਹੈ, ਤ੍ਰਿਸ਼ਨਾ ਦੀ ਅੱਗ ਅੰਦਰ ਭਰੀ ਹੋਈ ਹੈ ਅਤੇ ਮੁਰਦਾ ਹੋਈ ਫਿਰਦੇ ਹੈ ਵੀ ਚਲੋ ਕੀ ਐਂ ਲਾਭ ਹੋ ਜੇ, ਕੀ ਏਦਾਂ ਕੁਛ ਹੋ ਜੇ। ਇੱਦਾਂ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਗਿਆਨ ਤੋਂ ਬਿਨਾਂ ਦੁਨੀਆਂ ਮੁਰਦਾ ਹੈ, ਦੁਨੀਆਂ ਅੰਨੀ ਹੈ, ਅੰਨੀ ਦੁਨੀਆਂ ਦਾ ਪਿਆਰ ਹੀ ਸ਼ੋਸ਼ਣ ਕਰਦਾ ਹੈ। ਲਓ ਜੀ ਫਿਰ ਜਿਹੜੀ ਦੁਨੀਆਂ ਨੂੰ ਹੁਣ ਗਿਆਨ ਨਹੀਂ, ਬਸ ਉਹ ਆਪਣੀ ਲੜਕੀ ਫਿਰ ਦੇਵਤੇ ਨਾਲ ਵਿਆਹ ਕੇ ਮੰਦਰ ਵਿੱਚ ਛੱਡ ਦਿੰਦੇ, ਦੇਵਦਾਸੀ ਪ੍ਰਥਾ। ਅਤੇ ਫਿਰ ਉਦੋਂ ਬਾਅਦ ਕੀ ਕਹਾਣੀ ਘੜੀ ਪਿਆਰੀ ਨੇ, ਕਹਾਣੀ ਘੜੀ ਕਹਿੰਦਾ ਦੇਵਤਾ ਦੇਵਤਾ ਪੁਜਾਰੀ ਦੇ ਰਾਹੀਂ ਭੋਗ ਲਾਉਂਦਾ ਹੈ, ਪੁਜਾਰੀ ਦੇ ਰਾਹੀਂ। ਫਿਰ ਉਹ ਜਾਣੀ ਕਿ ਬੀਬੀਆਂ ਉਸ ਪੁਜਾਰੀ ਦੀ ਹਵਸ਼ ਦਾ ਸ਼ਿਕਾਰ ਹੁੰਦੀਆਂ, ਇਹ ਭੋਗ ਲਾਉਣ ਦੀ ਜਾਣੀ ਕਿ ਢੌਂਗ ਦੀ ਆੜ ਦੇ ਵਿੱਚ ਪੁਜਾਰੀ ਬਾਹਮਣ ਮੰਦਰਾਂ ਦੇ ਵਿੱਚ ਹਵਸ਼ ਪੂਰਤੀ ਵੀ ਕਰਦਾ ਰਿਹਾ। ਇਹ ਕਿਰਿਆ ਜਾਣੀ ਕਿ ਕੀ ਹੈ, ਇਹਦੇ ਕਿੱਡੀ ਖਤਰਨਾਕ ਜਾਣੀ ਕਿ ਕਿਰਿਆ ਜਿਹੜੀ ਅੱਜ ਗਿਆਨ ਤੋਂ ਬਿਨਾਂ ਬਹੁਤ ਸਿੱਖਾਂ ਨੇ ਵੀ ਅਪਣਾ ਛੱਡੀ ਹੈ, ਭਾਵੇਂ ਹੋਰ ਤਰ੍ਹਾਂ ਦੇ ਭੋਗ ਲਾਉਣ ਦੇ ਢੰਗ ਰਚੇ ਹੋਏ ਹੈ, ਭਾਵ ਕਿ ਪਿੱਛੋਂ ਤੋਂ ਪ੍ਰਥਾ ਜਾਣੀ ਕਿ ਕਿੰਨੀ ਖਤਰਨਾਕ ਹੈ। ਗੁਰਬਾਣੀ ਵਿੱਚ ਵੀ ਇੱਕ ਹੋਰ ਪ੍ਰਮਾਣ ਦਰਜ ਹੈ, ਕਹਿੰਦੇ ਕੀ ਕਰਦਾ ਹੈ, ਭਾਤ ਪਹਿਤ ਅਰਲਾਪਸੀ ਕਰ ਕਰਾ ਪਸਾਰ। ਇਹ ਪਿਛਲੇ ਦੀਵਾਨ 'ਚ ਵਚਨ ਆਇਆ ਸੀ ਕਿਸੇ ਹੋਰ ਪ੍ਰਕਰਨ ਵਿੱਚ, ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁੱਖ ਸ਼ਾਰ। ਕਹਿੰਦੇ ਉਹ ਕੀ ਕਰਦਾ, ਉਹ ਕਹਿੰਦਾ ਵੀ ਆਪਾਂ ਭੋਗ ਲਵਾਵਾਂਗੇ, ਦਾਲ ਚਾਵਲ ਫਿਰ ਪਤਲਾ ਜਿਹਾ ਪ੍ਰਸ਼ਾਦ ਬਣਾ ਦਿੰਦੇ, ਲੱਤੀ ਜਿਹਨੂੰ ਕਹਿੰਦੇ ਲਾਪਸੀ, ਕਰ ਕਰਾ ਕਸਾਰ ਪੰਜੀਰੀ, ਸੁੱਕ ਬਰੂਰੀ ਪੰਜੀਰੀ ਕਹਿ ਲਓ। ਭੋਗਣ ਹਾਰੇ ਭੋਗਿਆ, ਭਾਵ ਕਿ ਖਾਣ ਵਾਲੇ ਨੇ ਚੀਜ਼ਾਂ ਖਾ ਲਈਆਂ, ਇਸ ਮੂਰਤ ਕੇ ਮੁੱਖ ਸ਼ਾਰ, ਉਹ ਜਿਹੜੀ ਮੂਰਤੀ ਨੂੰ ਭੋਗ ਲਗਾਉਣ ਦਾ ਢੰਗ ਰਚਿਆ ਉਹਦੇ ਪਿਤਾ ਕਈ ਵਾਰ ਪੁਜਾਰੀ ਫਿਰ ਬਾਅਦ ਵਿੱਚ ਸਵਾਹ ਵੀ ਲਾ ਦਿੰਦਾ ਕਿ ਕਿਤੇ ਮੱਖੀਆਂ ਆਪਣਾ ਕੀੜੀਆਂ ਨਹੀਂ ਚੜ੍ਹ ਲਈਆਂ। ਖਾਣ ਵਾਲੇ ਨੇ ਖਾ ਲਿਆ, ਉਹ ਕੀ ਹੈ, ਬਸ ਉਹ ਭੋਗ ਲਗਾਉਣ ਦਾ ਢੰਗ ਰਚ ਲਿਆ, ਫੈਸਲਾ ਬਾਣੀ ਦਾ। ਇੱਦਾਂ ਜਾਣੀ ਕਿ ਹੁਣ ਇਹ ਆਪਾਂ ਪਿੱਛੋਂ ਤੋਂ ਲੈ ਕੇ ਸਮਝਦੀ ਗੱਲ, ਇਹ ਤਾਂ ਇਹ ਕਹਾਣੀਆਂ ਜਾਣੀ ਕਿ ਫੈਲਾਉਂਦੀਆਂ, ਅਤੇ ਸਾਡਿਆਂ ਨੇ ਕਹਾਣੀਆਂ ਕੀ ਫੈਲਾ ਦਿੱਤੀਆਂ, ਸਾਡਿਆਂ ਨੇ ਜਾਣੀ ਕਿ ਗੁਰੂ ਨਾਨਕ ਸਾਹਿਬ ਦੀ ਫੋਟੋ ਦੇ ਅੱਗੇ ਰੱਖ ਕੇ ਭੋਗ ਲਗਾਉਣ ਦੇ ਢੰਗ ਰਚ ਲਏ ਵੀ ਆਹ ਆਹ ਚੀਜ਼ ਜੀ, ਇਹ ਤਾਂ ਫਿਰ ਦੋ ਸਬਜ਼ੀਆਂ ਤਾਂ ਅਤੇ ਜੋ ਰਾਇਤਾ ਜੋ ਪ੍ਰਸ਼ਾਦੇ ਸਾਰਾ ਕੁਛ ਹੋਰ, ਕਹਿੰਦੇ ਹੋਰ ਭੋਗ ਲਗਾਉਣਾ, ਭੋਗ ਲਗਾਉਣੇ ਗੁਰੂ ਨਾਨਕ ਸਾਹਿਬ ਨੂੰ। ਕਈ ਡੇਰਿਆਂ 'ਚ ਤਾਂ ਮੈਂ ਦੇਖਿਆ ਜਿੰਨੇ ਬਾਬੇ ਉਹਨੇ ਥਾਲੇ ਲੱਗ ਕੇ ਆਉਂਦੇ ਆ ਭੋਗ ਲਗਾਉਣ ਵਾਸਤੇ, ਅਤੇ ਬਾਅਦ ਵਿੱਚ ਉਹ ਥਾਲੇ ਗੇੜੇ 'ਚ ਦੇਖ ਕੇ ਬਾਬਿਆਂ ਦੇ ਕਮਰਿਆਂ 'ਚ ਪਹੁੰਚ ਜਾਂਦੇ ਆ, ਬੋਲੋ ਸਤਨਾਮ, ਕਮਰਿਆਂ 'ਚ ਪਹੁੰਚ ਜਾਂਦੇ ਆ। ਸੋਚੋ ਜ਼ਰਾ, ਇੱਦਾਂ ਇਹ ਮੂਰਤੀ ਪੂਜਾ ਜਾਣੀ ਕਿ ਸਾਡੇ ਵਿੱਚ ਵੀ ਆ ਗਈ, ਇਹਨਾਂ ਝੂਠੀਆਂ ਕਹਾਣੀਆਂ ਦੇ ਮਤਲਬ ਸਾਡੇ ਵੀ ਬਹੁਤ ਲੱਗ ਗਏ। ਹੁਣ ਜਦੋਂ ਬਾਣੀ ਦੇ ਧਾਰ 'ਤੇ ਕੋਈ ਸੱਚੀ ਗੱਲ ਕਰੇ, ਜਿਹੜਾ ਇੱਦਾਂ ਇਹ ਫੋਟੋਆਂ ਦੇ ਮੂਹਰੇ ਥਾਲੇ ਰੱਖ ਕੇ ਭੋਗ ਲਵਾਉਣ ਦਾ ਢੰਗ ਕਰਦੇ ਆ ਸਾਡੇ, ਉਹ ਵੀ ਫਿਰ ਬਾਣੀ ਦੇ ਗਿਆਨ ਨੂੰ ਜਿਹੜੇ ਤਾਂ ਸਮਝਦੇ ਆ ਮੁਬਾਰਕ, ਅਤੇ ਬਹੁਤੇ ਫਿਰ ਕੀ ਹੈ ਉਹ ਜੀ ਨਿੰਦਾ ਕਰਦੇ ਆ ਸਾਡੇ ਮਹਾਂਪੁਰਖਾਂ ਦੀ, ਸਾਡੇ ਬਾਬਿਆਂ ਦੀ। ਲੈ ਦੱਸੋ, ਜਿਹੜੀ ਗੁਰਬਾਣੀ ਤੋਂ ਉਲਟ ਗੱਲਾਂ ਕਰਦੇ ਹੈ ਨਿੰਦਕ ਤਾਂ ਉਹ ਹੈ। ਇਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਅਤੇ ਆਪਾਂ ਇਹ ਭੋਗ ਲਗਾਉਣ ਵਾਲਾ ਢੰਗ ਛੱਡ ਦਿਓ। ਪਿਛਲੇ ਦਵਨਾਂ 'ਚ ਗੱਲ ਹੋ ਗਈ ਸੀ, ਕੜਾਹ ਪ੍ਰਸ਼ਾਦ ਦਰ ਪ੍ਰਵਾਨ, ਦੁਬਾਰਾ ਦੱਸ ਦੇਵਾਂ, ਨਵੀਆਂ ਸੰਗਤਾਂ ਹੁੰਦੀਆਂ, ਪ੍ਰਸ਼ਾਦ ਦੇ ਪਿੱਛੇ ਸਿਧਾਂਤ ਕੀ ਹੈ, ਕੰਸੈਪਟ ਕੀ ਹੈ, ਕਿ ਪਰਮਾਤਮਾ ਜੀ ਦਾ ਨਾਂ ਲੈ ਕੇ ਆਪਸ ਵਿੱਚ ਵੰਡ ਕੇ ਛਕਣਾ ਸਿੱਖ ਜਾਈਏ।
ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਕੰਸੈਪਟ ਹੈ ਪ੍ਰਸ਼ਾਦ ਦਾ। ਪ੍ਰਵਾਨਗੀ ਲਈ ਅਰਦਾਸ ਹੁੰਦੀ ਹੈ, ਹੁਕਮਨਾਮੇ ਦੀ ਮੋਹਰ ਲੱਗਦੀ ਹੈ, ਸ੍ਰੀ ਸਾਹਿਬ ਰਾਹੀਂ ਕਾਊਂਟਰ ਸੈਨ ਹੁੰਦਾ, ਪ੍ਰਵਾਨਗੀ ਵੀ ਵਰਤਾਓ ਵਰਤਾਓ। ਇਹ ਹੈ ਗੁਰਮਤਿ ਸਿਧਾਂਤ। ਨਹੀਂ ਸੋਚੋ ਕਿ ਅਸੀਂ ਕੜਾ ਪ੍ਰਸ਼ਾਸਕ ਆਵਾਂਗੇ ਪਰਮਾਤਮਾ ਨੂੰ, ਜਿਹਨੇ ਸਾਗਰ ਬਣਾ ਤੇ ਏਡੇ ਵੱਡੇ ਵੱਡੇ, ਅਸੀਂ ਪਾਣੀ ਪਿਲਾਵਾਂਗੇ ਪਰਮਾਤਮਾ ਨੂੰ। ਇਸ ਕਰਕੇ ਇਹ ਸਾਡੇ ਵਿੱਚ ਤੇ ਇਹਨਾਂ ਪੰਕਤੀਆਂ ਦਾ ਕੋਈ ਸੰਬੰਧ ਨਹੀਂ। ਜਾਣੀ ਕਿ ਕੜਾਹ ਪ੍ਰਸ਼ਾਦ ਵੇਲੇ ਵੀ ਕਰੀ ਪਾਤਸ਼ਾਹ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰਲਾ ਇੰਨਾ, ਉਹ ਹਿਰਦੇ ਰਸੋਈ ਦੀ ਗੱਲ ਹੈ। ਪੂਰਾ ਸ਼ਬਦ ਪੜ੍ਹਿਓ, ਪਿਛਲੇ ਦਿਨ ਆਪਾਂ ਕੋਸ਼ਿਸ਼ ਕਰਾਂਗੇ ਸ਼ਬਦ ਲੈ ਕੇ ਵਿਚਾਰ ਕਰਨ ਦੀ। ਮਲਾਰ ਮਹੱਲਾ ਪੰਜਵਾਂ 1266 ਪਾਵਣ ਅੰਕ 'ਤੇ ਇਸ ਸ਼ਬਦ ਸੁਸ਼ੋਭਿਤ ਹੈ, ਜਾ ਕੇ ਅਰਥ ਪੜ੍ਹ ਲਿਓ। ਕਿਸੇ ਦਿਨ ਆਪਾਂ ਲਵਾਂਗੇ ਸ਼ਬਦ, ਪਰ ਜੇ ਪਹਿਲਾਂ ਪੜ੍ਹਨਾ ਆਪ ਜੀ ਪੜ੍ਹ ਲਿਓ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਣ ਅੰਕ 1266 ਮਲਾਰ ਮਹੱਲਾ ਪੰਜਵਾਂ, ਪੂਰਾ ਸ਼ਬਦ ਪੜ੍ਹੋ, ਰਹਾਉ ਦੀ ਪੰਕਤੀ ਪੜ੍ਹੋ, ਫਿਰ ਪਤਾ ਲੱਗੂਗਾ। ਚਲੋ, ਇਹ ਸਿਰਫ ਇਸ਼ਾਰਾ ਦਿੱਤਾ। ਉਸ ਵੇਲੇ ਕੜਾਹ ਪ੍ਰਸ਼ਾਦ ਦੇ ਨਾਲ ਇਹਨਾਂ ਪੰਕਤੀਆਂ ਦਾ ਕੋਈ ਸੰਬੰਧ ਨਹੀਂ। ਹਾਂਜੀ, ਤਾਂ ਤੇ ਹੁਣ ਗੱਲ ਚੱਲ ਰਹੀ ਸੀ ਕਿ ਇੱਦਾਂ ਜਾਣੀ ਕਿ ਜੋ ਝੂਠੀ ਕਹਾਣੀਆਂ ਪੁਜਾਰੀ ਨੇ ਫੈਲਾਈਆਂ ਪਹਿਲਾਂ, ਅਤੇ ਸਾਡੇ ਦੇ ਵਿੱਚ ਵੀ ਬੜੀਆਂ ਝੂਠੀਆਂ ਕਹਾਣੀਆਂ ਫੈਲ ਗਈਆਂ, ਬੜੀਆਂ ਝੂਠੀਆਂ ਕਹਾਣੀਆਂ। ਸੋ ਝੂਠੀ ਕਹਾਣੀ ਦੇ ਪਿੱਛੇ ਨਹੀਂ ਲੱਗਣਾ, ਬਾਣੀ ਦੇ ਗਿਆਨ ਨੂੰ ਮੰਨਣਾ ਆਪਾਂ ਵੀ। ਗੁਰਬਾਣੀ ਦੇ ਗਿਆਨ ਨੂੰ ਮੰਨੋ ਅਤੇ ਗੁਰਬਾਣੀ ਦੇ ਗਿਆਨ ਨੂੰ ਜ਼ਿੰਦਗੀ ਦੇ ਵਿੱਚ ਵਰਤੋ। ਅਤੇ ਇਹ ਜਾਣੀ ਕਿ ਜਿਹੜਾ ਮੰਦਰ ਵਿੱਚ ਪੁਜਾਰੀ ਕਰਦਾ ਸੀ ਵੀ ਭੋਗ ਲੱਗਦਾ ਅਤੇ ਸਾਡੇ ਵਿੱਚ ਕਰਮਜ ਹੋਰ ਦੇਵਾਂ, ਜਿਨ੍ਹਾਂ ਨੂੰ ਭੰਗ ਪੀਣ ਦੀ ਆਦਤ ਪੈ ਗਈ, ਭੰਗੜ ਹੋ ਗਈ, ਦਿਮਾਗ ਖਰਾਬ ਹੋ ਗਏ ਪੀ ਪੀ ਕੇ ਕਈਆਂ ਦੇ ਭੰਗ। ਕਿਉਂ? ਭੰਗ ਇੱਕ ਬਹੁਤ ਭੈੜਾ ਨਸ਼ਾ ਹੈ ਜਿਹੜਾ ਦਿਮਾਗ 'ਤੇ ਬਹੁਤ ਬੁਰਾ ਅਸਰ ਪਾਉਂਦਾ ਹੈ। ਇੱਕ ਅਸਲੀ ਭੰਗ ਹੈ ਜੋ ਬਾਣੀ 'ਚ ਦੱਸੀ ਹੈ, ਉਹ ਭਾਵੇਂ ਪੀ ਲੈ ਦਿਓ। ਅਸਲੀ ਵੀ ਹੈਗੀ ਕਿਹੜੀ ਭਲਾ? ਗੁਰੂ ਨਾਨਕ ਬਾਬਾ ਜੀ ਕਹਿੰਦੇ, ਭਾਉ ਤੇਰਾ ਭਾਂਗ ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ, ਕਰ ਕਾਸਾ ਦਰਸ਼ਨ ਕੀ ਭੁੱਖ, ਮੈਂ ਦਰ ਮੰਗਉ ਨੀਤਾ ਨੀਤ। ਗੁਰੂ ਨਾਨਕ ਬਾਬਾ ਜੀ ਕਹਿੰਦੇ ਨਾ, ਭਾਉ ਤੇਰਾ ਭਾਂਗ, ਕਹਿੰਦੇ ਤੇਰਾ ਭਾਉ ਹੀ ਮੇਰੀ ਭੰਗ ਹੈ। ਭਾਉ ਦਾ ਅਰਥ ਕੀ ਹੁੰਦਾ ਜੀ? ਆਪਣੇ ਮਾਲਕ ਜੀ ਨੂੰ ਆਪਣੇ ਕੋਲ ਮਹਿਸੂਸ ਕਰਨਾ, ਇਹਨੂੰ ਨਿਰਮਲ ਭਾਉ ਕਹਿੰਦੇ ਆ। ਹੋਰ ਅਰਥ ਕਰੀਏ ਦੁਬਾਰਾ ਭਾਉ ਦਾ, ਨਿਰਮਲ ਭਾਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਅਧੂਰੇ। ਸਰਬ ਵਿਆਪਕ ਪਰਮਾਤਮਾ ਨੂੰ ਆਪਣੇ ਕੋਲ ਮਹਿਸੂਸ ਕਰਨਾ, ਆਪਣੇ ਆਪ ਨੂੰ ਮਾਲਕ ਜੀ ਦੀ ਹਜ਼ੂਰੀ ਵਿੱਚ ਮਹਿਸੂਸ ਕਰਨਾ, ਫਿਰ ਤੁਹਾਨੂੰ ਮਸਤੀ ਚੜ੍ਹਨੀ ਹੈ। ਗੁਰੂ ਸਤਨਾਮ ਆਹ ਪੀ ਲਓ ਭੰਗ। ਇਹ ਸੱਚੀ ਹੈ, ਇਹ ਸੱਚੀ ਹੈ। ਭਾਉ ਤੇਰਾ ਭੰਗ, ਪਰ ਤੇਰਾ ਨਿਰਮਲ ਭਾਉ ਹੀ ਭੰਗ ਹੈ। ਜਿਸ ਵੇਲੇ ਮੈਂ ਆਪ ਜੀ ਨੂੰ ਮਹਿਸੂਸ ਕਰਦਾ ਹਾਂ ਕੋਲ, ਆਪਣੇ ਆਪ ਨੂੰ ਮਾਲਕ ਦੀ ਹਜ਼ੂਰੀ 'ਚ ਮਹਿਸੂਸ ਕਰਦਾ, ਤਾਂ ਫਿਰ ਮਸਤੀ ਜਿਹੀ ਚੜ੍ਹ ਜਾਂਦੀ ਹੈ। ਭਾਉ ਤੇਰਾ ਭਾਂਗ ਖਲੜੀ ਮੇਰਾ ਚੀਤ, ਕਹਿੰਦੇ ਇਹ ਪਰਮਾਤਮਾ ਦੇ ਨਿਰਮਲ ਭਾਉ ਦੀ ਭੰਗ ਨੂੰ ਮੈਂ ਚਿੱਤ ਦੀ ਗੁਸਲੀ ਵਿੱਚ ਰੱਖਦਾ ਹਾਂ। ਗੁਰੂ ਨਾਨਕ ਬਾਬਾ ਜੀ ਕਹਿੰਦੇ, ਉੱਤਮ ਪੁਰਖ 'ਚ ਬੋਲ ਰਹੇ ਹੈ ਨਾ, ਫਸਟ ਪਰਸਨ ਵਿੱਚ ਗਿਆਨ ਤਾਂ ਆਪਾਂ ਨੂੰ ਦੇ ਰਿਹਾ ਨਾਲ ਵੀ ਆਪਾਂ ਨੇ ਸਾਰਿਆਂ ਨੇ ਉਹ ਫਿਰ ਨਿਰਮਲ ਭਾਉ ਦੀ ਭੰਗ ਕਿੱਥੇ? ਖਲੜੀ ਦਾ ਅਰਥ ਕੀ ਹੁੰਦਾ? ਗੁਸਲੀ ਕਹਿ ਲਓ, ਗੁਸਲੀ ਦਾ ਅਰਥ ਸਮਝਦੇ ਸਾਰੇ? ਥੈਲੀ, ਗੁਸਲੀ, ਖਲੜੀ। ਕਹਿੰਦੇ ਉਹ ਮੈਂ ਆਪਣੇ ਚਿੱਤ ਦੀ ਗੁਸਲੀ, ਚਿੱਤ ਦੀ ਥੈਲੀ ਵਿੱਚ ਰੱਖਦਾ ਹਾਂ, ਭਾਵ ਚਿੱਤ ਦੇ ਵਿੱਚ ਵਸਾ ਕੇ ਰੱਖਣੀ ਹੈ ਗੱਲ ਵੀ ਮੇਰੇ ਮਾਲਕ ਜੀ ਬਿਲਕੁਲ ਮੇਰੇ ਕੋਲ ਆ। ਖਲੜੀ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ,
ਫਿਰ ਕਹਿੰਦੇ ਪਰਮਾਤਮਾ ਦੇ ਭਉ ਦੀ ਭੰਗਤੀ ਕਹਿਣਾ ਮੈਂ ਮਸਤ ਹੋ ਜਾਂਦਾ ਹਾਂ, ਦੀਵਾਨਾ ਅਤੀਤ ਹੋ ਜਾਂਦਾ ਹਾਂ, ਭਾਵ ਕਿ ਨਿਰਲੇਪ ਵਿਅਕਤੀ ਹੋ ਜਾਂਦੀ ਹੈ, ਸੰਸਾਰ ਮੰਡਲ ਤੋਂ ਵਿਅਕਤੀ ਨਿਰਲੇਪ ਹੋ ਜਾਂਦੀ ਹੈ। ਸੋ ਇਹ ਤਾਂ ਹੈ ਅਸਲੀ ਭੰਗ। ਹੋਰ ਲੈ ਲਓ ਪ੍ਰਮਾਣ, ਹਰ ਗੱਲ ਆਪਾਂ ਬਾਣੀ 'ਚੋਂ ਪ੍ਰਮਾਣ ਦੇਣਾ। ਸੁੱਖ ਨਿਧਾਨ ਭਰਾ ਵੇਕ ਹੈ ਅਵਨਾਸੀ ਸੁਣਿਆ, ਸੁੱਖਾਂ ਦਾ ਖਜ਼ਾਨਾ ਇੱਕ ਪਰਮਾਤਮਾ ਹੈ। ਸੁੱਖ ਨਿਧਾਨ ਦਾ ਕੀ ਹੈ? ਸੁੱਖਾਂ ਦਾ ਖਜ਼ਾਨਾ। ਅਤੇ ਸਾਡਿਆਂ ਨੇ ਜਿਹੜੇ ਭੰਗ ਪੀਣ ਲੱਗ ਗਏ ਉਹਨਾਂ ਦੀ ਗੱਲ, ਉਹਨਾਂ ਨੇ ਸੁੱਖ ਨਿਧਾਨ ਭੰਗ ਦੀ ਬੂਟੀ ਨੂੰ ਬਣਾ ਦਿੱਤਾ, ਵੀ ਭੰਗ ਦੀ ਬੂਟੀ ਕਦੇ ਪਰਮਾਤਮਾ ਹੋਇਆ? ਸੁੱਖ ਨਿਧਾਨ ਦਾ ਅਰਥ ਪਰਮਾਤਮਾ, ਇਹ ਕਹਿੰਦੇ ਭੰਗ ਪਰਮਾਤਮਾ। ਦੇਖੋ ਜਦਕਿ ਭੰਗ ਕੀ ਹੈ? ਕਾਹਨ ਸਿੰਘ ਜੀ ਨਾਭਾ ਗੁਰਮਤ ਮਾਤਾਂ ਦੇ ਵਿੱਚ ਲਿਖਦੇ ਹੈ ਕਿ ਸਾਡੇ ਕੁਝ ਭੁੱਲੜ ਭਰਾਵਾਂ ਨੂੰ ਭੁਲੇਖਾ ਪੈ ਗਿਆ ਕਿ ਭੰਗ ਦੀ ਬੂਟੀ ਸੁੱਖ ਨਿਧਾਨ ਹੈ। ਸੁੱਖ ਨਿਧਾਨ ਨਹੀਂ ਭਾਈ, ਇਹ ਤਾਂ ਦੁੱਖ ਨਿਧਾਨ ਹੈ, ਦੁੱਖਾਂ ਦਾ ਖਜ਼ਾਨਾ। ਪੀ ਪੀ ਕੇ ਦਿਮਾਗ ਖਰਾਬ ਹੋ ਜਾਂਦਾ, ਕਈਆਂ ਦਾ ਹੋ ਗਿਆ ਗੁਰਦੁਆਰਿਆਂ 'ਚ ਬੰਨ ਕੇ, ਫਿਰ ਘੋਟਿਆਂ ਨੂੰ ਘੁੰਗਰੂ ਫਿਰ ਚੌੜੇ ਹੋ ਰਗੜਦੇ, ਉਹਨਾਂ ਨੂੰ ਬਹੁਤ ਵਧੀਆ ਕੰਮ ਕਰਦੇ ਹਾਂ। ਮੈਂ ਦੱਸੋ ਨਸ਼ੇ ਹੀ ਹੋ ਗਏ ਸਿੱਖਾਂ ਦੇ, ਅਤੇ ਫਿਰ ਇਹ ਚੱਲੀ ਕਿੱਥੋਂ? ਹੁਣ ਸਮਝਿਓ ਵੀ ਨਸ਼ਾ ਚਲਾਉਣਾ ਸੌਖਾ ਨਹੀਂ ਸੀ, ਵੀ ਲੋਕ ਲੜਨਗੇ, ਧੌਂਦ ਕੀ ਰਚਿਆ? ਕਹਿੰਦੇ ਇਹ ਤਾਂ ਸ਼ਹੀਦਾਂ ਨੂੰ ਭੋਗ ਲੱਗਦਾ, ਬੋਲੋ ਸਤਨਾਮ। ਬਾਹਮਣ ਕਹਿੰਦਾ ਦੇਵੀ ਨੂੰ ਭੋਗ ਲੱਗਦਾ ਸ਼ਰਾਬ ਦਾ, ਅਤੇ ਸਾਡੇ ਜਿਹੜੇ ਭੰਗ ਪੀਣ ਲੱਗ ਗਏ ਕਹਿੰਦੇ ਸ਼ਹੀਦੀ ਦੇ ਗਏ ਤਾਂ। ਅਤੇ ਹਜ਼ੂਰ ਸਾਹਿਬ ਦੇ ਵਿਗੜੇ ਹੋਏ ਪੁਜਾਰੀ ਤਿੰਨ ਤਿੰਨ ਵਾਰੀ ਭੰਗ ਦਾ ਭੋਗ ਲਗਾਉਂਦੇ ਆ, ਪੀ ਨਹੀਂ ਆ, ਕਿਉਂਕਿ ਭੰਗ ਦਾ ਢੌਂਗਰਾ ਚ ਕੇ ਰੱਖ ਕੇ ਉੱਥੇ ਬਸ ਮਾੜਾ ਜਿਹਾ ਸੁਹਾ ਦਿਓ, ਬਸ ਆਏਗੇ ਸ਼੍ਰੀ ਸਾਹਿਬ ਨੂੰ, ਮਗਰ ਬਾਟੇ ਭਰ ਪ੍ਰਾਪ ਪੀ ਚੱਲੋ, ਬੋਲੋ ਸਤਨਾਮ। ਉਹੀ ਚੱਲਦਾ ਕਿ ਨਾ ਚੱਲਦਾ, ਇਹ ਸੱਚ ਬਿਆਨ ਕਰਨਾ ਪਊਗਾ। ਜੋ ਸਾਡੇ ਸਤਿਕਾਰ ਜਾਣੀ ਕਿ ਅਸਥਾਨ ਨੇ, ਧਰਮ ਸਥਾਨ ਤਖ਼ਤ ਸਤਿਕਾਰਤ ਨੇ, ਪਰ ਦੇਖੋ ਆਪਾਂ ਕਹਿੰਦੀ ਜਿਵੇਂ ਕਾਬੇ 'ਚ ਕੁਫਰ, ਉਹਦਾ ਦਰਦ ਤਾਂ ਆਉਂਦਾ ਹੀ ਹੈ। ਸਾਡੇ ਮੇਨ ਸਥਾਨਾਂ ਦੇ ਉੱਤੇ ਪਖੰਡਵਾਦ ਕਹਿਣ ਦਾ ਆਪਾਂ ਉਸ ਦਰਦ 'ਚ ਗੱਲ ਕੀਤੀ ਹੈ, ਨਹੀਂ ਸਾਡੇ ਲਈ ਧਰਮ ਸਥਾਨ ਸਤਿਕਾਰਤ ਨੇ, ਪਰ ਦਰਦ ਹੁੰਦਾ ਜਦੋਂ ਉੱਥੇ ਇਹ ਇੱਦਾਂ ਦੀਆਂ ਕਰਤੂਤਾਂ ਚੱਲਦੀਆਂ। ਭੰਗ ਦਾ ਭੋਗ ਅਤੇ ਫਰਕ ਕੀ ਰਹਿ ਗਿਆ? ਉਹ ਸ਼ਰਾਬ ਦਾ ਭੋਗ ਲਗਾਉਂਦਾ, ਉਹ ਕਹਿੰਦਾ ਦੇਵੀ ਨੂੰ ਲੱਗਦਾ ਸੀ, ਕਹਿੰਦਾ ਸ਼ਹੀਦਾਂ ਨੂੰ ਲੱਗਦਾ, ਕੋਈ ਪੀਣੀ ਭੰਗ ਆਪ ਹੁੰਦੇ, ਕਿਸੇ ਬਹਾਨੇ ਤਾਂ ਪੀਣੀ ਪਊ, ਫਿਰ ਐਵੇਂ ਤਾਂ ਲੋਕ ਲੜਨਗੇ, ਲੋਕਣਗੇ, ਠੀਕ ਹੈ ਭਾਈ ਧਰਮ ਭਾਵ ਇਹਨੂੰ ਧਰਮ ਦੇ ਵਿੱਚ ਪ੍ਰਵਾਨਗੀ ਦਵਾਉਣੀ ਹੈ, ਭੰਗ ਨੂੰ ਕਿਵੇਂ ਭੋਗ ਦਾ ਢੌਂਗਰਾ, ਚਲੋ ਭੋਗ ਲੱਗਦਾ ਜੀ, ਬਸ ਭੋਗ ਲੱਗਦਾ, ਬਸ ਉਹ ਉੱਥੇ ਭਾਵ ਦਾ ਪਤਾ ਕਿ ਬਸ ਸ਼ਹੀਦੀ ਦੇ ਤਿਆਰ ਹੈ ਜੀ, ਭੋਗ ਲੱਗੇ ਜੀ, ਬਸ ਸੁਹਾਗ ਨੂੰ ਮਾੜਾ ਜਿਹਾ ਮੰਗੋ ਚੱਕ ਲਿਓ, ਪਰ ਭਰਵਾ ਪੀ ਚੱਲੋ, ਬਸ ਭੋਗ ਲਵਾਤਾ, ਭੋਗ ਲਵਾਤਾ, ਬਸ ਪੀ ਚੱਲੋ ਮੰਗਰੋ। ਸੋ ਇੱਦਾਂ ਸਿੱਧ ਹੋਇਆ ਨਾ ਜੀ ਹਰ ਗੱਲ, ਵੀ ਇੱਦਾਂ ਦੇਖੋ ਇਹ ਕੁਰੀਤੀਆਂ ਆਪਣੇ 'ਚ ਵੀ ਆ ਗਈਆਂ, ਬਾਹਮਣਵਾਦ ਆਪਣੇ 'ਚ ਵੀ ਆ ਗਿਆ। ਜਬ ਲੰਗ ਖਾਲਸਾ ਰਹੇ ਨਿਆਰਾ, ਤਬ ਲੰਗ ਤੇਜ ਦੀਓ ਮੈਂ ਸਾਰਾ, ਜਬ ਇਹ ਗਾਹੇ ਵਿਪਰਨ ਕੀ ਰੀਤ ਮੈਂ ਨਾ ਕਰਾਂ ਇਨਕੀ ਪ੍ਰਤੀਤ। ਤਾਂ ਅਤੇ ਹੁਣ ਅਸੀਂ ਇਹ ਬਾਹਮਣਵਾਦੀ ਰੀਤਾਂ 'ਤੇ ਆ ਗਏ, ਅਤੇ ਹੁਣ ਗੁਰੂ ਜੀ ਨੇ ਕਿਹਾ ਵੀ ਜੇ ਤਾਂ ਖਾਲਸਾ ਨਿਆਰਾ ਰਹੂ, ਗੁਰੂ ਦੇ ਗਿਆਨ ਨੂੰ ਸਮਝਦਾ ਹੋਇਆ, ਤਬ ਲੰਗ ਤੇਜ ਦਿਓ ਮੈਂ ਸਾਰਾ, ਬਸ ਫਿਰ ਸਾਰਾ ਤੇਜ ਕਹਿੰਦੇ ਮੇਰਾ ਖਾਲਸੇ ਦੇ ਨਾਲ ਹੈ। ਜਬ ਇਹ ਗਾਹੇ ਵਿਪਰਨ ਕੀ, ਜਦੋਂ ਇਹ ਬਾਹਮਣਵਾਦੀ ਰੀਤਾਂ ਨੂੰ ਫੜ ਲੈਂਦਾ ਹੈ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਗੁਰੂ ਜੀ ਕਹਿੰਦੇ ਫਿਰ ਮੈਂ ਸਦਾ ਵਿਸ਼ਵਾਸ ਨਹੀਂ ਕਰਦਾ, ਮੇਰੇ ਕੰਨਿਓਂ ਇਹ ਬੇਦਾਵੇ ਹੋ ਜਾਂਦਾ ਹੈ। ਗੁਰੂ ਜੀ ਸਾਨੂੰ ਅਸੀਂ ਬਾਹਮਣਵਾਦੀ ਰੀਤਾਂ ਫੜਾਂਗੇ ਤਾਂ ਗੁਰੂ ਜੀ ਸਾਨੂੰ ਬੇਦਾਵੇ ਕਰਦੇ ਵੀ ਸਾਡਾ ਨਹੀਂ ਸਿੱਖ ਨਾਲ ਸੰਬੰਧ, ਬੋਲੋ ਸਤਨਾਮ, ਇਸ ਸਿੱਖ ਦੇ ਨਾਲ ਸਾਡਾ ਸੰਬੰਧ ਨਹੀਂ। ਜਵਾਬ ਦਿੰਦੇ ਆ ਉਸਨੂੰ, ਕਹਿੰਦੇ ਸਾਡਾ ਨਹੀਂ ਇਹਦੇ ਨਾਲ ਸੰਬੰਧ,
ਇਸ ਕਰਕੇ ਇਹ ਜਿਹੜੀਆਂ ਰੀਤਾਂ ਅਸੀਂ ਫੜ ਲਈਆਂ ਅਤੇ ਉਹਨੇ ਝੂਠੀ ਕਹਾਣੀ ਫੈਲਾਤੀ ਤਾਂ ਕਿ ਅਸੀਂ ਝੂਠੀਆਂ ਕਹਾਣੀਆਂ ਸਾਡੇ ਵਿੱਚ ਵੀ ਪੈ ਲੱਗੀਆਂ, ਸਾਡਿਆਂ ਨੇ ਫੈਲਾਤੀਆਂ ਵੀ ਤਾਂ ਸ਼ਹੀਦੀ ਦੇ ਗਿਆ ਜੀ, ਇਹ ਤਾਂ ਭੋਗ ਲੱਗਦਾ ਜੀ, ਅਸੀਂ ਮੰਨ ਲਿਆ ਕਹਿੰਦੇ ਠੀਕ, ਆਪਾਂ ਸੋਚਿਆ ਵੀ ਠੀਕ ਹੈ, ਠੀਕ ਹੀ ਕਹਿੰਦੇ ਹੋਣਗੇ। ਇਹ ਗੱਲ ਨੂੰ ਬਚਾ ਇੱਕ ਇੱਥੇ ਹੁਣ ਮੌਕੇ 'ਤੇ ਗੱਲ ਆ ਗਈ ਵੀ ਇਸੇ ਰੀਤ ਦੇ ਉੱਤੇ ਦੋ ਤਿੰਨ ਕੁ ਮੈਂ ਹੁਣ ਬ੍ਰਾਹਮਣਵਾਦੀ ਰੀਤਾਂ ਦੀ ਗੱਲ ਕਰਦੇ ਹਾਂ, ਭਾਵੇਂ ਪ੍ਰਕਰਨ ਤੋਂ ਬਾਹਰ ਹੈ, ਸ਼ਬਦ ਦੀ ਵਿਚਾਰ ਪੂਰੀ ਕਰਨੀ ਹੈ ਵੀ ਜਿਵੇਂ ਮੰਦਰ ਦੇ ਵਿੱਚ ਪੁਜਾਰੀ ਨੇ ਯਾਨੀ ਕਿ ਕੀ ਢੰਗ ਰਚਿਆ, ਕਹਿੰਦਾ ਦੇਵਤੇ ਖੁਸ਼ ਹੋ ਜਾਂਦੇ ਆ ਜੋ ਆਪਾਂ ਬਲੀਆਂ ਦਿੰਦੇ ਹਾਂ, ਹੁਣ ਗੁੱਡਾ ਚਲਾ ਕੇ ਪੁਜਾਰੀ ਕਹਿੰਦਾ ਮਰੇ ਮੁਰਗੀ ਦੁੱਖ ਸਾਡੇ ਕੱਟੇ ਜਾਵਾਂ, ਬੋਲੋ ਸਤਨਾਮ, ਕਿੱਦਾਂ ਚਲਾਕ ਹੈ, ਮਰੇ ਮੁਰਗੀ ਦੁੱਖ ਆਪਣੇ, ਮਰੇ ਬੱਕਰਾ ਬੱਕਰੇ ਦੀ ਬਲੀ, ਮੁਰਗੇ ਦੀ ਬਲੀ, ਸੋਚੋ ਝੋਟੇ ਦੀ ਬਲੀ, ਬੜਾ ਇਹ ਢੰਗ ਰਚਿਆ ਨਾ, ਅਤੇ ਲੋਕਾਂ ਨੂੰ ਕਹਿੰਦਾ ਵੀ ਕਸ਼ਟ ਕੱਟੇ ਜਾਣਗੇ ਤੁਹਾਡੇ, ਦਿਸ਼ਾ ਕਹਾਣੀ ਗੜੇ ਕਹਾਣੀ ਕਹਿੰਦੇ ਪਰ ਕਸ਼ਟ ਕੱਟੇ ਜਾਣਗੇ, ਗੱਲ ਨਹੀਂ ਕਹਿੰਦੇ ਕਸ਼ਟ ਕੱਟ ਦੇਣਗੇ। ਦੇਖੋ ਇਹ ਢੰਗ ਰਚ ਲਿਆ ਬਲੀਆਂ ਦੇਣ ਦਾ ਅਤੇ ਚੱਲਦੀਆਂ, ਦੁੱਖ ਉਦੋਂ ਆਉਂਦਾ ਜਦੋਂ ਇਹੀ ਢੰਗ ਸਾਜਿਆਂ ਨੇ ਰਚ ਲਿਆ। ਹਜ਼ੂਰ ਸਾਹਿਬ ਬੱਕਰੇ ਦੀ ਬਲੀ ਦੇ ਕੇ ਖੂਨ ਦੇ ਤਿਲਕ ਨਹੀਂ ਲਾਏ ਜਾਂਦੇ, ਫਿਰ ਸੋਚੋ ਜਰਾ, ਇਹਦਾ ਮਤਲਬ ਸਾਡੇ ਤਖਤਾਂ ਦੇ ਉੱਤੇ ਕੀ ਹੋ ਗਿਆ, ਯਾਨੀ ਕਿ ਉਹ ਕੁਰੀਤੀਆਂ ਉਹੀ ਆ ਗਈਆਂ। ਜਿਹੜਾ ਬਲੀਆਂ ਦੇਣ ਦਾ ਪਖੰਡ ਪੁਜਾਰੀ ਮੰਦਰ ਵਿੱਚ ਕਰਦਾ ਹੈ, ਸਾਡਿਆਂ ਨੇ ਤਖਤ ਸਾਹਿਬ 'ਤੇ ਸ਼ੁਰੂ ਕਰਤਾ, ਵਿਚਾਰ ਕਰੋ ਸੋਚੋ। ਬੱਕਰੇ ਦੀ ਬਲੀ ਦੇ ਕੇ ਤਾਂ ਕਹਿੰਦੇ ਕਸ਼ਟ ਕੱਟੇ ਜਾਣਗੇ, ਕਸ਼ਟ ਕੱਟੇ ਜਾਣਗੇ, ਤਾਂ ਤੇ ਇਹ ਪਖੰਡ ਤੋਂ ਸੋਚੋ ਜਰਾ ਤੇਰਾ ਕੀ ਹੋ ਰਿਹਾ ਹੈ। ਅਤੇ ਬਾਣੀ 'ਚ ਕੀ ਲਿਖਿਆ, ਹੁਣ ਗੁਰਬਾਣੀ ਦਾ ਗਿਆਨ ਤਾਂ ਸਾਰਿਆਂ ਵਾਸਤੇ ਆ ਨਾ, ਕੀ ਲਿਖਿਆ, ਜੀ ਵਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕੰਤ ਭਾਈ, ਆਪ ਸੁਤੋ ਮੁਨ ਵਰ ਕਰ ਥਾਪੋ, ਕਾਂਕੋ ਕਹੋ ਕਸਾਈ। ਕਹਿੰਦੇ ਜੇ ਜਾਨਵਰਾਂ ਦੀਆਂ ਬਲੀਆਂ ਦੇਣੀਆਂ, ਇੱਥੇ ਜਾਨਵਰਾਂ ਦੀਆਂ ਬਲੀਆਂ ਨਾਲ ਸੰਬੰਧਿਤ ਬਚਨ ਹੈ ਇਹ, ਜੀ ਵਧੋ ਸੋ ਧਰਮ ਕਰ ਥਾਪਣ, ਉੱਥੇ ਧਰਮ ਕਰਕੇ ਸਥਾਪਨ ਕਰਦੇ ਹੋ ਵੀ ਇਹ ਧਰਮ ਹੈ ਜੀ ਜਿਹੜਾ ਅਸੀਂ ਬਲੀਆਂ ਦਿੰਦੇ ਹਾਂ, ਇਹ ਧਰਮ ਹੈ, ਇਹ ਕਸ਼ਟ ਕੱਟੇ ਜਾਂਦੇ ਆ ਤੁਹਾਡੇ। ਅਧਰਮ ਕਹੋ ਕਤ ਭਾਈ, ਕਹਿੰਦੇ ਧਰਮ ਦੇ ਨਾਂ 'ਤੇ ਜਾਨਵਰਾਂ ਦੀਆਂ ਬਲੀਆਂ ਦੇਣਾ ਤੁਸੀਂ ਧਰਮ ਕਹਿੰਦੇ ਹੋ, ਅਧਰਮ ਕਾਸ ਨੂੰ ਕਹੀਏ, ਆਪਸ ਤੋਂ ਮੁਣ ਵਰ ਕਰ ਥਾਪੋ, ਆਪਣੇ ਆਪ ਨੂੰ ਤੁਸੀਂ ਧਰਮ ਦੇ ਆਗੂ ਕਰਕੇ ਥਾਪ ਦਿਓ, ਕਾਕੋ ਕਹੋ ਕਸਾਈ ਅਤੇ ਕਸਾਈ ਕਿਹਨੂੰ ਕਹੀਏ। ਇਹ ਗੱਲ ਸਾਡੇ ਜਥੇਦਾਰਾਂ ਨੂੰ ਪੁੱਛਣੀ ਬਣਦੀ ਹੈ ਵੀ ਤੁਸੀਂ ਇਹੋ ਜਿਹੇ ਕੰਮ ਕਰਕੇ ਆਪਣੇ ਆਪ ਨੂੰ ਧਰਮ ਦੇ ਆਗੂ ਜਥੇਦਾਰ ਕਹਾਉਂਦੇ ਹੋ, ਅਤੇ ਜਥੇਦਾਰ ਨੂੰ ਅਸੀਂ ਕਸਾਈ ਕਿਹਨੂੰ ਕਹੀਏ, ਕਹਿ ਕੇ ਦੇਖੋ ਵੀ ਕਹਿਣਗੇ ਨੂੰ ਤਾਂ ਸ਼ੇਖ ਦਿਓ ਗੁਰੂ ਸਾਹਿਬ ਨਾਮ ਨਹੀਂ। ਭਾਈ ਜੀ ਸੱਚੀ ਕਥਾ ਕਹੀ ਹੈ ਬਾਣੀ ਰਾਹੀਂ, ਕਹਿੰਦੇ ਸ਼ੇਖ ਹੋ ਇਹਨੂੰ ਤਾਂ ਠੇਕੇਦਾਰ ਹੋਏ ਧਰਮ ਨੇ, ਸ਼ੇਖ ਤੋਂ ਕਹਿੰਦੇ ਦੱਸੋ ਮੈਂ ਇਹ ਇੰਡੀਆ 'ਚ ਮੈਂ ਗੱਲਾਂ ਆਮ ਹੀ ਕਰਦੇ ਹਾਂ, ਇੱਥੇ ਮੈਨੂੰ ਬਾਹਰੇ ਲਾਂਭੇ ਜੇ ਮਿਲਦੇ ਸੀ, ਕਹਿੰਦੇ ਇੰਡੀਆ ਦਾ ਰੰਗ ਨਹੀਂ ਵਿਖਾਇਆ, ਮੈਂ ਜਦੋਂ ਸ਼ੁਰੂ ਕਰ ਦਿੱਤੀ ਮੈਂ ਸੋਚਦਾ ਸਟੈਂਡ ਹੋਰ ਬਣ ਜਾਣਗੇ। ਸੋਚੋ ਉੱਥੇ ਵੀ ਪੁੱਛਿਆ ਮੈਂ ਇਹਨਾਂ ਨੂੰ ਕਈਆਂ ਨੂੰ, ਭਾਵ ਕਿ ਗੱਲ ਆਪਾਂ ਸ਼ਬਦ ਕੀ ਲੈ ਵੀ ਜੋ ਗੁਰਬਾਣੀ ਦੀ ਕਥਾ ਉਹ ਨਹੀਂ ਜਿਹੜੀਆਂ ਝੂਠੀਆਂ ਕਹਾਣੀਆਂ ਫੈਲਾਤੀਆਂ, ਗੁਰਬਾਣੀ ਕਹਿ ਰਹੀ ਹੈ ਵੀ ਜੇ ਜਾਨਵਰਾਂ ਦੀਆਂ ਬਲੀਆਂ ਦੇਣਾ ਦਾ ਧਰਮ ਹੈ, ਆਪਣਾ ਧਰਮ ਹੈ, ਤਾਂ ਤੁਸੀਂ ਅਧਰਮ ਕਾਸ ਨੂੰ ਕਹੋਗੇ, ਤੁਸੀਂ ਆਗੂ ਕਹਾਉਣ ਵਾਲੇ ਹੋ, ਕਸਾਈ ਕਿਹਨੂੰ ਕਹੀਏ। ਅਤੇ ਇੱਥੇ ਅੱਜ ਵੇਖ ਲਓ ਸਾਡੇ ਸਿੱਧ ਹੋਇਆ, ਫਿਰ ਅੱਗੇ ਆ ਜਾਓ, ਜਿਹੜਾ ਜਗਨਨਾਥ ਪੁਰੀ ਦੇ ਮੰਦਰ ਦੇ ਵਿੱਚ ਗੁਰੂ ਨਾਨਕ ਬਾਬਾ ਜੀ ਨੇ ਨਕਲੀ ਆਰਤੀ ਦਾ ਖੰਡਨ ਕੀਤਾ ਵੀ ਭਾਈ ਪਰਮਾਤਮਾ ਦੀ ਆਰਤੀ ਇੱਦਾਂ ਨਹੀਂ ਕੀਤੀ ਜਾ ਸਕਦੀ, ਪਰਮਾਤਮਾ ਸਰਬ ਵਿਆਪਕ ਹੈ, ਉਹਦੀ ਵਿਰਾਟ ਰੂਪ ਦੇ ਵਿੱਚ ਆਰਤੀ ਹੋ ਰਹੀ ਹੈ, ਆਰਤੀ ਕਰ ਨਹੀਂ ਸਕਦੇ, ਆਰਤੀ ਬੋਲੋ ਨਾ, ਆਰਤੀ ਹੋ ਰਹੀ ਹੈ, ਕਿਵੇਂ ਹੋ ਰਹੀ ਹੈ, ਗੁਰੂ ਬਾਬਾ ਜੀ ਦਰਸ਼ਨ ਕਰਾਉਂਦੇ ਹੈ,
ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲ ਆਣ ਲੋ ਪਵਨ ਚਬਰੋ ਕਰੇ ਸਗਲ ਬਣ ਰਾਏ ਕੁਲੰਤ ਯੁਕਾ ਸੀ ਆਰਤੀ ਹੋਏ ਭੋਲੇ ਭਲੇ ਕੈਸੀ ਆਰਤੀ ਹੋ ਰਹੀ ਹੈ ਤੇਰੀ ਕੈਸੀ ਆਰਤੀ ਹੋਏ ਭਵਖੰਡਨਾ ਤੇਰੀ ਆਰਤੀ ਅਰਹਤਾ ਸ਼ਬਦ ਬਾਜੰਤ ਭੇਰੀ ਰਹਾਉ ਭਾਵ ਕਿਉਂ ਆਰਤੀ ਹੋ ਰਹੀ ਹੈ ਆਕਾਸ਼ਮਈ ਮਾਨੋ ਫਾਲ ਹੈ ਸੂਰਜ ਚੰਦ ਮਾਨੋ ਦੀਵੇ ਹੈ ਤਾਰਾ ਮੰਡਲ ਮਾਨੋ ਮੋਤੀ ਜੜੇ ਹੋਏ ਹੈ ਮਲਿਆਦਰ ਪਰਬਤ ਤੋਂ ਆਉਂਦੀ ਖੁਸ਼ਬੂ ਮਾਨੋ ਧੂਪ ਚੱਲ ਰਹੀ ਹੈ ਪਵਨ ਮਾਨੋ ਚੌੜ ਕਰ ਰਹੀ ਹੈ ਪਰਮਾਤਮਾ ਨੂੰ ਸਾਰੀ ਬਨਸਪਤੀ ਦੇ ਫੁੱਲ ਮਾਨੋ ਉਸੇ ਆਰਤੀ ਦੇ ਵਿੱਚ ਭੇਟ ਕੀਤੇ ਹੋਏ ਹੈ ਇਹ ਤਾਂ ਵੀ ਮਾਲਕ ਜੀ ਕੈਸੀ ਆਰਤੀ ਤੇਰੀ ਹੋ ਰਹੀ ਹੈ ਭਾਵ ਗੁਰੂ ਨਾਨਕ ਬਾਬਾ ਜੀ ਨੇ ਦੱਸਿਆ ਵੀ ਆਰਤੀ ਹੋ ਰਹੀ ਹੈ ਸ਼ਬਦ ਰਾਹੀਂ ਹੋ ਰਹੀ ਆਰਤੀ ਨੂੰ ਮਹਿਸੂਸ ਕੀਤਾ ਜਾ ਸਕਦਾ ਸੁਰਤ ਸ਼ਬਦ ਮੇਲ ਕੀ ਹੁੰਦਾ ਗਗਨ ਮੈਂ ਥਾਲ ਕਹਿੰਦੇ ਆ ਆਕਾਸ਼ ਮਈ ਥਾਲ ਆ ਜਾਵੇ ਸੁਰਤ ਸ਼ਬਦ ਮੇਲ ਹੋਇਆ ਕਦੇ ਚਲੋ ਗੁਰੂ ਕਿਰਪਾ ਕਰੇ ਹੋਣ ਲੱਗ ਜੀ ਕਦੋਂ ਹੋਣ ਲੱਗੂਗਾ ਜਦੋਂ ਸ਼ਬਦ ਦਾ ਅਰਥ ਭਾਵ ਸੁਰਤ ਵਿੱਚ ਟਿਕ ਗਿਆ ਇਹ ਜੀ ਬੋਲੇ ਸੁਰਤ ਸੁਣਦੇ ਸਾ ਅਰਥ ਭਾਵ ਦੇ ਵਿੱਚ ਜਾਵੇ ਗਗਨ ਮੈਂ ਥਾਲ ਰਵ ਚੰਦ ਦੀਪਕ ਬਾਣੀ ਦਾ ਜੀਵ ਕਹਿੰਦੇ ਰਵ ਚੰਦ ਦੀਪਕ ਬਾਣੀ ਸੁਰਤ ਵਿੱਚ ਸੁਰਤ ਜਦ ਦੀਪ ਆ ਜਾਣ ਸੁਰਤ ਸ਼ਬਦ ਮੇਲ ਜਦੋਂ ਹੋਣ ਲੱਗ ਗਿਆ ਆ ਜਾਣਾ ਤਾਂ ਫਿਰ ਤਾਰਿਕਾ ਮੰਡਲ ਜਨਕ ਮੋਤੀ ਤਾਰਾ ਮੰਡਲ ਮਨ ਮੋਤੀ ਜੜੇ ਹੋਏ ਚਲੋ ਕਹਿਣ ਦਾ ਭਾਵ ਸ਼ਬਦ ਰਾਹੀਂ ਹੋ ਰਹੀ ਆਰਤੀ ਨੂੰ ਸੁਰਤ ਵਿੱਚ ਮਹਿਸੂਸ ਕੀਤਾ ਜਾ ਸਕਦਾ ਉਸ ਹੋ ਰਹੀ ਆਰਤੀ ਵਿੱਚ ਧਿਆਨ ਦੀ ਇਕਾਗਰਤਾ ਦੁਆਰਾ ਸ਼ਾਮਿਲ ਹੋਇਆ ਜਾ ਸਕਦਾ ਆਰਤੀ ਕੀਤੀ ਨਹੀਂ ਜਾ ਸਕਦੀ ਧਿਆਨ ਰਾਹੀਂ ਆਰਤੀ ਵਿੱਚ ਸ਼ਾਮਿਲ ਹੋਇਆ ਜਾ ਸਕਦਾ ਗੁਰੂ ਸਤਨਾਮ ਕੰਸੈਪਟ ਹੈ ਦੇਖੋ ਆਰਤੀ ਦਾ ਹਰ ਗੱਲ ਸਪਸ਼ਟ ਹੈ ਨਾ ਬਾਣੀ ਦੇ ਵਿੱਚ ਆਰਤੀ ਕੀਤੀ ਨਹੀਂ ਜਾ ਸਕਦੀ ਹੋ ਰਹੀ ਆਰਤੀ ਵਿੱਚ ਸ਼ਾਮਿਲ ਹੋਇਆ ਜਾ ਸਕਦਾ ਸ਼ਬਦ ਸੁਰਤ ਨੂੰ ਲੈ ਜਾਂਦਾ ਨਾ ਇਸ ਕਰਕੇ ਸ਼ਬਦ ਰਾਹੀਂ ਹੋ ਰਹੀ ਆਰਤੀ ਨੂੰ ਮਹਿਸੂਸ ਕਰਨਾ ਇਹ ਤਾਂ ਹੈ ਗੁਰੂ ਨਾਨਕ ਬਾਬਾ ਜੀ ਦਾ ਸੱਚਾ ਗਿਆਨ ਜੋ ਸਾਨੂੰ ਬਾਣੀ 'ਚ ਦਿੱਤਾ ਹੈ ਅਤੇ ਉਹ ਕੀ ਕਰਦਾ ਸੀ ਉਹ ਮੰਦਰ ਦੇ ਵਿੱਚ ਘਟਾਉਂਦਾ ਸੀ ਆਰਤੀਆਂ ਕਰਨ ਦਾ ਘਟਾਉਣ ਥਾਲੀਆਂ ਲਾ ਕੇ ਦੀਵੇ ਅਤੇ ਸਾਡਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਥਾਲੀਆਂ ਘਾਉਣੇ ਸ਼ੁਰੂ ਕਰਤੀਆਂ ਸ਼ਬਦ ਉਹੀ ਪੜ੍ਹੀ ਜਾਂਦੇ ਹੈ ਗਗਨ ਮੈਂ ਥਾਲ ਰਵ ਚੰਦ ਦੀ ਪਖ ਬਣੇ ਵੀ ਅਕਲ ਜਾਂਦੇ ਹੋ ਨਾਲੇ ਪੜ੍ਹੀ ਜਾਂਦੇ ਹੋ ਰਵ ਚੰਦ ਦੀ ਪਕਵਾਣੀ ਨਾਲੇ ਥਾਲੀ 'ਚ ਨਿੱਕੇ ਨਿੱਕੇ ਦੀਵੇ ਲਾਈ ਬੈਠੇ ਹੋ ਗੁਰੂ ਸਤਨਾਮ ਵੀ ਅਕਲ ਦੇ ਨਹੀਂ ਕਹੀਏ ਅਕਲ ਦੇ ਨੇ ਕਹੀਏ ਹੋਰ ਕੀ ਕਹੀਏ ਕਿਉਂਕਿ ਸਹਿਮਤੀ ਨਹੀਂ ਅਕਲ ਦੇ ਕਹਿ ਦਈਏ ਨਾ ਸ਼ਬਦ ਖੰਡਣ ਦਾ ਪੜ੍ਹੀ ਜਾਂਦੇ ਹੈ ਨਾਲੇ ਸਾਰੀਆਂ ਕਢਾਈ ਜਾਂਦੇ ਆ ਦੱਸੋ ਦੁਆਲਾ ਨਿਕਲਿਆ ਦੇਖੋ ਬਹੁਤ ਪੱਧਰ ਦਾ ਦੁਆਲੇ ਵਾਲੀ ਗੱਲ ਹੀ ਹੈ ਦੁਆਲਾ ਨਿਕਲਿਆ ਹੋਇਆ ਦੇਖੋ ਦੁਆਲਾ ਤੇ ਅਸੀਂ ਲੋਕ ਇਹਨਾਂ ਦੀ ਨਕਲ ਕਰ ਲੈਂਦੇ ਹਾਂ ਇਹਨਾਂ ਦੀ ਨਾ ਨਕਲ ਕਰਿਆ ਕਰੋ ਇਸ ਕਰਕੇ ਗੱਲ ਮੰਨੋ ਗੁਰਬਾਣੀ ਦੀ ਚਲੋ ਤਾਂ ਤੇ ਗੱਲ ਚੱਲੀ ਹੈ ਇਹ ਤਾਂ ਸਾਡਿਆਂ ਨੇ ਵੀ ਬੜਾ ਕੁਛ ਕਰ ਦਿੱਤਾ ਇਹ ਨਕਲੀ ਆਰਤੀਆਂ ਉਹੀ ਟਿੱਕੇ ਲਾਉਣੇ ਉਹੀ ਯਾਨੀ ਕਿ ਪਹਿਲਾਂ ਸੁਣ ਲਿਆ ਸਾਰਾ ਕਿਤੇ ਭੰਗ ਦੇ ਭੋਗ ਕਿਤੇ ਬਲੀਆਂ ਦੇਣੀਆਂ ਹੋਰ ਤਾਂ ਵੀ ਇਹ ਕਿਤੇ ਜਾਓ ਨਾ ਇਹਨਾਂ ਇਹ ਗੱਲਾਂ ਨਾ ਸਿੱਖਿਆ ਤੇ ਆ ਜਾਓ ਕਿਤੇ ਹਾਂ ਗੁਰਸਥਾਨਾਂ 'ਤੇ ਜਾਂਦੇ ਹੋ ਕੋਈ ਕੰਮ ਦੀ ਗੱਲ ਸਿੱਖ ਲਓ ਪਰ ਕਹਿਣ ਦਾ ਭਾਅ ਉਸਨੂੰ ਤਾਂ ਦੱਸਿਆ ਵੀ ਕਿਤੇ ਇਹ ਕੁਝ ਵੇਖ ਕੇ ਇਹਨੂੰ ਕਿਤੇ ਹਿੱਸਾ ਨਾ ਮੰਨ ਲੈਣਾ ਗੁਰਮਤ ਦਾ ਜੋ ਤਖ਼ਤ 'ਤੇ ਕਰਦੇ ਠੀਕ ਹੀ ਕਰਦੇ ਹੋਣਗੇ ਤਖ਼ਤਾਂ 'ਤੇ ਚੱਲਦਾ ਜਦੋਂ ਨਾ ਕਾਬੇ 'ਚ ਕੁਫਰ ਕਾਬੇ ਵਿੱਚ ਕੁਫਰ ਅਤੇ ਪੁੱਛ ਵੀ ਸਕਦੇ ਤੁਸੀਂ ਪੁੱਛਿਓ ਪਰ ਇੱਕ ਗੱਲੋਂ ਮੈਨੂੰ ਮਾਫ਼ ਕਰਨਾ ਇੱਕ ਗੱਲ ਹੋਰ ਕਹਿੰਦੇ ਹਾਂ ਗੁਰੂ ਨਾਨਕ ਬਾਬਾ ਜੀ ਨੇ ਜੋ ਪਾਂਡੇ ਨੂੰ ਕਿਹਾ ਜਾ ਕੇ ਜਗਨਨਾਥਪੁਰੀ ਦੇ ਮੰਦਰ 'ਚ ਉਹਨੇ ਕਬੂਲ ਕਰ ਲਿਆ ਕਹਿੰਦੇ ਬਾਬਾ ਜੀ ਗੱਲ ਤੁਸੀਂ ਸਹੀ ਕਹਿਣਾ ਗੱਲ ਤੁਹਾਡੀ ਠੀਕ ਹੈ
ਗੱਲ ਤੁਹਾਡੀ ਠੀਕ ਹੈ ਵੀ ਪਰਮਾਤਮਾ ਉਹ ਤਾਂ ਬਹੁਤ ਵਿਆਪਕ ਹੈ, ਵੱਡਾ ਵੱਡਾ ਮਾਲਕ, ਉਹਦੀ ਆਰਤੀ ਨਿੱਕੇ ਰੂਪ 'ਚ ਕਿਵੇਂ, ਉਹ ਤਾਂ ਵੱਡੇ ਰੂਪ 'ਚ ਹੀ ਆਰਤੀ ਹੋ ਰਹੀ ਹੈ, ਤੁਸੀਂ ਸੱਤ ਰਹਿੰਦੇ ਹੋ। ਬਾਅਦ 'ਚ ਪਖੰਡ ਭਾਵੇਂ ਪਿਛਲਿਆਂ ਨੂੰ ਛੱਡਿਆ ਨਾ ਛੱਡਿਆ, ਭਾਵ ਕਿ ਗੁਰੂ ਨਾਨਕ ਦੁਆਰਾ ਪੇਸ਼ ਕੀਤੇ ਸੱਚ ਨੂੰ ਮੰਨਿਆ, ਝਗੜਾ ਨਹੀਂ ਕੀਤਾ ਵੀ ਤੂੰ ਕਿੱਧਰੋਂ ਆ ਗਿਆ ਗਿਆਨ ਦੇਣ ਵਾਲੇ, ਇੱਥੇ ਮੰਦਰ ਜਾ ਕੇ ਚਲੋ ਕੱਢੋ ਬਾਹਰ ਨੂੰ। ਮੈਂ ਤਾਂ ਨਹੀਂ ਕਿਸੇ ਦਾ ਇਤਿਹਾਸ 'ਚ ਮਿਲਦਾ ਕਿਤੇ ਵੀ ਗੁਰੂ ਨਾਨਕ ਸਾਹਿਬ ਨੂੰ ਨਾ ਮਿਲਦਾ ਨਹੀਂ ਗਾ, ਇਹ ਨਹੀਂ ਮਿਲਦਾ। ਅਤੇ ਅੱਜ ਤੁਸੀਂ ਅੱਜ ਇਹ ਜਾ ਕੇ ਗੱਲ ਕਹਿਓ ਅੱਜ ਦਿਆਂ ਨੂੰ ਸਾਡਿਆਂ ਨੂੰ, ਉਹ ਨਹੀਂ ਕਹਿਣੇ ਵੀ ਦਾਦਾ ਤੁਹਾਡੀ ਠੀਕ ਹੈ, ਉਹ ਫਿਰ ਉੱਥੇ ਪਤਾ ਕੀ ਕਹਿਣਗੇ, ਆ ਗਿਆ ਵੱਡਾ ਗਿਆਨੀ ਸਿੱਟ ਲਓ ਇਸ ਨੂੰ ਗੁਰੂ ਸਤਨਾਮ ਕਿ ਮੰਦਰ ਦੇ ਪਾਂਡੇ ਤੋਂ ਵੀ ਗੇ ਗੁਜਰੀ ਹੋ ਗਈ, ਅਸੀਂ ਜੇ ਕੋਈ ਗੁਰਬਾਣੀ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਜੇ ਕੋਈ ਸੱਚੀ ਕਥਾ ਕਹੇ ਸੁਣਨ ਲਈ ਨਹੀਂ, ਪਾਂਡੇ ਤੋਂ ਗਏ ਗੁਜਰੇ ਹੋ ਗਏ, ਮੰਦਰ ਦੇ ਪਾਂਡੇ ਨੇ ਸੁਣ ਲਈ ਸੀ, ਸਾਡਿਆਂ ਨੂੰ ਸੁਣਾਓ, ਮਾਰਨ ਪੈਂਦੇ ਸਿੱਟ ਲਓ ਕਹਿੰਦੇ ਇਸ ਨੂੰ, ਆ ਗਿਆ ਵੱਡਾ ਗਿਆਨੀ ਕਿੱਦੀ ਦੀ ਤਾਂ ਚੱਲਦੀ ਹੈ, ਆਈ ਸਿੱਟ ਲਓ ਇਸ ਨੂੰ। ਸੱਚ ਸੁਣਨ ਦਾ ਇਹ ਹੁਣ ਲੰਘ ਗਿਆ ਨਾ ਪਤਾ ਵੀ ਸੱਚੀ ਜੋ ਬਾਣੀ ਦੀ ਅਸਲੀ ਗੱਲ, ਉਹ ਸੱਚੀ ਕਥਾ ਹੈ ਨਾ ਜਿਹੜੀ ਬਾਣੀ ਦੀ, ਆਪਾਂ ਪੰਗਤੀ ਉਹ ਉੱਥੇ ਰੁਕੇ ਹੋਏ ਹਾਂ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ, ਸੱਚੀ ਅੰਮ੍ਰਿਤ ਕਥਾ ਨਹੀਂ ਸੁਣੀ ਜਾਂਦੀ ਨਾ, ਸੱਚੀ ਕਥਾ ਕਹਿਣ ਵਾਲੇ ਨਾ ਝਗੜਾ ਕਰਦੇ ਹੈ, ਸਾਡੇ ਵੀ ਕਰਦੇ ਹੈ, ਸੋਚੋ। ਇਸ ਕਰਕੇ ਇਹਨਾਂ ਗੱਲਾਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਸਾਰਾ ਝੂਠ ਸਾਡੇ ਵਿੱਚ ਵੀ ਫੈਲ ਗਿਆ। ਅਤੇ ਆਪਾਂ ਲਿਆ ਸੀ ਵਚਨ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਾਥਾ, ਰਾਹ ਕਰਤ ਝੂਠੀ ਲੱਗ ਗਾਥਾ। ਹੋਰ ਕਹਿੰਦੇ ਮੈਂ ਇੱਕ ਦੋ ਨੁਕਤੇ, ਇਹ ਸਾਰਾ ਝੂਠ ਹੈ ਯਾਦ ਰੱਖਿਓ ਜੋ ਚੱਲਦਾ ਹੈ, ਅਤੇ ਸੱਚੀ ਕਥਾ ਬਾਣੀ ਦੀ ਇੱਕ ਇੱਕ ਵਚਨ ਸੱਤ ਹੈ। ਜੇ ਗੁਰਬਾਣੀ ਜੋ ਕੋਈ ਵਚਨ ਬਾਹਰ ਕੀਤਾ ਤਾਂ ਦੱਸ ਸਕਦੇ ਹੋ, ਬਾਅਦ ਵਿੱਚ 10 ਮਿੰਟ ਦਾ 10 ਰੋਜ਼ ਬਹਿੰਦਾ। ਫਿਰ ਅੱਗੇ ਆ ਜਾਓ, ਝੂਠੀ ਕਥਾ ਦੀ ਗੱਲ ਚੱਲੀ ਅੱਜ, ਤਾਂ ਕਿ ਨਿਕਲ ਜੇ ਸਾਡੇ ਵਿੱਚ ਝੂਠੀ ਕਥਾ। ਇੱਕ ਝੂਠੀ ਗੱਲ ਫੈਲਾ ਦਿੱਤੀ ਸਾਡੇ ਡੇਰੇਦਾਰਾਂ ਨੇ, ਬਾਹਲੀ ਮਾੜੀ ਗੱਲ ਫੈਲਾਈ ਹੈ। ਤੁਸੀਂ ਪੁੱਛੋਗੇ ਕਿਹੜੀ, ਗੁਰੂ ਅਰਜਨ ਸਾਹਿਬ ਦੀ ਨਿੰਦਾ ਕਰਦੇ ਹੈ, ਨਿੰਦਕ ਨਹੀਂ, ਪੰਜਵੇਂ ਪਾਤਸ਼ਾਹ ਦੇ ਕੌਣ ਸੁਣੋ, ਨਿੰਦਕ ਦੀ ਪਛਾਣ ਕਰਿਓ। ਜੇ ਕੋਈ ਬਾਣੀ ਦੇ ਆਧਾਰ 'ਤੇ ਸੱਚੀ ਕਥਾ ਕਹੇ, ਨਿੰਦਕ ਉਹਨੂੰ ਕਹਿੰਦੇ ਨੇ, ਇਹ ਤਾਂ ਪਹਿਲੇ ਤੁਹਾਨੂੰ ਪਛਾਣ ਕਰਾ ਲਿਆ ਨਿੰਦਕਾਂ ਦੀ, ਇਹ ਤਾਂ ਨਿੰਦਕ ਕਹਿੰਦੇ ਜਿਹੜਾ ਬਾਣੀ ਦੀ ਗੱਲ ਕਰਦਾ ਹੈ, ਪਰ ਇਹ ਨਿੰਦਕਾਂ ਦੀ ਪਛਾਣ ਕਰੋ। ਪਤਾ ਕੀ ਕਹਿੰਦੇ, ਝੂਠੀ ਦੇਖੋ ਗੱਲ ਫੈਲਾਈ, ਝੂਠੀ ਗੱਲ ਕਹਿੰਦੇ, ਪੰਜਵੇਂ ਪਾਤਸ਼ਾਹ ਜੀ ਨੂੰ 16 ਅਸ਼ਟਪਦੀਆਂ 'ਤੇ ਆ ਕੇ ਗੁਰਬਾਣੀ ਰੋਕ ਲਈ, ਕਰਤੀ ਨਾ ਨਿੰਦਾ ਸੰਤ ਸਤਿਗੁਰ ਦੀ, ਕਰਤੀ ਨਾ ਨਿੰਦਾ ਗੁਰੂ ਅਰਜਨ ਸਾਹਿਬ ਦੀ, ਅਤੇ ਸਾਡੇ ਨਕਲੀ ਬ੍ਰਹਮ ਗਿਆਨੀਆਂ ਨੇ। ਸੁਖਮਣੀ ਸਾਹਿਬ ਦਾ ਬਾਅਦ ਵਿੱਚ ਸ਼ੁਰੂ ਹੁੰਦਾ ਹੈ, ਅਤੇ ਸੁਖਮਣੀ ਸਾਹਿਬ ਦੀ ਗੁਰਬਾਣੀ ਉਚਾਰਨ ਵਾਲੇ ਸਤਿਗੁਰੂ ਜੀ ਦੀ ਨਿੰਦਾ ਪਹਿਲਾਂ ਲਿਖੀ ਹੋਈ ਹੈ। ਕਹਿੰਦੇ 16 ਅਸ਼ਟਪਦੀਆਂ 'ਤੇ ਬਾਣੀ ਰੁਕ ਗਈ ਸੀ ਸ੍ਰੀ ਚੰਦ ਨਿਗਾਹਾਂ ਤੋਰੀ। ਸੋਚੋ ਨਿੰਦਕ ਕੌਣ ਹੈ, ਤੁਸੀਂ ਫੈਸਲਾ ਕਰੋ। ਸਾਡੇ ਉੱਥੇ ਮੈਂ ਪੰਜਾਬ 'ਚ ਚੈਲੰਜ ਕੀਤਾ ਨਾ ਬਾਬਿਆਂ ਨੂੰ ਵੀ ਗੱਲ ਕਰੋ ਸਾਡੇ ਨਾਲ, ਨਿੰਦਕ ਕੌਣ ਹੈ, ਤੁਸੀਂ ਨਿੰਦਕ ਹੋ ਪੰਜਵੇਂ ਪਾਤਸ਼ਾਹ ਦੇ। ਝੂਠੀ ਕਹਾਣੀ ਫੈਲਾ ਦਿੱਤੀ ਅਤੇ ਝੂਠੀ ਕਹਾਣੀ ਮੰਨ ਲਈ, ਇਹ ਝੂਠੀ ਕਹਾਣੀ ਇਹਨਾਂ ਦੀ ਫੈਲਾਈ ਹੋਈ ਹੈ ਜਿਹੜੇ ਅਰਦਾਸੀ ਕਹਾਉਂਦੇ ਨੇ, ਜਿਹੜਾ ਅਸਰੀ ਚੰਦੀਆਂ ਦਾ ਵਾਲਾ, ਜਿਹੜਾ ਝੂਠੀ ਕਹਾਣੀ ਫੈਲਾਤੀ ਵੀ ਸ੍ਰੀ ਚੰਦ ਨੇ ਬਾਣੀ ਅੱਗੇ ਤੋਰੀ, ਭਾਵੇਂ ਸ੍ਰੀ ਚੰਦ ਨੂੰ ਗੁਰੂ ਅਰਜਨ ਸਾਹਿਬ ਤੋਂ ਵੀ ਵੱਡਾ ਸਿੱਧ ਕਰਤਾ, ਅਤੇ ਇਹ ਕਹਾਣੀ ਨੂੰ ਮਾਨਤਾ ਦਿੱਤੀ ਸਾਡੇ ਡੇਰੇਦਾਰਾਂ ਨੇ, ਅਤੇ ਸੁਖਮਨੀ ਸਾਹਿਬ ਦੇ ਗੁਟਕਿਆਂ 'ਚ ਇਹ ਗੁਰੂ ਅਰਜਨ ਸਾਹਿਬ ਦੀ ਨਿੰਦਾ ਲਿਖ ਦਿੱਤੀ। ਫੈਸਲਾ ਕਰੋ ਠੀਕ ਕੌਣ ਹੈ, ਗਲਤ ਕੌਣ ਹੈ, ਨਿੰਦਕ ਕੌਣ ਹੈ, ਹੋਰ ਪੁੱਛੋ ਕਿ ਨਿੰਦਕ ਕੌਣ ਹੈ। ਅਤੇ ਇਹ ਜਿਹੜੀ ਪੰਗਤੀ ਹੈ ਨਾ,
ਇਹਨਾਂ ਦੇ ਉੱਤੇ ਲੱਗ ਜਿਹੜੇ ਨਿੰਦਾ ਕਰਦੇ ਗੁਰੂ ਦੀ, ਸੰਤ ਸ਼ਰਨ ਜੋ ਜਨ ਪਰ ਸੋ ਜਨ ਉਤਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਾਹੁਰ ਬਾਹੁਰ ਅਵਤਾਰ। ਜਿਹੜੇ ਗੁਰੂ ਦੀ ਸ਼ਰਨ ਪੈ ਜਾਂਦੇ ਹੈ ਉਹ ਗੁਰੂ ਦੇ ਸੇਵਕ ਪਾਰ ਹੋਣ ਯੋਗ ਹੋ ਜਾਂਦੇ ਆ। ਗੁਰੂ ਸੰਤ ਸ਼ਰਨ, ਜਾਂ ਤੁਸੀਂ ਮੈਨੂੰ ਦੱਸੋਗੇ ਪ੍ਰਸ਼ਨ ਦਾ ਜਵਾਬ ਦੇ ਸਕਦੇ ਹੋ, ਕਿ ਤੁਹਾਡੇ ਪ੍ਰਸ਼ਨ ਦਾ ਮੈਂ ਵੀ ਦਿੰਦਾ ਹੀ ਹੈ। ਪੰਜਵੇਂ ਪਾਤਸ਼ਾਹ ਜੀ ਵੇਲੇ ਗੁਰੂ ਅਰਜਨ ਸਾਹਿਬ ਤੋਂ ਬਿਨਾਂ ਹੋਰ ਕਿਹੜਾ ਸੰਤ ਸੀ ਜਿਹਦੀ ਸ਼ਰਨ ਸਿੱਖ ਪਾਈ? ਸਤਨਾਮ ਦੱਸੋ ਜੀ, ਸੋਚੋ ਜਰਾ। ਕੋਈ ਨਹੀਂ ਸੀ, ਭਾਵ ਗੁਰੂ ਦੀ ਸ਼ਰਨ ਪੈਣਾ ਸਿੱਖ ਨੇ, ਹੋਰ ਕਿਹਦੀ ਪੈਣਾ? ਧਰਮ ਜਾ ਦਿੱਤੀਆਂ ਸਾਨੂੰ, ਗੁਰੂ ਤੋਂ ਬਿਨਾਂ ਹੋਰ ਦੂਜਾ ਸੰਤ ਕਿਹੜਾ? ਜਾਂ ਤੁਸੀਂ ਦੱਸ ਦਿਓ ਮੈਨੂੰ ਵੀ ਗੁਰੂ ਅਰਜਨ ਸਾਹਿਬ ਦਾ ਵਚਨ ਮੰਨ ਕੇ ਸੰਤ ਕਿ ਕੋਈ ਹੋਰ ਸੰਤ ਸੀ ਜਿਹਦੀ ਸ਼ਰਨ ਪੈ ਗਏ? ਸੋਚੋ ਜਰਾ। ਇਸ ਕਰਕੇ ਭਾਵ ਕੀ ਹੈ, ਜਿਹੜਾ ਗੁਰੂ ਦੀ ਸ਼ਰਨ ਪੈ ਜਾਂਦੇ ਆ, ਸੰਤ ਸ਼ਰਨ ਜੋ ਜਨ ਪਰ ਹੈ ਸੋ ਜਨ ਉਧਰ ਨਹਾਰ, ਉਹ ਗੁਰੂ ਦਾ ਸੇਵਕ ਪਾਰ ਹੋਣ ਯੋਗ ਹੋ ਜਾਂਦਾ ਹੈ। ਸੰਤ ਕੀ ਨਿੰਦਾ ਨਾਨਕਾ, ਜਿਹੜੇ ਗੁਰੂ ਦੀ ਨਿੰਦਾ ਕਰਦੇ ਨੇ, ਬਹੁਰ ਬਹੁਰ ਅਵਤਾਰ, ਬਸ ਵਾਰ ਵਾਰ ਜਾਂਦੇ ਵਰਦੇ ਆ। ਸਿੱਧ ਹੋ ਗਿਆ ਫਿਰ ਨਿੰਦਕ ਕੌਣ ਹੋਈ ਜੀ? ਗੁਰੂ ਦੇ ਜਿਹੜੇ ਕਹਿੰਦੇ ਬਾਣੀ ਰੁਕ ਗਈ ਸੀ 16 ਅਸ਼ਟਪਦੀਆਂ 'ਤੇ, ਉਹ ਨਿੰਦਕ ਨੇ ਸੰਤ ਸਤਿਗੁਰੂ ਦੇ। ਪਰ ਜਿਹੜਾ ਸੱਚੀ ਕਥਾ ਕਰੇ, ਆਪੋ ਬਣੇ ਹੋਏ ਸੰਤ ਕਹਿ ਦਿੰਦੇ ਨੇ ਇਹ ਸਾਡੀ ਨਿੰਦਾ ਕਰਦੇ, ਉਹਨਾਂ ਨੂੰ ਬਾਬਿਆਂ ਦੇ ਚੇਲੇ ਕਹਿ ਦਿੰਦੇ ਆ, ਇਹ ਸਾਡੇ ਮਹਾਂਪੁਰਖਾਂ ਦੀ ਨਿੰਦਾ ਕਰਦਾ ਗੁਰੂ ਸਤਨਾਮ। ਕਮਾਲ ਦੀ ਗੱਲ ਹੈ, ਜਿਹੜੇ ਗੁਰੂ ਅਰਜਨ ਸਾਹਿਬ ਦੀ ਨਿੰਦਾ ਕਰਦੇ ਉਹ ਮਹਾਂਪੁਰਖ ਹੁੰਦੇ ਆ। ਸੋਚੋ ਜਰਾ, ਜਿਹੜਾ ਸੱਚੀ ਗੱਲ ਕਹੇ ਉਹ ਨਿੰਦਾ, ਨਿੰਦਕ ਕੌਣ ਹੈ ਪਛਾਣ ਕਰੋ, ਤੁਸੀਂ ਪਛਾਣ ਕਰੋ ਨਿੰਦਕ ਕੌਣ ਨੇ। ਅਤੇ ਸ੍ਰੀ ਚੰਦ ਨੂੰ ਯਾਨੀ ਕਿ ਮਾਨਤਾ ਦੇਣ ਵਾਲੇ ਗੁਰੂ ਦੇ ਨਿੰਦਕ ਹੈ, ਅਤੇ ਸ੍ਰੀ ਚੰਦ ਬਾਰੇ ਗੁਰਬਾਣੀ ਦਾ ਫੈਸਲਾ ਕੀ ਹੈ ਉਹ ਲੈ ਲਓ, ਕਿ ਡੇਰੇਦਾਰਾਂ ਨੇ ਤਾਂ ਸ੍ਰੀ ਚੰਦ ਨੂੰ ਗੁਰੂ ਅਰਜਨ ਸਾਹਿਬ ਦੇ ਵੀ ਸੀਸ ਦੇ ਉੱਤੇ ਬਹਾਤਾ, ਪਾਪ ਕੀਤਾ ਇਹਨਾਂ ਡੇਰੇਦਾਰਾਂ ਨੇ। ਅਤੇ ਸਾਡੇ ਕਈ ਬਕਾਊ ਮਾਲ ਬਲਵਾਨ ਕਹਾਉਣ ਵਾਲੇ ਅਤੇ ਕਈ ਢਾਡੀ, ਜਦੋਂ ਸ੍ਰੀ ਚੰਦ ਦਾ ਜਨਮ ਦਿਨ ਮਨਾਇਆ ਜਾਂਦਾ, ਬੜਾ ਤਿੰਘਦੇ ਨੇ ਜਾ ਕੇ ਸਟੇਜਾਂ 'ਤੇ, ਬਕਾਊ ਮਾਲ ਬਕਾਊ ਮਾਲ। ਅਤੇ ਸਰਕਾਰੀ ਸਾਜਿਸ਼ਾਂ ਵੀ ਸ਼ੁਰੂ ਹੋ ਚੁੱਕੀਆਂ ਪੰਜਾਬ ਦੀ ਧਰਤੀ 'ਤੇ ਸਿੱਖ ਧਰਮ ਦੇ ਖਿਲਾਫ਼, ਕਿ ਸ੍ਰੀ ਚੰਦ ਦੇ ਜਨਮ ਦੀ ਸਰਕਾਰੀ ਛੁੱਟੀ ਕਰਨ ਲੱਗ ਪਏ। ਇਹ ਸਰਕਾਰੀ ਸਾਜਿਸ਼ ਹੈ, ਇਹ ਸਰਕਾਰੀ ਸਾਜਿਸ਼ ਹੈ, ਸਰਕਾਰੀ ਸਾਜਿਸ਼। ਸੋਚੋ ਜ਼ਰਾ। ਤਾਂ ਤੇ ਹੁਣ ਸ੍ਰੀ ਚੰਦ ਬਾਰੇ ਫੈਸਲਾ ਲੈ ਲਈਏ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ, ਪੰਥ ਪ੍ਰੀਤ ਨੇ ਕੋਈ ਫੈਸਲਾ ਨਹੀਂ ਦੇਣਾ। ਮੈਂ ਤਾਂ ਸਪੀਕਰ ਹੈ ਗੁਰੂ ਘਰ ਦਾ, ਬੁਲਾਰਾ ਕਹਿ ਲਓ, ਚੌਂਕੀਦਾਰ ਕਹਿ ਲਓ, ਜੋ ਲਿਖੇ ਆ ਫੋਕਾ ਮਾਰਦੇ ਨੇ, ਕਿਤੇ ਭੁੱਲ ਰਹੇ ਜੀ ਮੈਨੂੰ ਦੱਸ ਦਿਓ, ਆਪਾਂ ਸੋਧ ਲਾਂਗੇ। ਤਾਂ ਤੇ ਆਓ ਫੈਸਲਾ ਲਾਈਏ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰ ਹੋ, ਕੰਨ ਮੁਰੱਟੀ ਹੈ ਦਿਲ ਖੋਟੇ ਆਕੀ ਫਿਰਮ, ਬੰਨ ਭਾਰ ਉਚਾਇਨ ਛੱਟੀ ਹੈ। ਕੀ ਫੈਸਲਾ ਬਾਣੀ ਦਾ? ਕਿ ਸ੍ਰੀ ਚੰਦ ਹੋਰਾਂ ਨੇ, ਭਾਵ ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਨੇ ਵਚਨ ਨਹੀਂ ਮੰਨਿਆ, ਪੁੱਤਰੀ ਕੌਲ ਨਾ ਪਾਲਿਓ ਕਰ ਪੀਰ ਹੋ ਕੰਨ ਮੁਰੱਟੀ ਹੈ। ਜੋ ਗੁਰੂ ਨਾਨਕ ਬਾਬਾ ਜੀ ਨੇ ਗੁਰੂ ਅੰਗਦ ਸਾਹਿਬ ਨੂੰ ਗੁਰਗੱਦੀ ਸੁਸ਼ੋਭਿਤ ਕੀਤਾ, ਉਹਨਾਂ ਨੂੰ ਮੰਨਣ ਤੋਂ ਜਵਾਬ ਦਿੱਤਾ, ਕੰਨ ਮੁਰੱਟੀਆ ਦਾ ਸਿੱਧਾ ਜਪਤ ਕਰਾਂ ਵੀ ਕੰਧੇ ਮੋੜ ਲਿਆ, ਐਂ ਕਹਿ ਲਓ ਮੋਢੇ ਚੜ੍ਹਾ ਗਏ, ਵੀ ਅਸੀਂ ਤਾਂ ਨਹੀਂ ਮੰਨਦੇ ਨਾ, ਮੋਢੇ ਚੜ੍ਹਾ ਗਏ, ਨਾ ਅਸੀਂ ਨਹੀਂ ਕਹਿੰਦੇ ਮੰਨਦੇ। ਦਿਲ ਖੋਟੇ ਆਕੀ ਫਿਰਨ, ਸ੍ਰੀ ਚੰਦ ਹੋਰੀ ਦਿਲ ਦੇ ਖੋਟੇ ਹੋਣ ਕਰਕੇ ਗੁਰੂ ਨਾਨਕ ਬਾਬਾ ਜੀ ਤੋਂ ਵਾਜੀ ਹੋਏ ਕਰਦੇ ਆ। ਆਹ ਫੈਸਲਾ ਹੈ ਜੀ ਬਾਣੀ ਦਾ, ਦਿਲ ਦੇ ਖੋਟੇ 'ਤੇ ਬਾਕੀ ਨਹੀਂ ਲਿਖਿਆ ਬਾਣੀ 'ਚ, ਤਾਂ ਹੁਣ ਵੀ ਕੋਈ ਹੱਥ ਕਰਕੇ ਖੜਾ ਕਰਕੇ ਦੱਸ ਸਕਦਾ?
ਇਹ ਗੁਰਬਾਣੀ ਦੇ ਫੈਸਲੇ ਹੈ। ਹੁਣ ਗੁਰਬਾਣੀ ਦੇ ਫੈਸਲਿਆਂ ਨੂੰ ਨਿੰਦਾ ਕਹੀ ਜਾਂਦੀ ਹੈ, ਸਾਡੇ ਕੋਲ ਕੋਈ ਬਾਣੀ ਦੀ ਕਥਾ ਸੁਣਾਉਂਦਾ ਹੈ ਤਾਂ ਉਹਨੂੰ ਕੀ ਕਹਿ ਦੇਣਗੇ ਕਿ ਸ੍ਰੀ ਚੰਦ ਦੀ ਨਿੰਦਾ ਕਰਦਾ ਹੈ। ਇਹਦਾ ਮਤਲਬ ਝੂਠੀ ਕਹਾਣੀ ਨਾਲ ਜੁੜ ਗਏ ਨਾ, ਇਹਦਾ ਮਤਲਬ ਝੂਠੀ ਕਹਾਣੀ ਨਾਲ ਜੁੜੇ ਹੋਏ ਨੇ। ਉਹ ਜਿਹੜਾ ਬਾਣੀ ਦੀ ਕਥਾ ਸੁਣਾਵੇ ਫਿਰ ਉਹਦੇ ਨਾਲ ਝਗੜਾ ਕਰਨ ਦੀ ਕੋਸ਼ਿਸ਼ ਕਰੇ, ਤੂੰ ਸ੍ਰੀ ਚੰਦ ਦੀ ਨਿੰਦਾ ਕਰਦਾ ਹੈ, ਇਹਦਾ ਮਤਲਬ ਅਸੀਂ ਗੁਰੂ ਤੋਂ ਸਿਆਣੇ ਜੰਮ ਗਏ। ਫੈਸਲਾ ਗੁਰੂ ਦਾ ਵੀ ਸ੍ਰੀ ਚੰਦ ਹੋਰੇ ਦਿਲ ਦੇ ਖੋਟੇ ਹੈ, ਦਿਲ ਖੋਟੇ ਆਕੀ ਫਿਰਨ, ਜਿਹੜੇ ਗੁਰੂ ਨਾਨਕ ਬਾਬਾ ਜੀ ਤੋਂ ਵਾਗੀ ਹੋਏ ਫਿਰਦੇ ਹੈ। ਭੰਨ ਬੰਨ ਭਾਰ ਉਚਾਇਨ ਛੱਟੀਐ, ਜਿਹੜੇ ਪੁੱਤਰ ਹੋਣ ਦੇ ਹੰਕਾਰ ਦੀ ਪੰਡ ਸਿਰ 'ਤੇ ਚੱਕੀ ਫਿਰਦੇ ਹੈ। ਉਹ ਸਤਨਾਮ ਕਥੀ ਸੁਣਾਈ ਹੈ ਜੀ, ਬੰਨ ਦਾ ਫੈਸਲਾ ਸੁਣਾਇਆ, ਦਿਲ ਦੇ ਖੋਟੇ ਗੁਰੂ ਨਾਨਕ ਤੋਂ ਵਾਗੀ ਪੁੱਤਰ ਹੋਣ ਦੇ ਹੰਕਾਰ ਦੀ ਪੰਡ ਚੱਕੀ ਫਿਰਦੇ ਨੇ, ਤਾਂ ਕੀ ਗੱਲ ਨੂੰ ਸਮਝੋ। ਫੈਸਲਾ ਹੋ ਗਿਆ। ਦੂਸਰਾ ਫੈਸਲਾ ਭਾਈ ਗੁਰਦਾਸ ਜੀ ਵਾਰ 'ਚੋਂ ਲੈ ਲਈਏ, ਪ੍ਰਮਾਣਿਤ ਹੈ ਫੈਸਲਾ, ਪਹਿਲਾਂ ਸੁਪਰੀਮ ਕੋਰਟ ਦਾ ਫੈਸਲਾ ਲੈ ਲਿਆ। ਸਭ ਤੋਂ ਉੱਤਮ ਕੀ ਬਾਣੀ ਦੀ ਵਿਚਾਰ ਸਾਰਿਆਂ ਤੋਂ ਉੱਪਰ ਹੈ ਨਾ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕੱਥ ਨਹੀਂ ਵਧੋ ਨਾ ਸਗਲੀ ਛਾਲ। ਦੂਸਰਾ ਫੈਸਲਾ ਲੈ ਲਓ ਵਾਰ ਦੇ ਵਿੱਚੋਂ, ਭਾਈ ਗੁਰਦਾਸ ਜੀ ਨੇ ਲਿਖਿਆ ਕਿ ਪੁੱਤਰੀ ਕੌਣ ਨਾ ਪਾਲਿਓ ਮਨ ਖੋਟੇ ਆਖੀ ਨਸਿਆਰਾ। ਤੁਸੀਂ ਜੇ ਪੂਰੀ ਪੌੜੀ ਪੜ੍ਹਨੀ ਹੈ ਤਾਂ ਪੜ੍ਹ ਲਿਓ, ਕਿ ਆਪਾਂ ਸੰਬੰਧਿਤ ਸਬਜੈਕਟ ਦੀ ਗੱਲ ਕਰ ਰਹੇ ਹਾਂ ਨਾ, ਜਿੱਥੇ ਕਿ ਜਾਣੀ ਕਿ ਪੌੜੀ ਚੱਲਦੀ ਹੈ, ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਗਲ ਉਤਾਰਾ। ਉਹ ਹੈਡਿੰਗ ਤੋਂ ਛੇਤੀ ਲੱਭ ਜਾਂਦਾ ਨਾ, ਫਿਰ ਕੀ ਹੈਡਿੰਗ ਆ ਵਾਰ ਦੀ ਇਸ ਪੌੜੀ ਦਾ, ਕਰਤਾਰਪੁਰ ਵਾਪਸੀ ਉੱਪਰ ਹੈਡਿੰਗ, ਉਹ ਤੁਸੀਂ ਪੜ੍ਹ ਲਿਓ। ਚਲੋ, ਇਹਦੇ ਵਿੱਚ ਇੱਕ ਬਚਨ ਲਿਖਿਆ ਭਾਈ ਗੁਰਦਾਸ ਜੀ ਨੇ, ਪੁੱਤਰੀ ਕੌਣ ਨਾ ਪਾ ਲਿਓ ਮਨ ਖੋਟੇ ਆਖੀ ਨਸਿਆ ਦਾ। ਸ੍ਰੀ ਚੰਦ ਹੋਰਾਂ ਨੇ ਬਚਨ ਨਹੀਂ ਮੰਨਿਆ, ਮਨ ਦੇ ਖੋਟੇ ਹੋਣ ਕਰਕੇ ਆਕੀ ਹੋ ਕੇ ਭੱਜ ਗਏ। ਆਕੀ ਕਿਵੇਂ ਹੋਇਆ ਭਲਾ? ਦੇਖੋ ਗੁਰੂ ਨਾਨਕ ਬਾਬਾ ਜੀ ਨੇ ਕੀ ਕਿਹਾ, ਜਤੀ ਸਦਾ ਵਹੀ ਜੁਗਤ ਨਾ ਜਾਣੀ ਛੱਡ ਵਹੀ। ਸ੍ਰੀ ਚੰਦ ਕਹਿੰਦਾ ਬਾਪੂ ਆਪਾਂ ਤੇਰੀ ਗੱਲ ਨਹੀਂ ਮੰਨਣੀ, ਆਪਾਂ ਬਸ ਜਤੀ ਕਹਾਵਾਂਗੇ, ਤੁਸੀਂ ਕਿਹਨੂੰ ਘਰ ਬਾਰ ਨਹੀਂ ਛੱਡਣਾ, ਨਾ ਆਪਾਂ ਤਾਂ ਘਰ ਬਾਰ ਛੱਡਣਾ, ਸਿਰ ਪਿੱਛੇ ਨੂੰ ਕੇਸ ਕੱਢ ਕੇ ਕੱਪੜੇ ਲਾਹ ਦੇਣੇ ਹੈ, ਮੈਂ ਤਾਂ ਬਾਪੂ ਸਿਰ 'ਚ ਸਵਾਹ ਪਾ ਕੇ ਲੰਗੋਟ ਬੰਨ ਕੇ ਬੈਠੂੰਗਾ। ਬੋਲੋ ਸਤਨਾਮ। ਆਪਾਂ ਨਹੀਂ ਬਾਪੂ ਤੇਰੀ ਗੱਲ ਮੰਨਣੀ। ਸ੍ਰੀ ਚੰਦ ਕਹਿੰਦਾ ਜਿਹੜੀ ਤੂੰ ਸਵਾਹ ਬਾਪੂ ਜੋਗੀਆਂ ਦੇ ਸਿਰ 'ਚੋਂ ਕੱਢੀ ਹੈ ਨਾ, ਮੇਰੇ ਸਿਰ 'ਚੋਂ ਕੱਢ ਕੇ ਦਿਖਾਉਣੇ ਪਾਊਂਗਾ। ਬੋਲੋ ਸਤਨਾਮ। ਤੂੰ ਜੋਗੀਆਂ ਦੇ ਸਿਰ 'ਚੋਂ ਤਾਂ ਕੱਢ ਲਈ, ਆਹ ਲਿਖ ਮੈਂ ਪਾ ਕੇ ਬੈਠੂੰਗਾ। ਆਪਾਂ ਨਹੀਂ ਬਾਪੂ ਤੇਰੀ ਗੱਲ ਮੰਨਣੀ। ਤੂੰ ਕਹਿਣਾ ਘਰ ਬਾਰ ਨਹੀਂ ਛੱਡਣਾ, ਆਪਾਂ ਨਹੀਂ ਘਰ ਬਾਰ ਵਸਾਉਣਾ। ਤੂੰ ਕਹਿਣਾ ਜਤੀ ਨਹੀਂ ਕਹਾਉਣਾ, ਨਾ ਆਪਾਂ ਤਾਂ ਜਤੀ ਕਹਾਉਣਾ। ਗੁਰੂ ਨਾਨਕ ਬਾਬਾ ਜੀ ਕਹਿੰਦੇ ਜਤੀ ਸਦਾ ਵਹੀ ਜੁਗਤ ਨਾ ਜਾਣੀ ਛੱਡ ਵਹੀ। ਜਿਹੜੇ ਜਤੀ ਕਹਾਉਂਦੇ ਆ ਘਰ ਬਾਰ ਛੱਡਦੇ ਡੇਰੇ ਬਣਾ ਬਹਿੰਦੇ, ਇਹਨਾਂ ਨੂੰ ਤਾਂ ਜਿਉਣ ਦੀ ਜੋਤ ਨਹੀਂ ਆਉਂਦੀ, ਪਰਮਾਤਮਾ ਨਾਲ ਜੁੜਨ ਦੀ ਤਾਂ ਕਿੱਥੋਂ ਆਉਂਦੀ, ਤਾਂ ਜਿਉਣ ਦਾ ਚੱਜ ਨਹੀਂ ਜਾਣਦੇ। ਬਾਣੀ ਦਾ ਫੈਸਲਾ ਨਾ, ਅਤੇ ਅਸੀਂ ਇੱਥੇ ਪਤਾ ਨਹੀਂ ਕਿਹੜੇ ਬਾਬੇ ਮਹਾਂਪੁਰਖ ਬਣਾ ਕੇ ਧਰ ਦਿੰਦੇ ਹਾਂ। ਗੁਰੂ ਨਾਨਕ ਬਾਬਾ ਜੀ ਕਹਿੰਦੇ ਜਿਉਣ ਦਾ ਚੱਜ ਹੀ ਨਹੀਂ ਨਾ, ਇਹ ਤਾਂ ਜਿਉਣ ਦੀ ਜੁਗਤ ਨਹੀਂ ਜਾਣਦੇ, ਸੋਚੋ ਜ਼ਰਾ। ਇਸ ਕਰਕੇ ਇਹ ਫੈਸਲਾ ਨਾ ਹੁਣ ਲੱਗ ਗਿਆ ਨਾ ਪਤਾ ਲੱਗ ਗਈ, ਕਿ ਸਾਡੇ ਡੇਰੇਦਾਰਾਂ ਨੂੰ ਮੈਂ ਕਹਿਣਾ ਹੁਣ ਜਿਹੜੇ ਮਾਨਤਾ ਦਿੰਦੇ ਹੈ ਕਿ ਤੁਸੀਂ ਫਿਰ ਆ ਚਿੱਟੇ ਕੱਪੜੇ ਕਾਹਨੂੰ ਪਾਉਣੇ ਹੋ, ਸ੍ਰੀ ਚੰਦ ਦੇ ਚਿਹਰੇ ਸਮਾਰ ਕੇ ਬਣ ਜਾਓ, ਕੱਪੜੇ ਲਾਹ ਦਿਓ, ਲੰਗੋਟ ਪਾ ਲਓ, ਸਿਰ ਦੇ ਪਿੱਛੇ ਪਾ ਲਓ ਕੇਸ ਕੱਢ ਕੇ, ਤੁਸੀਂ ਵੀ ਸਿਰ 'ਚ ਸਵਾਹ ਪਾ ਲਓ ਤਾਂ ਕਿ ਲੋਕਾਂ ਨੂੰ ਭੁਲੇਖਾ ਨਾ ਰਹੇ ਵੀ ਸ੍ਰੀ ਚੰਦ ਦੇ ਚੇਲੇ ਹੈ। ਗੁਰੂ ਸਤਨਾਮ। ਕਿਉਂ ਲੋਕਾਂ ਨੂੰ ਭੁਲੇਖੇ 'ਚ ਪਾਉਣੇ, ਅਸੀਂ ਗੁਰੂ ਨਾਨਕ ਦੇ ਸਿੱਖ ਹੈ, ਇੱਕ ਪਾਸੇ ਹੋ ਜਾਓ ਚੱਲ ਕੋਈ ਗੱਲ ਨਹੀਂ, ਤੁਸੀਂ ਸਿਰ ਦੇ ਵਿੱਚ ਸਵਾਹ ਪਾਓ, ਇਹਨਾਂ ਨੂੰ ਕਹੋ ਡੇਰੇਦਾਰਾਂ ਨੂੰ ਕਰਿਆ ਨੂੰ, ਕੇਸ ਪਿੱਛੇ ਨੂੰ ਸਿੱਟੋ, ਕੱਪੜੇ ਲਾਹੋ, ਲੰਗੋਟ ਪਾਓ, ਨੰਗ ਤਣੰਗੇ ਹੋ ਕੇ ਬੈਠੋ,
ਫਿਰ ਖਾਂ ਵਿਸਰੀ ਜਾਂਦੇ ਬਣ ਗਏ ਪੱਕੇ ਚੇਲੇ। ਸੱਜਣਾ ਬਣ ਜਾਓ ਫਿਰ ਜਾਂ ਤਾਂ ਸੋਚੋ ਜ਼ਰਾ। ਇਸ ਕਰਕੇ ਇਹਨਾਂ ਨੁਕਤਿਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਗੁਰੂ ਨਾਨਕ ਬਾਬਾ ਜੀ ਜੋ ਕਹਿੰਦੇ ਆ ਸ੍ਰੀ ਚੰਦ, ਕਹਿੰਦਾ ਬਾਪੂ ਆਪਾਂ ਉਲਟ ਜਾਂਦੇ ਹਾਂ ਉਲਟ। ਗੁਰੂ ਨਾਨਕ ਸਾਹਿਬ ਕਹਿੰਦੇ ਜਤੀ ਤਾਂ ਹੁਣ ਅਜੋਕ ਨਹੀਂ, ਕਹਿੰਦਾ ਨਾ ਆਪਾਂ ਨੇ ਜਤੀ ਹੋਣਾ, ਘਰ ਵੱਲ ਨਹੀਂ ਛੱਡਣਾ, ਕਹਿੰਦਾ ਨਾ ਆਪਾਂ ਨੂੰ ਛੱਡਣਾ। ਕੱਪੜੇ ਪਾਉਣੇ ਹੈ ਲਾਉਣੇ ਨਹੀਂ, ਕਹਿੰਦੇ ਨਾ ਵਸਤਰ ਨਾ ਪਹਿਰਿਆ ਐਂ ਦੱਸ ਕਹਿਰਿਆ। ਗੁਰੂ ਨਾਨਕ ਬਾਬਾ ਜੀ ਕਹਿੰਦੇ ਜਿਹੜਾ ਕੱਪੜੇ ਨਹੀਂ ਪਾਉਂਦਾ ਦਿਨ ਰਾਤ ਦੁਖੀ ਹੁੰਦਾ। ਸ੍ਰੀ ਚੰਦ ਕਹਿੰਦਾ ਬਾਪੂ ਮੈਂ ਨਹੀਂ ਪਾਉਂਦਾ। ਤਾਂ ਗੁਰੂ ਨਾਨਕ ਸਾਹਿਬ ਜੀ ਕੱਪੜੇ ਨਾ ਪਾਉਣ ਨੂੰ ਯਾਨੀ ਕਿ ਮਾੜਾ ਕਹਿੰਦੇ ਨੇ ਨਾ, ਜਿਹੜਾ ਕੱਪੜੇ ਨਹੀਂ ਪਾਉਂਦਾ ਕੋਈ ਸਾਧੂ ਨਹੀਂ ਹੁੰਦਾ, ਐਵੇਂ ਦਿਨ ਰਾਤ ਦੁਖੀ ਹੁੰਦਾ। ਵਸਤਰ ਨਾ ਪਹਿਰਿਆ ਐਂ ਦੱਸ ਕਹਿਰਿਆ ਲਿਖਿਆ ਨਾ ਬਾਣੀ 'ਚ। ਸ੍ਰੀ ਚੰਦ ਨੇ ਨਹੀਂ ਮੰਨੀ ਗੱਲ, ਕਹਿੰਦਾ ਨਾ। ਇਸ ਕਰਕੇ ਇੱਦਾਂ ਹੁਣ ਸਿੱਧ ਹੋ ਗਈ ਹਰ ਗੱਲ ਬਾਣੀ ਤੋਂ। ਹਰ ਜੋ ਆਪਾਂ ਕੰਸੈਪਟ ਲੈਣਾ ਬਾਣੀ ਤੋਂ ਸਿੱਧ ਕਰ ਲੈਣਾ। ਤਦ ਇੱਦਾਂ ਹੁਣ ਇੱਦਾਂ ਭਾਈ ਇਹ ਦਿਲ ਦੇ ਖੋਟੇ ਆਖੀ ਅਤੇ ਗੁਰੂ ਨਾਨਕ ਸਾਹਿਬ ਤੋਂ ਬਾਗੀ ਹੋ ਕੇ ਭੱਜ ਗਏ। ਇਹ ਫੈਸਲਾ ਭਾਈ ਗੁਰਦਾਸ ਜੀ ਵੱਧ ਤੋਂ ਫੈਸਲਾ ਲੈ ਲਿਆ, ਹੋਰ ਫੈਸਲਾ ਲੈ ਲਓ ਥੋੜ੍ਹਾ ਕਰੋ। ਕਈਆਂ ਨੇ ਮੈਨੂੰ ਪਤਾ ਕੀ ਕਹਿਣਾ, ਜਿਹਨਾਂ ਨੂੰ ਬਾਣੀ ਦਾ ਗਿਆਨ ਨਹੀਂ, ਗੁਰੂ ਦੀ ਸੰਗਤ ਨਹੀਂ ਜਿਹੜੀ ਪਿਆਰੀ ਹੁੰਦੀ ਆ ਸਮਝ ਲੈਂਦੇ ਆ। ਕਈ ਲੋਕ ਇਹਨਾਂ ਦੇ ਚੇਲੇ ਕੀ ਕਹਿੰਦੇ ਆ, ਕਹਿੰਦੇ ਜੀ ਇਹ ਤਾਂ ਗੁਰੂ ਨਾਨਕ ਸਾਹਿਬ ਦੇ ਸਪੁੱਤਰ ਸੀ, ਇਹ ਤਾਂ ਵੀ ਨਿੰਦਾ ਕਰਦਾ ਪੰਥ ਪ੍ਰੀਤ। ਤਾਂ ਸਾਡੇ ਉੱਥੇ ਇੰਡੀਆ 'ਚ ਵੀ ਕਹਿੰਦੇ ਆ ਬੰਗਲਾ ਸਾਹਿਬ ਤੋਂ, ਮੈਂ ਕਿਹਾ ਸੁਣਾ ਜੀ ਬੜੇ ਟੱਪੇ ਮਹਾਂ ਕੇ ਮਿਲ ਲਓ, ਫਿਰ ਫਿਰ ਕਿਹੜਾ ਹੁੰਦਾ ਹੁਣ। ਤਾਂ ਤੇ ਜਿਸ ਵੇਲੇ ਹੁਣ ਕਹਿੰਦੇ ਜੀ ਸਪੁੱਤਰ ਹੈ ਤਾਂ ਗੁਰੂ ਨਾਨਕ ਸਾਹਿਬ ਦਾ, ਇਹ ਕਹਿੰਦੇ ਬਾਣੀ ਨੂੰ ਪੁੱਛੀਏ ਪਹਿਲੀ ਪਚਤ ਵੀ ਸਪੁੱਤਰ ਗੁਰੂ ਦਾ ਕੌਣ ਹੁੰਦਾ। ਧਰਮ ਜਗਤ ਦੇ ਵਿੱਚ ਗੁਰਸਿੱਖ ਨੂੰ ਗੁਰੂ ਦਾ ਪੁੱਤ ਮੰਨਿਆ ਹੋਇਆ, ਉਹ ਬਿੰਦੀ ਪੁੱਤਰ ਉਹ ਦੁਨਿਆਵੀ ਦਿਸਦਾ, ਗੁਰੂ ਦਾ ਪੁੱਤ ਕੌਣ ਹੁੰਦਾ। ਲਓ ਫੈਸਲਾ, ਜਨ ਨਾਨਕ ਕੇ ਗੁਰਸਿੱਖ ਪੁੱਤ ਹੋ, ਹਰ ਜਪਿਓ ਹਰ ਨਿਸਤਾਰਿਆ। ਬਾਣੀ ਦਾ ਫੈਸਲਾ ਗੁਰਸਿੱਖ ਹੀ ਗੁਰੂ ਦੇ ਪੁੱਤ ਹੁੰਦੇ ਹੈ। ਕਿਹੜੇ ਪੁੱਤ? ਨਾਦੀ ਪੁੱਤਰ, ਜਿਹੜੇ ਗੁਰੂ ਦੇ ਗਿਆਨ 'ਚੋਂ ਪੈਦਾ ਹੋਏ। ਗੁਰਸਿੱਖ ਗੁਰੂ ਦੇ ਪੁੱਤ ਹੁੰਦੇ ਆ ਜਿਹੜੇ ਗੁਰੂ ਦੇ ਗਿਆਨ ਦੀ ਪੀੜ੍ਹੀ ਨੂੰ ਅੱਗੇ ਚਲਾਉਂਦੇ ਆ, ਜਿਹੜੇ ਗੁਰੂ ਦੇ ਗਿਆਨ ਨੂੰ ਅੱਗੇ ਚਲਾਉਂਦੇ। ਪੁੱਤਰ ਸਮਝੇ ਨਾ, ਪੁੱਤਰ ਬਾਪ ਦੀ ਪੀੜ੍ਹੀ ਚਲਾਉਣਾ ਹੁੰਦਾ ਨਾ। ਗੁਰਸਿੱਖ ਗੁਰੂ ਦੇ ਗਿਆਨ ਨੂੰ ਨਾ ਅੱਗੇ ਦੇ ਕੇ ਫੈਲਾਉਂਦੇ ਰਹਿੰਦੇ। ਜੇ ਤਾਂ ਆਪਾਂ ਫੈਲਾਉਣੇ ਆ ਤਾਂ ਪੁੱਤੇ ਨਿੰਗਾ ਮਾਰ ਲਓ ਸਾਰੇ, ਅਤੇ ਝੂਠੀਆਂ ਕਹਾਣੀਆਂ ਮਗਰ ਆਪਾਂ ਵੀ ਲੱਗ ਗਏ, ਫਿਰ ਆਪਾਂ ਵੀ ਸ੍ਰੀ ਚੰਦ ਵਾਲੇ ਗਰੁੱਪ 'ਚ ਹੀ ਲੱਗ ਗਏ। ਸੋਚੋ ਜਿਹੜਾ ਗੁਰਸਿੱਖ ਹੁੰਦੇ ਨੇ ਗੁਰੂ ਦੇ ਪੁੱਤ, ਗੁਰੂ ਦੇ ਪੁੱਤ ਬਣ ਜੀਗੇ ਚਾਹੇ ਭੈਣਾਂ ਚਾਹੇ ਭਾਈ ਸਾਰੇ। ਇਸ ਕਰਕੇ ਜਨ ਨਾਨਕ ਕੇ ਗੁਰਸਿੱਖ ਪੁੱਤ ਹੋ, ਫੈਸਲਾ ਬਾਣੀ ਦਾ। ਫਿਰ ਇਸ ਪੰਗਤੀ ਦੀ ਵਿਆਖਿਆ ਹੋਰ ਕਰਤੀ ਭਾਈ ਗੁਰਦਾਸ ਜੀ ਨੇ, ਨਾਲ ਦਿਨ ਉੱਧਰੋਂ ਫੈਸਲਾ ਲਈ ਚੱਲੋ। ਕਿਵੇਂ ਵਿਆਖਿਆ ਕੀਤੀ? ਭਲਾ ਗੁਰਬਾਣੀ ਨੇ ਫੈਸਲਾ ਦਿੱਤਾ ਵੀ ਧਰਮ ਜਗਤ ਵਿੱਚ ਗੁਰੂ ਦਾ ਜਿਹੜਾ ਪੁੱਤ ਹੈ ਉਹ ਗੁਰਸਿੱਖ ਮੰਨੇ। ਧਰਮ ਜਗਤ ਵਿੱਚ, ਦੁਨਿਆਵੀ ਜਗਤ ਵਿੱਚ ਸ੍ਰੀ ਚੰਦ ਗੁਰੂ ਨਾਨਕ ਦਾ ਬਿੰਦੀ ਪੁੱਤਰ ਹੈ, ਉਹ ਸ਼ੱਕ ਨਹੀਂ ਉਹਦੇ ਵਿੱਚ, ਪਰ ਧਰਮ ਜਗਤ ਦੇ ਵਿੱਚ ਗੁਰਸਿੱਖ ਪੁੱਤ ਮੰਨੇ। ਅਤੇ ਭਾਈ ਗੁਰਦਾਸ ਜੀ ਨੇ ਵਿਆਖਿਆ ਪਤਾ ਕਿਵੇਂ ਕੀਤੀ ਇਸ ਪੰਗਤੀ ਦੀ? ਸਿੱਧੇ ਲਿਖਤਾ, ਪੁੱਤ ਸਪੁੱਤ ਬਵਾਣੀ ਲੈਣਾ। ਭਾਈ ਉਹ ਸਮਝ ਲਓ ਧਰਮ ਜਗਤ ਦੇ ਵਿੱਚ ਲੈਣਾ ਜੀ ਗੁਰੂ ਨਾਨਕ ਬਾਬਾ ਜੀ ਦੇ ਸਪੁੱਤਰ ਹੈ। ਹੋ ਗਿਆ ਫੈਸਲਾ, ਲੈਣਾ ਜੀ ਸਪੁੱਤਰ ਨੇ। ਗੁਰੂ ਨਾਨਕ ਸਾਹਿਬ ਦਾ ਸਪੁੱਤਰ ਕੌਣ ਹੈ? ਲੈਣਾ, ਨਾ ਕਿ ਸ੍ਰੀ ਚੰਦ। ਲੈ ਹੋਰ ਪ੍ਰਮਾਣ ਲੈ ਲਓ, ਭਾਈ ਗੁਰਦਾਸ ਜੀ ਲਿਖਦੇ ਨੇ ਬਾਬਾਣੀ ਘਰ ਚਾਨਣ ਲੈਣਾ। ਗੁਰੂ ਨਾਨਕ ਬਾਬਾ ਜੀ ਦੇ ਘਰ ਦਾ ਚਾਨਣ ਲੈਣਾ ਜੀ ਹੈ, ਗੁਰਸਿੱਖ ਗੁਰੂ ਦੇ ਘਰ ਦਾ ਚਾਨਣ ਹੁੰਦਾ। ਸਿੱਧ ਹੋ ਗਿਆ, ਹਰ ਗੱਲ ਸਿੱਧ ਕਰਨੀ ਹੈ, ਪ੍ਰਮਾਣਾਂ ਤੋਂ ਸਿੱਧ ਲੈ ਲਓ। ਬਾਬਾਣੀ ਘਰ ਚਾਨਣ ਲੈਣਾ, ਫਿਰ ਨਾ ਭੁੱਲ ਜਾਓ ਕਿਤੇ ਸੱਚੀ ਅਮਰਤ ਕਥਾ ਚੱਲੀ ਹੈ ਪ੍ਰਮਾਣਾਂ ਰਾਹੀਂ। ਸੱਚੀ ਅਮਰਤ ਕਥਾ
ਬਸ ਜਾਣੀ ਕਿ ਇਹ ਸੱਚੀ ਕਥਾ ਅਸੀਂ ਸੁਣਨ ਦੀ ਹਿੰਮਤ ਕਰਨੀ ਹੈ। ਉਸੇ ਪੰਥ ਦੀ ਵਿਆਖਿਆ ਚੱਲ ਰਹੀ ਹੈ ਨਾ ਵੀ ਕਈ ਵਾਰੀ ਸੱਚੀ ਅੰਮ੍ਰਿਤ ਕਥਾ ਨਹੀਂ ਸੁਣੀ ਜਾਂਦੀ, ਗੱਪ ਸੁਣਾਓ ਫਿਰ ਜਾਣੀ ਕਿ ਸੁਣੀ ਜਾਂਦੇ ਆ। ਇਸ ਕਰਕੇ ਹੁਣ ਇਹ ਫੈਸਲਾ ਲੈ ਲਿਆ ਆਪਾਂ ਵੀ ਗੁਰੂ ਨਾਨਕ ਸਾਹਿਬ ਦਾ ਸੁਪੁੱਤਰ ਲੈਣਾ ਹੈ, ਗੁਰੂ ਨਾਨਕ ਸਾਹਿਬ ਦੇ ਘਰ ਦਾ ਚਾਨਣ ਲੈਣਾ ਜੀ ਹੈ, ਗੁਰਸਿੱਖ ਗੁਰੂ ਦੇ ਪੁੱਤ ਹੁੰਦੇ ਹੈ, ਪੰਜ ਪ੍ਰਮਾਣ ਤੁਹਾਨੂੰ ਦਿੱਤੇ। ਇਸ ਤੋਂ ਪਹਿਲਾਂ ਪੁੱਤਰੀ ਕੌਣ ਨਾ ਪਾਲਿਓ ਵਾਲਾ ਅਤੇ ਬਾਰਾਂ 'ਚੋਂ ਹੋਰ ਲੈ ਲਓ ਤਸੱਲੀ ਵਾਸਤੇ। ਕਿਤੇ ਭੱਟ ਸਾਹਿਬਾਨ ਲਿਖਦੇ ਹੈ, ਨਾਨਕ ਕੁੱਲ ਨਿਮਲ ਅਵਤਰਿਓ ਅੰਗਦ ਲੈਣੇ ਸੰਗ ਹੋ। ਕਹਿੰਦੇ ਗੁਰੂ ਨਾਨਕ ਬਾਬਾ ਜਿਹੜੀ ਕੁੱਲ ਹੈ ਨਾ ਉਹ ਨਿਰਮਲ ਕੁੱਲ ਹੈ, ਪਵਿੱਤਰ ਕੁੱਲ। ਭਾਵ ਜੋ ਗੁਰੂ ਬਿੰਦੀ ਕੁੱਲ ਨਹੀਂ ਮੰਨੀ ਜਾਂਦੀ, ਕੋਈ ਕਹਿੰਦੇ ਬੇਦੀ ਕੁੱਲ, ਇਹ ਕੁੱਲ ਨਾ ਨਾ ਧਰਮ ਜਗਤ 'ਚ ਨਹੀਂ ਗੱਲ ਮੰਨੀ ਜਾਂਦੀ, ਉਹ ਵੱਖਰੀ ਗੱਲ ਹੈ। ਪਰ ਇੱਥੇ ਕਿਹੜੀ ਮੰਨੀ ਜਾਊਗੀ ਕੁੱਲ, ਵੀ ਗੁਰੂ ਨਾਨਕ ਬਾਬਾ ਜੀ ਦੀ ਨਿਰਮਲ ਕੁੱਲ ਹੈ, ਭਾਵ ਜੋ ਪਵਿੱਤਰ ਮਾਰਗ ਦੁਨੀਆਂ ਨੂੰ ਦੱਸਿਆ ਵਾ, ਪਵਿੱਤਰ ਰਾਹ, ਉਸ ਪਵਿੱਤਰ ਮਾਰਗ ਨੂੰ ਤੋੜਨ ਵਾਸਤੇ ਅੱਗੇ ਕਹੋੜੇ ਅੰਗਦ ਲੈਣੇ ਸੰਗ ਹੋ। ਗੁਰੂ ਨਾਨਕ ਸਾਹਿਬ ਜੀ ਦੀ ਬੰਸਾਵਲੀ ਦੇ ਵਿੱਚ ਫਿਰ ਅੱਗੇ ਗੁਰੂ ਅੰਗਦ ਸਾਹਿਬ, ਫਿਰ ਅੱਗੇ ਗੁਰੂ ਅਮਰਦਾਸ ਸਾਹਿਬ, ਇਹ ਗੁਰੂ ਦੀ ਬੰਸਾਵਲੀ ਹੈ, ਗੁਰੂ ਸਤਨਾਮ ਥਾਂ ਥਾਂ ਗਿਣੀ ਜਾਣੀ ਹੈ, ਇਉਂ ਇਉਂ ਗਿਣੀ ਜਾਣੀ ਹੈ। ਤਾਂ ਤੇ ਨਾਨਕ ਕੁੱਲ ਨਿਮਲ ਅਵ ਤਰਿਓ ਅੰਗਦ ਲੈਣੇ ਸੰਗ ਹੋ। ਕਿਤੇ ਗੁਰਬਾਣੀ ਵਿੱਚ ਵਚਨ ਆਉਂਦਾ ਹੈ, ਪਿਓ ਦਾਦੇ ਜੇ ਵੇਹਾ ਪੋਤਾ ਪ੍ਰਵਾਨ। ਅਮਰਦਾਸ ਸਾਹਿਬ ਜੀ ਨੂੰ ਕੀ ਲਿਖਿਆ, ਗੁਰੂ ਨਾਨਕ ਸਾਹਿਬ ਦਾ ਪੋਤਾ ਲਿਖਿਆ, ਗੁਰੂ ਸਤਨਾਮ। ਉਮਰ ਦਾ ਫਰਕ ਸਿਰਫ 10 ਸਾਲ ਹੈ, ਭਾਵ ਦੁਨਿਆਵੀ ਜਗਤ ਦੀਆਂ ਗੱਲਾਂ ਧਰਮ ਜਗਤ ਨਹੀਂ ਹੁੰਦੀਆਂ। ਆਪ ਜੀ ਨੂੰ ਪਤਾ ਹੋਵੇਗਾ 1469 ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਅਤੇ 1479 ਦੇ ਵਿੱਚ ਅਮਰਦਾਸ ਸਾਹਿਬ ਵਿਸ਼ੇਸ਼ ਤੌਰ 'ਤੇ ਜਨਮ ਹੋਇਆ। ਦਾ ਫਰਕ 10 ਸਾਲ ਦਾ, ਪਰ ਧਰਮ ਜਗਤ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਪੋਤਾ ਹੈ ਅਮਰਦਾਸ। ਧਰਮ ਜਗਤ ਵਿੱਚ ਕੁੱਲ ਕਿਹੜੀ ਹੁੰਦੀ ਹੈ? ਹੋਰ ਅੱਗੇ ਦੇਖੋ ਆਚਾਰਜ, ਫਿਰ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੇ ਪੁੱਤਰ ਹੈ, ਪਿਓ ਦਾ ਦੇਖੋ। ਪਰ ਜੇ ਦੁਨਿਆਵੀ ਹਿਸਾਬ ਲਾਵਾਂਗੇ ਤਾਂ ਗੁਰੂ ਅੰਗਦ ਸਾਹਿਬ ਜੀ ਨਾਲੋਂ ਅਮਰਦਾਸ ਸਾਹਿਬ ਜੀ ਤਕਰੀਬਨ 29.5 ਸਾਲ ਸਰੀਰਕ ਉਮਰ ਵਿੱਚ ਵੱਡੇ ਹੈ। ਪਰ ਧਰਮ ਜਗਤ ਦੇ ਵਿੱਚ ਕੀ ਹੈ ਕਿ ਧਰਮ ਜਗਤ ਦੇ ਵਿੱਚ ਕਿ ਪੁੱਤ ਹੈ ਜਿਹੜਾ ਉਹ ਧਰਮੀ ਬਾਪ ਦੇ ਨਾਲੋਂ 29.5 ਸਾਲ ਵੱਡਾ ਹੈ। ਗੁਰੂ ਸਤਨਾਮ ਹੁਣ ਤਾਂ ਅੰਕੜੇ ਦੇ ਤੇ ਸਾਰੇ ਕੁੱਲ ਕਿਵੇਂ ਵੇਖਣੀ ਹੁੰਦੀ ਹੈ? ਅਤੇ ਅਸੀਂ ਉਹ ਚੱਕੀ ਫਿਰਦੇ ਹਾਂ, ਜਾਣੀ ਕਿ ਬਿੰਦੀ ਕੁੱਲ ਨੂੰ ਪੁੱਤਰ ਹੈ ਜੀ, ਗੁਰੂ ਨਾਨਕ ਦਾ ਪੁੱਤਰ ਹੈ ਜੀ, ਸ੍ਰੀ ਚੰਦ ਪੁੱਤਰ ਹੈ ਜੀ, ਨੰਗਾ ਪਾਤੇ ਕਰਦੇ ਹੋ ਜੀ, ਪੁੱਤਰ ਹੈ ਜੀ, ਪੁੱਤਰ ਕੌਣ ਹੁੰਦਾ? ਸੋ ਇੱਦਾਂ ਇੰਨੇ ਪ੍ਰਮਾਣ ਦਾਸ ਨੇ ਤੁਹਾਨੂੰ ਦੇ ਦਿੱਤੇ, ਮੇਰੇ ਖਿਆਲ ਤਸੱਲੀ ਸਾਰਿਆਂ ਦੀ ਹੋ ਗਈ ਜਿਹਨਾਂ ਦਾ ਬਾਣੀ ਨਾਲ ਪਿਆਰ ਹੈ, ਸੱਚੀ ਕਥਾ ਨਾਲ ਪਿਆਰ ਹੈ, ਪ੍ਰਮਾਣ ਤੁਹਾਨੂੰ ਦੇ ਦਿੱਤੇ ਸਾਰੇ। ਸੋ ਸਿੱਧ ਹੋ ਗਿਆ ਜੀ, ਇਦੂ ਇੰਨੇ ਪ੍ਰਮਾਣ ਦੇਣ ਤੋਂ ਬਾਅਦ ਕਹਿ ਸਕਦਾ ਨਾ ਸਿੱਧ ਹੋ ਗਿਆ ਵੀ ਧਰਮ ਜਗਤ ਦੇ ਵਿੱਚ ਜਾਣੀ ਕਿ ਦੁਨਿਆਵੀ ਰਿਸ਼ਤੇਦਾਰੀ ਨੂੰ ਕੋਈ ਮਾਨਤਾ ਨਹੀਂ। ਹੋਰ ਪ੍ਰਮਾਣ ਲੈ ਲਓ ਇਸ ਗੱਲ ਦੇ ਇਤਿਹਾਸ ਦਾ। ਪਿਰਥੀ ਚੰਦ 3ਜੇ ਪਾਤਸ਼ਾਹ ਦਾ ਦੋਹਤ ਹੈ, 4ਥੇ ਪਾਤਸ਼ਾਹ ਜੀ ਦਾ ਪੁੱਤ ਹੈ, 5ਵੇਂ ਪਾਤਸ਼ਾਹ ਜੀ ਦਾ ਭਾਈ ਹੈ, 6ਵੇਂ ਪਾਤਸ਼ਾਹ ਜੀ ਦਾ ਤਾਇਆ ਹੈ। ਪਰ ਆਮ ਤੌਰ 'ਤੇ ਸਟੇਜਾਂ 'ਤੇ ਪਿਰਥੀਆ ਕਿਹਾ ਜਾਂਦਾ ਨਾ, ਪਿਰਥੀਆ ਮੀਨਾ ਮੀਨੇ ਕਿਹਾ ਜਾਂਦਾ, ਮੀਨੇ ਭਾਈ ਗੁਰਦਾਸ ਜੀ ਨੇ ਲਿਖਿਆ, ਮੀਨਾ ਹੋਇਆ ਪਿਰਥੀਆ, ਕੱਢ ਕੱਢ ਡੇਢ ਬਰਲ ਚਲਾਇਆ, ਮੀਨਾ ਮੀਸਣਾ ਕਪਟੀ। ਫਿਰ ਜੇ ਕਿਸੇ ਨੇ ਵੀ ਅੱਜ ਤੱਕ 4 ਪਾਤਸ਼ਾਹਾਂ ਦੇ ਨੇੜੇ ਦੇ ਰਿਸ਼ਤੇਦਾਰ ਨੇ, ਉਹ ਦੁਨਿਆਵੀ ਜਗਤ ਦੀ ਗੱਲ ਸਮਝਾਉਣੀ ਪੈਂਦੀ ਹੈ,
ਨੇੜੇ ਦੇ ਰਿਸ਼ਤੇਦਾਰ ਨੂੰ ਪਿਰਥੀਆ ਕਹਿਣ 'ਤੇ ਇਤਰਾਜ਼ ਨਹੀਂ ਕੀਤਾ ਤਾਂ ਸ਼੍ਰੀ ਚੰਦ ਨੂੰ ਖੋਟਾ ਕਹਿਣ 'ਤੇ ਇਤਰਾਜ਼ ਕਿਉਂ? ਬੋਲੋ ਸਤਨਾਮ, ਜਦਕਿ ਸ਼੍ਰੀ ਚੰਦ ਨੂੰ ਖੋਟਾ ਤਾਂ ਬਾਣੀ 'ਚ ਲਿਖਿਆ ਹੋਇਆ। ਇਹ ਕਹਾਣੀ ਕੀ ਬਣੀ? ਪਿਰਥੀ ਚੰਦ ਬਾਰੇ ਕਿਸੇ ਨੇ ਇਤਰਾਜ਼ ਕੀਤਾ? ਕਦੇ ਨਹੀਂ ਕੀਤਾ ਹੋਣਾ। ਫਿਰ ਜੇ ਦੁਨਿਆਵੀ ਰਿਸ਼ਤੇਦਾਰ ਇਹਨੂੰ ਮਾਣ ਦੇਵਾਂਗੇ ਤਾਂ ਫਿਰ ਪਿਰਥੀ ਚੰਦ ਤਾਂ ਸ਼੍ਰੀ ਚੰਦ ਤੋਂ ਵੀ ਵੱਧ ਮਾਣ ਦਾ ਹੱਕਦਾਰ ਹੈ, ਕਿਉਂਕਿ ਪਿਰਥੀ ਚੰਦ ਚਾਰ ਪਾਤਸ਼ਾਹੀਆਂ ਦਾ ਰਿਸ਼ਤੇਦਾਰ ਹੈ ਨੇੜੇ ਦਾ। ਸ਼੍ਰੀ ਚੰਦ ਤਾਂ ਗੁਰਨਾਥ ਸਾਹਿਬ ਦਾ ਸੁਪੁੱਤਰ ਹੈ, ਪਿਰਥੀ ਚੰਦ ਤੀਜੇ ਪਾਤਸ਼ਾਹ, ਉਹ ਤਾਂ ਚੌਥੇ ਪਾਸ਼ਾ ਦਾ ਪੁੱਤ, ਪੰਜਵੇਂ ਪਾਸ਼ਾ ਦਾ ਭਾਈ, ਛੇਵੇਂ ਪਾਸ਼ਾ ਦਾ ਪਾਇਆ, ਅੱਗੇ ਤੇ ਅੱਗੇ ਮਰਾਉਣਾ ਤਾਂ ਹੋਰ ਮਿਲਾਓ। ਸੋਚੋ ਜਰਾ, ਹਰ ਗੱਲ ਸਮਝ। ਰਾਮ ਰਾਏ ਕੌਣ ਹੈ? ਸੱਤਵੇਂ ਪਾਤਸ਼ਾਹ ਦਾ ਪੁੱਤ। ਕੋਈ ਪੁੱਤ ਨੂੰ ਮਾਨਤਾ ਹੈ? ਜਦੋਂ ਇੱਕ ਪੰਗਤੀ ਬਦਲੀ, ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ, ਮਿੱਟੀ ਮੁਸਲਮਾਨ ਕੀ ਸ਼ੁੱਧ ਪਾਠ ਹੈ, ਇਹਨੇ ਕੀ ਕਿਹਾ? ਮਿੱਟੀ ਬੇਈਮਾਨ ਕੀ। ਖੁਸ਼ ਕਰਨ ਵਾਸਤੇ ਚਾਹੁੰਦਾ ਤਾਂ ਸਹੀ ਅਰਥ ਸੁਣਾ ਸਕਦਾ ਸੀ, ਥਿੜਕ ਗਿਆ ਵੀ ਚਲੋ ਪ੍ਰਭਤਾ ਬਣੀਏ, ਵਡਿਆਈ ਬਣੀਏ। ਪ੍ਰਭਤਾ ਦੀ ਭੁੱਖ ਵਿੱਚ ਗੁਰੂ ਤੋਂ ਬੇਮੁੱਖ ਹੋ ਗਿਆ ਨਾ, ਭਾਵ ਕਿ ਜਿਹੜਾ ਕਿਸੇ ਦਾ ਮੂੰਹ ਰੱਖਣ ਵਾਸਤੇ ਗੁਰਬਾਣੀ ਬਦਲਣ ਦੀ ਕੋਸ਼ਿਸ਼ ਕਰੇ ਗੁਰੂ ਤੋਂ ਬੇਮੁੱਖ ਹੋ ਜਾਂਦਾ। ਅੱਜ ਵੀ ਜੇ ਕੋਈ ਵੀ ਅੱਜ ਪ੍ਰਚਾਰਕ ਮੇਰੇ ਸਮੇਤ ਗੁਰਬਾਣੀ ਦੀ ਗੱਲ ਕਹਿਣ ਤੋਂ ਝਿਜਕਦਾ ਵੀ ਕਿਤੇ ਗੁੱਸੇ ਨਾ ਹੋ ਜੇ, ਚੱਲ ਪਾਸੇ ਦੀ ਲੰਘ ਚੱਲ ਗਈ, ਕਿਤੇ ਪ੍ਰਭਤਾ 'ਚ ਫਰਕ ਨਾ ਪੈ ਜੇ, ਤਾਂ ਬਸ ਉਹਦਾ ਹਾਲ ਵੀ ਰਾਮ ਰਾਜ ਵਾਲੀ ਹੋਣਾ। ਚਲੋ ਸਤਨਾਮ, ਸਿੱਖਿਆ ਲੈਣੀ ਹੁੰਦੀ ਹੈ। ਜਿਹੜਾ ਗੁਰੂ ਦੀ ਗੱਲ ਸੱਚੀ ਕਹਿਣ ਤੋਂ ਥਿੜਕਦਾ ਨਾ, ਕੋਈ ਅਦਲਾ ਬਦਲੀ ਦੀ ਕੋਸ਼ਿਸ਼ ਕਰਦਾ, ਬਸ ਉਹ ਗੁਰੂ ਤੋਂ ਬੇਮੁੱਖ ਹੋ ਜਾਂਦਾ। ਹੁਣ ਰਾਮ ਰਾਜ ਥਿੜਕ ਗਿਆ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਤਾਂ ਉਹਨੇ ਪੁੱਛਿਆ ਵੀ ਆਹ ਕਾਹਤੇ ਲਿਖੇ? ਮਿੱਟੀ ਮੁਸਲਮਾਨ ਕੋਈ ਅਰਥ ਕਰਕੇ ਸੁਣਾ ਦਿੰਦਾ ਵੀ ਇਹ ਕੋਈ ਜਾਣੀ ਕਿ ਤੌਹੀਨ ਨਹੀਂ ਕੀਤੀ ਹੋਈ, ਇਹ ਤਾਂ ਗੁਰੂ ਨਾਨਕ ਬਾਬਾ ਜੀ ਨੇ ਸੱਚ ਕਿਹਾ ਵੀ ਜਿੱਥੇ ਮੁਰਦਾ ਦੱਬ ਦਿੱਤਾ ਜਾਂਦਾ ਸਦੀਆਂ ਬਾਅਦ ਉੱਥੇ ਚੀਕਨੀ ਮਿੱਟੀ ਹੋ ਜਾਂਦੀ ਹੈ, ਫਿਰ ਉਸ ਮਿੱਟੀ ਦਾ ਭਾਂਡਾ ਬਣਾ ਕੇ ਭੁਮਿਆਰ ਵੀ ਆਦੀ ਵਿੱਚ ਪਾ ਦਿੰਦਾ, ਕਿਆਮਤ ਦੇ ਸਿਧਾਂਤ ਨੂੰ ਕੱਟ ਦਿੱਤਾ। ਜਿਹੜਾ ਤੁਸੀਂ ਕਹਿੰਦੇ ਹੋ ਵੀ ਮੁਰਦੇ ਜਿਉਂਦੇ ਹੋਣਗੇ, ਜਿਉਂਦੇ ਨਹੀਂ ਹੋਣੇ, ਜਿੱਥੇ ਮਨੁੱਖਾ ਸਿਰ ਦੱਬ ਦਿੱਤਾ ਜਾਂਦਾ ਸਦੀਆਂ ਬਾਅਦ ਚੀਕਨੀ ਮਿੱਟੀ ਹੋ ਜਾਂਦੀ ਹੈ, ਭਾਂਡਾ ਬਣ ਕੇ ਆਦਿ ਤੱਕ ਵੀ ਪਹੁੰਚ ਜਾਂਦਾ। ਇਹ ਸੱਚ ਹੈ। ਅੱਜ ਸਾਇੰਸਦਾਨ ਭੂ ਵਿਗਿਆਨੀ ਵੀ ਮੰਨ ਗਏ ਵੀ ਚੀਕਨੀ ਮਿੱਟੀ ਉੱਥੇ ਹੁੰਦੀ ਹੈ ਜਿੱਥੇ ਸਦੀਆਂ ਪਹਿਲਾਂ ਮੁਰਦੇ ਦੱਬੇ ਗਏ। ਗੁਰੂ ਸਤਨਾਮ, ਇਹ ਤਾਂ ਸੱਚ ਹੈ। ਨਿੰਦਾ ਥੋੜ੍ਹਾ ਸੱਚੀ ਗੱਲ ਕਹਿਣੀ, ਨਿੰਦਾ ਨਹੀਂ ਹੁੰਦੀ, ਝੂਠ ਤੇ ਕਿੰਤੂ ਹੈ ਇਹ ਕਿ ਪਜਾਣੀਆਂ ਨੇ ਗੱਲ ਹਲਾਤੀ ਵੀ ਜਿਉਂਦੇ ਹੋਣਗੇ ਮੁਰਦੇ ਨਾ। ਸੱਚ ਗਿਆਨ ਕਰਤਾ ਗੁਰੂ ਨਾਨਕ ਬਾਬਾ ਜੀ ਦਾ ਵਿਰੋਧ ਥੋੜ੍ਹਾ, ਭਾਈ ਮਰਦਾਨਾ ਜੀ ਤਾਂ ਰਵਾਬੀ ਹੈ ਮੇਰੇ ਗੁਰੂ ਨਾਨਕ ਬਾਬਾ ਜੀ ਦਾ, ਇਹ ਥੋੜ੍ਹਾ ਵੀ ਉਹਨਾਂ ਦਾ ਵਿਰੋਧ ਹੈ ਕਿਸੇ ਨਾਲ, ਸੱਚੀ ਗੱਲ ਕਹਿ ਦੇਣੀ ਹੈ, ਸੱਚੀ ਗੱਲ ਕਹਿਣਾ ਮਿੰਟਾ ਉਹਦੇ ਕਹਿ ਦਿਓ ਤਾਂ ਸੱਚੀ ਗੱਲ। ਸੱਚ ਝੂਠ ਤੇ ਕਿੰਤੂ ਕਰਨਾ ਨਿੰਦਾ ਨਹੀਂ ਹੁੰਦੀ, ਤੁਹਾਡੇ ਦੁਆਲੇ ਦੱਸ ਦਿਆਂ ਜਿਵੇਂ ਗੁਰੂ ਨਾਨਕ ਬਾਬਾ ਜੀ ਨੇ ਕਿੰਤੂ ਕਰਨ ਜਿਉਦੀ ਵਹਿਮ ਕਰਦੇ ਸੀ ਵੀ ਕੀੜਾ ਮਕੌੜਾ ਨਾ ਮਰ ਜੇ, ਇਹਨੇ ਦੇਖ ਲਾ ਧਰਮ। ਗੁਰੂ ਨਾਨਕ ਬਾਬਾ ਜੀ ਨੇ ਕੀ ਕਹਿਤਾ? ਦੇਖੋ ਸਰੇਵੜਿਆਂ ਨੂੰ, ਜੈਨੀਆਂ ਨੂੰ ਸਪਸ਼ਟ ਕਹਿ ਦਿੱਤਾ, ਕਹਿੰਦੇ ਭੇਡਾਂ ਵਾਂਗੀ ਸਿਰ ਖੋਹਾਂ ਭਰਿਆਂ ਹੱਥ ਸੁਹਾਈ, ਫੋਲ ਫਦੀਹਤ ਮੋਹੇ ਲੈਣ ਭੜਾਸਾ ਪਾਣੀ ਦੇਖ ਸਲਾਹੀ, ਕਹਿੰਦੇ ਹੱਥ ਭਰ ਲਏ ਸਵਾਹ ਦੇ ਨਾਲ, ਕਹਿੰਦੇ ਭੇਡਾਂ ਵਾਂਗੂ ਨਾ ਜੜਾਂ ਦੇ ਵਿੱਚੋਂ ਕੇਸ ਪੁੱਟ ਦਿੱਤੇ, ਕਹਿੰਦੇ ਕਿਤੇ ਜੂਆ ਨਾ ਪੈ ਜਾਣ, ਜੂਆ ਮਾਰਨਾ ਤਾਂ ਪਾਪ ਹੁੰਦਾ, ਕਹਿੰਦੇ ਚੱਲ ਕੇਸ ਹੀ ਪੱਟ ਦਿੰਦੇ ਸੀ ਭੇਡਾਂ ਨੂੰ, ਭੇਡਾਂ ਵਾਂਗੀ ਕਿਹਾ ਕਿ ਉਹਨਾਂ, ਕਹਿੰਦੇ ਭੇਡਾਂ ਨੂੰ ਕੇਸ ਪਟਾ ਦਿੱਤੇ ਜੜਾਂ 'ਚੋਂ ਸਵਾਹ ਲਾ ਲਾ ਕੇ। ਫਿਰ ਕਹਿੰਦੇ ਕਿਤੇ ਮੈਦਾਨ ਜਾ ਕੇ ਮਾਊਸ ਰੋਲਦੇ ਫਿਰਦੇ ਹੈ, ਕਿਸੇ ਵਿੱਚ ਕੋਈ ਕੀੜਾ ਮਕੌੜਾ ਨਾ ਕਿਤੇ ਮਰ ਜਾਵੇ, ਧਰਮ ਹੈ ਗੁਰੂ ਜੀ ਕਹਿੰਦੇ ਇਹ। ਤਾਂ ਤੇ ਕਹਿਣ ਦਾ ਭਾਵ ਏਦਾਂ ਗੁਰੂ ਨਾਨਕ ਸਾਹਿਬ ਜੀ ਜੋ ਧਰਮ ਦੇ ਨਾਂ 'ਤੇ ਕੁਛ ਹੋਰ ਹੀ ਫੈਲ ਜਾਂਦਾ, ਉਹ ਸਾਰਾ ਕੁਝ ਕੱਟਿਆ। ਕਿਸੇ ਦਿਨ ਫਿਰ ਆਪਾਂ ਦਰਸ਼ਨ ਕਰਾਂਗੇ ਬਾਣੀ 'ਚੋਂ, ਕੰਸੈਪਟ ਲਾਵਾਂਗੇ ਕਿ ਗੁਰੂ ਨਾਨਕ ਦਰਸ਼ਨ ਕਈ ਦਿਨ ਚੱਲਣਾ, ਫਿਰ ਉਹ ਆਪਾਂ ਬਾਅਦ 'ਚ ਗੱਲ ਕਰਾਂਗੇ। ਤਾਂ ਤੇ ਏਦਾਂ ਗੱਲ ਚੱਲੀ ਸੀ ਝੂਠ 'ਤੇ ਕਿੰਤੂ। ਸੋ ਰਾਮ ਰਾਏ ਸੱਚੀ ਗੱਲ ਕਹਿਣ ਤੋਂ ਥਿੜਕ ਗਿਆ,
ਉਹਨੇ ਕਿਹਾ ਵੀ ਚੱਲ ਇਹਨਾਂ ਨੂੰ ਖੁਸ਼ ਕਰ ਦਿੰਦੇ ਆਪਾਂ। ਕਹਿੰਦਾ ਕਾਹਨੂੰ ਜੀ, ਤਾਂ ਛਾਪੇ ਦੀ ਗਲਤੀ ਹੋ ਗਈ ਹੋਊਗੀ, ਅਸਲ ਪਾਠ ਤਾਂ ਮਿੱਟੀ ਬੇਈਮਾਨ ਕੀ ਹੈ। ਰਾਮ ਰਾਏ ਕਹਿੰਦਾ ਸੱਤਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਸੱਤਵੇਂ ਪਾਤਸ਼ਾਹ ਕਹਿੰਦੇ ਜਿੱਧਰ ਮੂੰਹ ਉੱਧਰ ਤੁਰ ਜੇ, ਮੁਣਕੇ ਨਹੀਂ ਮੱਥੇ ਲਾਉਣਾ, ਸਾਨੂੰ ਪੁੱਤ ਨਹੀਂ ਪਿਆਰਾ, ਸਾਨੂੰ ਤਾਂ ਗੁਰਬਾਣੀ ਦਾ ਸੱਚ ਪਿਆਰਾ ਹੈ। ਸੱਤਵੇਂ ਪਾਤਸ਼ਾਹ ਨੇ ਬਾਣੀ ਦੇ ਪਿਆਰ ਵਿੱਚ ਪੁੱਤ ਛੇੜ ਦਿੱਤਾ। ਗੁਰੂ ਸਤਨਾਮ, ਕਿਹੜੇ ਪੁੱਤ ਦੀ ਗੱਲ ਕਰਦੇ ਅਸੀਂ, ਕਿਹੜੇ ਪੁੱਤਾਂ ਦੀ ਗੱਲ ਕਰਦੇ ਹਾਂ ਅਸੀਂ, ਕਿਹੜੇ ਤਲ 'ਤੇ ਖੜ੍ਹੇ ਹਾਂ। ਉਹ ਕਹਿੰਦੇ ਸਾਨੂੰ ਪੁੱਤ ਨਹੀਂ ਪਿਆਰਾ, ਅਸੀਂ ਮੱਲੋ ਮੁੜੀ ਕਹੀ ਜਾਂਦੇ ਹਾਂ ਪੁੱਤ ਹੈ ਜੀ, ਪੁੱਤ ਹੈ ਜੀ, ਪੁੱਤ ਲੈਂਦਾ। ਉਹ ਕਹਿੰਦੇ ਸਾਨੂੰ ਪੁੱਤ ਨਹੀਂ ਪਿਆਰਾ, ਸਾਨੂੰ ਬਾਣੀ ਦਾ ਸੱਚ ਪਿਆਰਾ। ਇਹਨੂੰ ਕਹਿੰਦੇ ਮੁੜ ਕੇ ਨਮੱਥੇ ਲੱਗੇ, ਉਹ ਸਰਕਾਰੀ ਹੋ ਗਿਆ ਸੀ ਨਾ, ਰਾਮ ਰਾਏ ਦੂਣ ਦੇ ਵਿੱਚ ਜ਼ਮੀਨ ਦਿੱਤੀ ਉਹਨੂੰ, ਸੋਚੋ ਜਰਾ ਸਰਕਾਰੀ ਬੰਦਾ ਬਣ ਗਿਆ ਸੀ ਮੁੜ ਕੇ। ਤਦ ਇੱਦਾਂ ਇਹਨਾਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਪੁੱਤ ਤਾਂ ਇਹ ਵੀ ਹੈ, ਹੁਣ ਪੁੱਤਾਂ ਦੀ ਗੱਲ ਚੱਲੀ ਹੈ, ਧੀਰ ਮੱਲ ਪੁੱਤਰ ਹੈ ਛੇਵੇਂ ਪਾਤਸ਼ਾਹ ਜੀ ਦਾ, ਅਤੇ ਛੇਵੇਂ ਪਾਤਸ਼ਾਹ ਨੇ ਕੀ ਕਿਹਾ, ਦੂਜਾ ਪਿਰਥਿਆ ਜਾ ਮੁੜਿਆ ਤਾਂ। ਅਤੇ ਫਿਰ ਧੀਰ ਮੱਲ ਨੇ ਕੀ ਕੀਤਾ ਸੀ ਪਤਾ ਤੁਹਾਨੂੰ, ਨੌਵੇਂ ਪਾਤਸ਼ਾਹ 'ਤੇ ਗੋਲੀ ਚਲਵਾਈ ਛੀਹੇ ਮਸੰਦ ਰਾਹੀਂ, ਗੁਰੂ ਘਰ ਦੇ ਬਰਾਬਰ ਸਰਕਾਰੀ ਸ਼ਹਿਰ 'ਤੇ ਫਿਰ ਗੱਦੀ ਚਲਾਈ ਧੀਰ ਮੱਲ ਨੇ। ਧੀਰ ਮੱਲੀਆਂ ਦੀ ਗੱਦੀ ਦਾ ਪੰਜਵਾਂ ਵਾਰਸ ਕੌਣ ਹੈ, ਬੜਾ ਭਾਗੂ। ਜੇ ਸਾਡੇ ਵਿੱਚ ਨਾ ਜਦੋਂ ਗਿਆਨ ਵੀ ਸਾਡੇ ਵਿੱਚ, ਯਾਨੀ ਕਿ ਤੁਰੇ ਫਿਰਦੇ ਨੂੰ ਉੱਥੇ ਬੜਭਾਗੂ ਦੇ ਸਿਰ ਘੁਮਾਉਂਦੇ, ਧੌੜੀਧਾਰ ਧੌੜੀਧਾਰ ਕਰਦੇ, ਗੰਦ ਪਾਇਆ ਇਹਨਾਂ ਬੜਭਾਗੀਆਂ ਨੇ ਉੱਥੇ, ਬੜਾ ਅਸ਼ਲੀਲਤਾ ਅਤੇ ਹੋਰ ਕੀ ਕੁਛ। ਇਹ ਬੜਭਾਗੂ ਦੀ ਗੱਦੀ ਜਿਹੜੀ ਧੀਰ ਮੱਲ ਦੀ ਪੰਜਵੀਂ ਗੱਦੀ ਹੈ, ਭਾਵ ਕਿ ਗੁਰੂ ਤੇਗ ਬਹਾਦਰ 'ਤੇ ਗੋਲੀ ਚਲਾਉਣ ਦੀ ਪੰਜਵੀਂ ਗੱਦੀ ਹੈ ਬੜਭਾਗੂ। ਇਹਨਾਂ ਬੜਭਾਗਾਂ ਨੂੰ ਬੜਾ ਚੈਲੰਜ ਕੀਤਾ ਸੀ ਪੰਜਾਬ ਦੇ ਵਿੱਚ, ਤੁਸੀਂ ਕਹਿੰਦੇ ਉਹਨਾਂ ਵੀ ਸਾਡੇ ਕੋਲ ਭੂਤਾਂ ਦਾ ਮਹਿਕਮਾ, ਸਾਡਾ ਨਾਰ ਸਿਉਂ ਵੀਰ ਹੈ, ਇਹ ਭੂਤ ਫੜ ਕੇ ਲਿਆਉਂਦਾ। ਮੈਂ ਬੜਾ ਚੈਲੰਜ ਕੀਤਾ ਵੀ ਤੁਹਾਡਾ ਨਾਰ ਸਿਉਂ ਵੀਰ ਮੇਰੇ ਘਰ ਭੇਜ ਦਿਓ, ਨਾਲੇ ਪੰਜ ਸੱਤ ਭੂਤ ਲੈ ਆਵੇ ਨਾਲ, ਛੱਡ ਜੀ ਮੇਰੇ ਘਰ। ਡੇਟ ਮੰਗੀ ਇਹਨਾਂ ਤੋਂ ਬੜਭਾਗੀਆਂ ਤੋਂ ਵੀ ਡੇਟ ਦੱਸ ਦਿਓ ਮੈਨੂੰ, ਤੁਹਾਡਾ ਨਾਰ ਸਿਉਂ ਕਿੱਦੇ ਆਓ ਜੀ, ਮੈਨੂੰ ਪੱਕਾ ਟਾਈਮ ਦੱਸ ਦਿਓ ਤਾਂ ਮੈਂ ਖੰਡਾ ਲੈ ਕੇ ਗੇਟ 'ਤੇ ਖੜ੍ਹ ਕੇ ਡੀਕ ਪਵਾਂ ਤੁਹਾਡਾ ਨਾਰ ਸਿਉਂ। 15 ਸਾਲ ਹੋ ਗਏ ਨਾਰ ਸਿਉਂ ਮੈਨੂੰ ਨਹੀਂ ਕਹਿ ਬੋਲੋ ਹੱਥ ਨਾਲ, ਮੈਂ ਡੀਕੂਆਂ ਤੁਹਾਡੇ ਨਾਰ ਸਿਉਂ। ਲੋਕਾਂ ਨੂੰ ਡਰ ਕੇ ਲੋਕਾਂ ਕੋਲ ਗਿਆਨ ਨਹੀਂ ਡਰਾ ਦਿੰਦੇ ਨੇ ਵੀ ਤੁਹਾਡਾ ਨਾਰ ਸਿਉਂ ਕਿੱਥੇ ਹੈ, ਮੈਨੂੰ ਭੇਜ ਦਿਓ, ਮੈਂ ਡੀਕੂਆਂ ਗੇਟ 'ਤੇ ਖੜ੍ਹ ਕੇ, ਗੇਟ 'ਤੇ ਖੜ੍ਹ ਕੇ ਡੀਕੂਆਂ ਇਸ ਨੂੰ। ਅਤੇ ਜਿੰਨੇ ਦੁਨੀਆਂ ਦੇ ਭੂਤ ਪਰੇ ਤਾਂ ਪੰਚਪ੍ਰੀਤ ਸਿੰਘ ਦੇ ਘਰ ਵਾੜ ਲਿਓ, ਜੇ ਬੜਭਾਗੂ ਕੁਛ ਨਹੀਂ ਕਰ ਸਕੇ। ਚਲੋ ਭੂਤ ਪ੍ਰੇਤ ਦਾ ਕੰਸੈਪਟ ਕਦੇ ਫੇਰ ਲਵਾਂਗੇ, ਇਹ ਵੀ ਦੱਸਾਂਗੇ ਤੁਹਾਨੂੰ ਭੂਤ ਪ੍ਰੇਤ ਕੀ ਹੈ, ਜਿਹਨੇ ਪਹਿਲਾਂ ਰਿਕਾਰਡਿੰਗ ਸੁਣੀ ਹੈ ਸ਼ਾਇਦ ਪਤਾ ਬਹੁਤ। ਚਲੋ ਤਾਂ ਤੇ ਹਾਂਜੀ ਗੱਲ ਚੱਲਦੀ ਸੀ ਵੀ ਇੱਦਾਂ ਝੂਠੀਆਂ ਕਹਾਣੀਆਂ ਫੈਲਾਤੀਆਂ, ਨਾਰ ਸਿੰਘ ਆ ਜੀ ਉਹ ਭੂਤ ਫੜ ਕੇ ਲਿਆਉਂਦਾ ਜੀ, ਉਹ ਬੜਭਾਗੂ ਦੇ ਹੁਕਮ 'ਚ ਚੱਲਦਾ, ਬਿਲਕੁਲ ਝੂਠੀ ਕਹਾਣੀ ਹੈ। ਪਹਿਲੀ ਗੱਲ ਤਾਂ ਬੜਭਾਗੂ 'ਚ ਤਾਕਤ ਕੋਈ ਨਹੀਂ, ਇਹ ਤਾਂ ਗੁਰੂ ਅਤੇ ਗੁਰੂ ਚਲਾਉਣ ਵਾਲੀਆਂ ਗੱਦੀਆਂ ਸਰਕਾਰੀ, ਜਦੋਂ ਸਰਕਾਰੀ ਗੱਦੀਆਂ ਸਰਕਾਰੀ ਸ਼ਹਿਰ 'ਤੇ ਚੱਲੀਆਂ, ਸੋਚੋ ਜ਼ਰਾ ਕੋਈ ਨਾਰ ਸਿਉਂ ਨਹੀਂ ਕੀਤੀ, ਕੋਈ ਭੂਤ ਨਹੀਂ ਫੜ ਕੇ ਲਿਆਉਂਦਾ, ਭਾ ਦੁਨੀਆਂ ਝੂਠੀ ਕਹਾਣੀ ਦੇ ਮਗਰ ਲਾ ਕੋਈ ਇੱਕ ਝੂਠੀ ਕਹਾਣੀ ਚੱਲ ਗਈ, ਇਹ ਤੁਹਾਡੇ ਦਾ ਚੱਲ ਗਿਆ। ਝੂਠੀ ਕਹਾਣੀ ਦੇ ਆਧਾਰ ਦੇ ਉੱਤੇ ਯਾਨੀ ਕਿ ਚੱਲਦਾ ਸਾਰਾ ਕੁਛ, ਇਸ ਕਰਕੇ ਇਹ ਝੂਠੀਆਂ ਕਹਾਣੀਆਂ ਨੂੰ ਨਾ ਮੰਨਿਆ ਕਰੋ। ਬਸ ਝੂਠੀ ਕਹਾਣੀ, ਬੜੀਆਂ ਝੂਠੀਆਂ ਕਹਾਣੀਆਂ ਚੱਲਦੀਆਂ, ਕਿੰਨੀਆਂ ਕਿਸਨਾਵਾਂ ਬੜੀਆਂ। ਇਹ ਕੋਈ ਅੰਮ੍ਰਿਤਸਰ ਦੇ ਇਲਾਕੇ ਦੇ ਸਿੰਘ ਬੈਠੇ ਹੋਣ, ਉੱਧਰ ਝੂਠੀ ਕਹਾਣੀ ਚੱਲ ਗਈ, ਇੱਕ ਝੂਠੀ ਫੈਲਾਤੀ, ਕਹਿੰਦੇ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ ਫਤਿਆ ਤੇਰੀ ਕਬਰ ਦੇ ਉੱਤੇ ਸਾਡੇ ਸਿੱਖ ਖੀਰ ਚੜ੍ਹਾਇਆ ਕਰਨਗੇ, ਅਤੇ ਨਾ ਗਿਆਨ ਨੂੰ ਸਮਝਿਆ, ਕਿਸੇ ਨੇ ਝੂਠੀ ਕਹਾਣੀ ਫੈਲਾਤੀ, ਅਤੇ ਸਿੱਖਾਂ ਨੇ ਚੱਕੀਆਂ ਢੋਲੀਆਂ, ਬਸ ਉਸੇ ਵੇਲੇ ਕੀ ਹੋਇਆ, ਫਤਿਹ ਦੀ ਕਬਰ ਨੂੰ ਚੱਕ ਲਏ ਉੱਥੇ ਲੈ ਕੇ ਢੋਲੀਆਂ, ਤੁਰ ਪਏ ਉੱਧਰ ਨੂੰ, ਤੂੰ ਕਿੱਧਰ ਜਾਂਦੇ ਹੋ ਆਪਾਂ, ਉਹ ਕਿਹਾ ਸੀ ਜੀ ਗੁਰੂ ਅਰਜਨ ਸਾਹਿਬ ਨੇ, ਦਿਲ ਬੈਠੇ ਨੂੰ ਤੁਹਾਡੇ ਇਹ ਜਿਹਨੂੰ, ਗੁਰੂ ਅਰਜਨ ਸਾਹਿਬ ਸਾਡੇ ਕੋਲ ਹੀ ਹੈ, ਪੁੱਛ ਲਓ ਕੀ ਕਹਿੰਦੇ। ਉਹ ਤਾਂ ਕਹਿੰਦੇ ਹਮਾਰਾ ਇੱਕ ਹੈ ਹਰੀ ਹਰੀ ਆਨਾਵਰ ਸਿਆਣ ਨਾ ਕਰੀ, ਉਹ ਤਾਂ ਕਹਿੰਦੇ ਸਾਡੇ ਘਰ ਵਿੱਚ ਤੱਕ ਪਰਮਾਤਮਾ ਦੀ ਗੱਲ ਹੈ, ਤਾਂ ਦੂਜੇ ਨੂੰ ਸਿਆਣਦੇ ਵੀ ਨਹੀਂ ਕਿਸੇ ਨੂੰ, ਕਿਸੇ ਪਤਾ ਕਿ ਸਾਡਾ ਮਾਮਾ ਲੱਗਦਾ ਗੁਰੂ ਸਤਨਾਮ, ਉਹ ਉੱਧਰ ਤੁਰੀ ਫਿਰਦੇ ਕਮਾਉਣੀ ਹੋਣੀ ਆ।
ਚੱਕੀ ਦੇਖ ਰੋਡੇ ਦੀ ਕਹਾਣੀ ਫੜਾ ਸੀ, ਕਹਿੰਦੇ ਰੋਡੇ ਕੋਲ ਇੱਕ ਜ਼ਿਮੀਂਦਾਰ ਆ ਗਿਆ ਭਾਈ, ਅਤੇ ਉਹ ਕਹਿੰਦਾ ਜੀ ਸਾਡੇ ਬੱਚਾ ਨੇ, ਕਹਿੰਦੇ ਰੋਡਾ ਕਹਿੰਦਾ ਕੋਈ ਨਹੀਂ ਗੱਲ ਜੀ ਕੁਛ ਨਹੀਂ, ਪੇਟੀ ਚੜ੍ਹਾ ਕੇ ਜਾਏਗਾ ਇੱਥੇ, ਕਹਿੰਦਾ ਹਾਂਜੀ ਚੜ੍ਹਾ ਦਿੰਦਾ ਆਪਦੀ, ਕਹਿੰਦਾ ਉਹਨਾਂ ਦੇ ਸੰਗ 'ਤੇ ਸਾਲ ਮੋਟਾ ਮੁੰਡਾ ਹੋਗਾ, ਕਹਿੰਦੇ ਪੇਟੀ ਚੜ੍ਹਾ ਕੇ ਆ, ਕੰਮ ਜੀ ਦੋਵੇਂ ਚੱਕਿਆ ਬੂਥਾ ਬੋਤਲ ਲੈ ਕੇ ਉੱਧਰ ਨੂੰ ਹੋ ਗਈ, ਤਾਂ ਝੂਠੀ ਕਹਾਣੀ ਸੋਚੋ ਜਿਹੜਾ ਉੱਥੇ ਲਾਗੀ ਸ਼ਰਾਬ ਚੜ੍ਹਨ, ਅਜੇ ਕੁਛ ਇਲਾਕੇ ਦੇ ਬੈਠੋ ਸ਼ਰਾਬ ਚੜ੍ਹਦੀ ਰੋਡੇ 'ਤੇ, ਦੇਖੋ ਸ਼ਰਾਬ ਨੂੰ ਕਿੰਨਾ ਮਾੜਾ ਦੱਸਿਆ ਪਾਣੀ, ਜਿਸ ਤੁਸੀਂ ਸੁਬਾਹ ਦੀ ਹਾਲਤ ਸੁਣਿਆ ਸੀ ਨਾ, ਸੋਚੋ ਇੱਥੇ ਸ਼ਰਾਬ ਚੜ੍ਹਾਉਣ ਨੂੰ ਧਰਮ ਬਣਾ ਤਾ, ਸ਼ਰਾਬ ਚੜ੍ਹਾਉਣ ਨੂੰ ਧਰਮ ਬਣਾ ਤਾ, ਦੇਖੋ ਸੋਚੋ ਜ਼ਰਾ। ਇਹ ਤਾਂ ਚਲੋ ਆਪਾਂ ਇੱਕ ਪੰਗਤ ਦੀ ਵਿਆਖਿਆ ਕੀਤੀ ਹੈ ਵੀ ਕੋਈ ਝੂਠੀ ਕਹਾਣੀ ਫਲਾ ਦੇ, ਪਰ ਝੂਠੀ ਕਹਾਣੀ ਚੱਲ ਜੇ ਪਤਾ ਨਹੀਂ ਕਿੱਡਾ ਯਾਨੀ ਕਿ ਚੱਲ ਜਾਂਦਾ, ਪਖੰਡਵਾ ਸ੍ਰੀ ਚੰਦਿਆਂ ਦੀ ਝੂਠੀ ਕਹਾਣੀ ਚੱਲ ਗਈ, ਦੇਖੋ ਇਹ ਕਿੱਡਾ ਦਮ ਖੜਾ ਹੋ ਗਿਆ। ਇਹ ਤਾਂ ਬੜਭਾਗੀਆਂ ਦੀ ਝੂਠੀ ਕਹਾਣੀ ਚੱਲ ਗਈ ਵੀ ਨਾ ਅਸੀਂ ਭੂਤ ਫੜ ਕੇ ਲਿਆਉਂਦਾ ਜੀ ਉਹ ਚੱਲ ਫਿਰ, ਸਾਨੂੰ ਅਤੇ ਸਾਨੂੰ ਬਾਣੀ ਦਾ ਗਿਆਨ ਹੋਵੇ ਅਤੇ ਅਸੀਂ ਝੂਠੀਆਂ ਕਹਾਣੀਆਂ ਕਿਉਂ ਮੰਨੀਏ। ਚਲੋ ਅੱਜ ਪਤਾ ਲੱਗ ਗਿਆ, ਪਰ ਇੰਨੀ ਬੇਨਤੀ ਹੈ ਹੁਣ ਝੂਠੀਆਂ ਕਹਾਣੀਆਂ ਛੱਡ ਦਿਓ ਅਤੇ ਬਾਣੀ ਦੀ ਕਥਾ ਸੁਣਾਉਣ ਵਾਲੇ ਨਾਲ ਝਗੜਾ ਨਹੀਂ ਕਿਸੇ ਨੇ ਕਰਨਾ, ਝੂਠੀਆਂ ਕਹਾਣੀਆਂ ਦੇ ਪਿੱਛੇ ਨਹੀਂ ਲੱਗਣਾ ਜੇ ਗੁਰੂ ਦੀ ਗੱਲ ਮੰਨਦੇ ਹੋ। ਚਲੋ ਇਹ ਇੱਕ ਵਿਆਖਿਆ ਯਾਨੀ ਕਿ ਕਾਫ਼ੀ ਹੁਣ ਆਪਾਂ ਸ਼ਬਦ ਸੰਪੂਰਨ ਕਰਕੇ ਮੈਂ ਸਮਾਪਤੀ ਕਰਾਂ ਕਿਉਂਕਿ ਪ੍ਰਸੰਗ ਜ਼ਿਆਦਾ ਲੰਬਾ ਹੋ ਗਿਆ। ਤਾਂ ਅਤੇ ਸੱਚੀ ਅੰਮ੍ਰਿਤ ਕਥਾ ਸੁਣਿਆ ਕਰੋ, ਜਿਹੜਾ ਕੋਈ ਵੀ ਪ੍ਰਚਾਰਕ ਹੋਵੇ ਉਹਨੂੰ ਪੁੱਛਿਆ ਕਰੋ ਭਾਈ ਜੇ ਤੂੰ ਗੱਲ ਕਹਿਣਾ ਇਹ ਬਾਣੀ ਦੇ ਵਿੱਚੋਂ ਸਾਨੂੰ ਇਹਦਾ ਪ੍ਰਮਾਣ ਦੇ। ਸੱਚੀ ਬਾਣੀ ਦੀ ਅੰਮ੍ਰਿਤ ਕਥਾ ਸੁਣਨੀ ਹੈ ਅਤੇ ਝੂਠੀਆਂ ਕਹਾਣੀਆਂ ਨੂੰ ਅਸੀਂ ਛੱਡਣਾ। ਇਹ ਝੂਠੀਆਂ ਕਹਾਣੀਆਂ ਤੁਹਾਨੂੰ ਮੈਂ ਤਾਂ ਸੁਣਾਈਆਂ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਵੀ ਝੂਠੀਆਂ, ਝੂਠ ਅਤੇ ਸੱਚ ਦਾ ਕੰਪੈਰੀਜ਼ਨ ਕਰਨਾ ਹੁੰਦਾ ਨਾ, ਤੁਲਨਾ ਕਰਨੀ ਹੈ ਉਦੋਂ ਬੋਲ ਕੇ ਦੱਸਣਾ ਪੈਂਦਾ ਵੀ ਭਾਈ ਆਹ ਝੂਠ ਹੈ ਇਹ ਸੱਚ ਹੈ। ਇਸ ਕਰਕੇ ਝੂਠ ਨੂੰ ਛੱਡ ਦਿਓ ਅਤੇ ਅੱਗੇ ਹੁਣ ਮੈਂ ਸੰਖੇਪ ਦੇ ਵਿੱਚ ਲਗਾਤਾਰ 2 ਮਿੰਟ ਚਰਚ ਕਰਕੇ ਸਮਾਪਤੀ ਕਰਾਂ। ਹਰ ਰਸ ਛੋੜ ਹੋਸ਼ੈ ਰਸ ਮਾਤਾ, ਧਰਮ ਵਸਤ ਬਾਹਰ ਉੱਠ ਜਾਤਾ, ਸੁਣੀ ਨਾ ਜਾਈ ਸੱਚ ਅੰਮ੍ਰਿਤ ਕਥਾ, ਰਾਰ ਕਰਤ ਝੂਠੀ ਲਗ ਗਾਥਾ, ਰਹਾਉ ਬਜੋ ਸਾਹਿਬ ਕਾ ਸੇਵ ਬੈਰਾਨੀ, ਐਸੇ ਗੁਨਾਹ ਅਸ਼ਾਬਿਉ ਪਰਾਨੀ। ਕਹਿੰਦੇ ਪਰਮਾਤਮਾ ਦਾ ਵਜੋ ਦਾ ਅਰਥ ਹੁੰਦਾ ਰਜੀਨਾ, ਕਿ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਸੀਂ ਜੋ ਵੀ ਵਰਤਦੇ ਹਾਂ ਸਭ ਪਰਮਾਤਮਾ ਦੀ ਦਾਤ ਹੈ। ਕਹਿੰਦੇ ਸੇਵਾ ਕਰਦਾ ਬਗਾਨਿਆਂ ਦੀ, ਆਹ ਦਾਤ ਸਾਨੂੰ ਫਲਾਣੇ ਬਾਬਾ ਨੇ ਦਿੱਤੀ, ਆਹ ਢਿਮਕੇ ਬਾਬੇ ਨੇ ਦਿੱਤੀ, ਆਹ ਸਾਨੂੰ ਫਲਾਣੀ ਸਮਾਧ ਤੋਂ ਕਿਰਪਾ ਹੋਈ, ਆਹ ਸਾਨੂੰ ਫਲਾਣੀ ਕਬਰ ਤੋਂ ਕਿਰਪਾ ਹੋਈ। ਕਹਿੰਦੇ ਇੱਦਾਂ ਬਗਾਨਿਆਂ ਦੀ ਸੇਵਾ ਕਰਦਾ, ਹੋਰ ਬਾਬੇ ਪੀਰਾਂ ਦੇ ਨਾਂ ਲੈਂਦਾ ਹੈ, ਪਰ ਜੋ ਨਿੱਤਤਾ ਯਾਨੀ ਕਿ ਉਹ ਰਜੀਨਾ ਹੈ ਇਹ ਮਾਲਕ ਪਰਮਾਤਮਾ ਦਾ, ਉਸੇ ਨੇ ਧਰਤੀ ਵਿੱਚੋਂ ਸਾਰਾ ਕੁਛ ਪੈਦਾ ਹੁੰਦਾ, ਉਪਜਾਊ ਸ਼ਕਤੀ ਪਾਈ, ਪਹਾੜਾਂ ਵਿੱਚ ਕਿੱਡੇ ਖਜ਼ਾਨੇ, ਸਮੁੰਦਰਾਂ ਵਿੱਚ ਕਿੱਡੇ ਖਜ਼ਾਨੇ, ਧਰਤੀ ਵਿੱਚ ਕਿੱਡੇ ਖਜ਼ਾਨੇ, ਬੇਅੰਤ ਖਜ਼ਾਨੇ, ਉਹ ਮਾਲਕ ਪਰਮਾਤਮਾ ਦੀ ਦਾਤ ਹੈ। ਪਰ ਇਹ ਜੀਵ ਕੀ ਕਰਦਾ ਗਿਆਨ ਤੋਂ ਬਿਨਾਂ, ਸਾਹਿਬ ਦਾ ਵਜਹੋ ਭਾਵ ਸਾਹਿਬ ਦਾ ਦਿੱਤਾ ਰਜੀਨਾ ਜੋ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਬਖਸ਼ਿਸ਼ ਹੈ, ਪਰ ਇਹ ਸੇਵਾ ਕਰਦਾ ਹੋਰ ਬਗਾਨਿਆਂ ਦੀ, ਮਨਤਾ ਪੂਜਾ ਕਰਦਾ ਹੋਰਾਂ ਦੀ। ਬਜਹੋ ਸਾਹਿਬ ਕਾ ਸੇਵ ਬਿਰਾਨੀ, ਐਸੇ ਗੁਨਾਹ ਅਸ਼ਾ ਦਿਓ ਪ੍ਰਾਨੀ। ਕਹਿੰਦੇ ਐ ਪ੍ਰਾਣੀ ਤੂੰ ਐਸੇ ਗੁਨਾਹਾਂ ਦੇ ਨਾਲ ਤੈਨੂੰ ਢੱਕਿਆ ਗਿਆ, ਭਾਵ ਤੇਰਾ ਆਪਾ ਸੀ ਨਾ ਜਿਹੜਾ ਇਹ ਝੂਠੀਆਂ ਕਹਾਣੀਆਂ ਨੇ ਢੱਕ ਲਿਆ, ਤੇਰੀ ਸੁਰਤ ਹੈ ਜਿਹੜੀ ਝੂਠੀਆਂ ਕਹਾਣੀਆਂ ਵਿੱਚ ਦੱਬ ਗਈ, ਤੈਨੂੰ ਚਾਰ ਸਫੇਰ ਤੋਂ ਢੱਕਿਆ ਹੋਇਆ ਇਸ ਝੂਠ ਨੇ, ਐਸੇ ਗੁਨਾਹ ਅਸ਼ਾ ਦਿਓ ਪ੍ਰਾਨੀ। ਅਤੇ ਸੱਸਿਓ ਲੋਕ ਜੋ ਸਾਦਗੀ ਸੰਗੀ, ਕਾਮਣਾ ਆਵੈ ਸੋ ਫਿਰ ਮੰਗੀ, ਜੋ ਕੰਮ ਨਹੀਂ ਆਉਂਦਾ ਦੁਬਾਰਾ ਦੁਬਾਰਾ ਮੰਗਦਾ ਹੈ, ਅਤੇ ਬੁਰਾਈਆਂ ਪਰਮਾਤਮਾ ਤੋਂ ਲੁਕ ਕੇ ਕਰਨ ਦੀ ਕੋਸ਼ਿਸ਼ ਕਰਦਾ, ਜੋ ਸਦਾ ਅੰਗ ਸੰਗ ਹੈ, ਅਤੇ ਮਨ ਤਾਂ ਪੂਜਾ ਕਰਦਾ ਹੋਰਾਂ ਦੀ। ਅਤੇ ਸੱਸਿਓ ਲੋਕ ਜੋ ਸਾਦਗੀ ਸੰਗੀ, ਕਾਮਣਾ ਆਵੈ ਸੋ ਫਿਰ ਮੰਗੀ, ਕਹੋ ਨਾਨਕ ਪ੍ਰਭ ਦੀਨ ਦਇਆਲਾ, ਜਿਉਂ ਭਾਵੈ ਤਿਉਂ ਕਰ ਪ੍ਰਤਿਪਾਲਾ। ਫਿਰ 5ਵੇਂ ਸਲੋਕ 'ਚ ਗੁਰੂ ਨਾਨਕ ਬਾਬਾ ਜੀ ਬੇਨਤੀ ਕਰਦੇ ਹਨ, ਕਹੋ ਨਾਨਕ ਪ੍ਰਭ ਦੀਨ ਦਇਆਲਾ,
ਹੈ ਦੀਨਾਂ ਦੇ ਉੱਤੇ ਦਇਆ ਕਰਨ ਵਾਲੇ ਪਰਮਾਤਮਾ ਜੀ। ਦੀਨ ਭਾਵ ਜੋ ਗੁਣਾ ਕਰਕੇ ਜਾਣੀ ਕਿ ਗਰੀਬ ਹੈ, ਜਿਹਨਾਂ 'ਚ ਹਜੇ ਤੱਕ ਗੁਣ ਨਹੀਂ ਆਏ ਤਾਂ ਵੀ ਤੁਸੀਂ ਬਖਸ਼ਿਸ਼ ਕਰੋ, ਕਿਰਪਾ ਕਰੋ, ਜਿਵੇਂ ਆਪ ਜੀ ਨੂੰ ਭਾਉਂਦਾ ਉਵੇਂ ਜਿਵੇਂ ਸਾਡੀ ਪਰਤ ਪਾਲਣਾ ਕਰੋ, ਸਾਡੇ 'ਤੇ ਬਖਸ਼ਿਸ਼ ਕਰੋ, ਸਾਨੂੰ ਗਿਆਨ ਪ੍ਰਾਪਤ ਹੋ ਜਾਵੇ ਆਪ ਦੀ ਬਾਣੀ ਤੋਂ, ਤਾਂ ਕਿ ਅਸੀਂ ਝੂਠੀਆਂ ਕਹਾਣੀਆਂ ਛੱਡ ਕੇ ਸੱਚੇ ਰਾਹ 'ਤੇ ਤੁਰ ਸਕੀਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਜੇ ਨਾਨਕ ਹਰ ਕਰ।